ਸਤਿਕਾਰ ਅਪਾਰ ਅਗਨ ਬੇਅੰਤ ਤੂੰ ਅਗਮ ਬੇਅੰਤ ਤੂੰ ਜਿੰਨਾ ਪਛਾਤਾ ਸੱਚ ਜਿੰਨਾ ਪਛਾਤਾ ਸੱਚ ਚੁਮਾ ਪੈਰ ਜਿੰਨਾ ਪਛਾਤਾ ਸੱਚ ਸ਼ੁਕਰਾਨਾ ਹੈ ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਜਿਨ੍ਹਾਂ ਦੀ ਮਿਹਰ ਕਿਰਪਾ ਸਦਕਾ ਆਪਾਂ ਗੁਰੂ ਘਰ ਦੀਆਂ ਹਾਜ਼ਰੀਆਂ ਭਰ ਰਹੇ ਹਾਂ। ਇਹ ਜੋ ਹਫ਼ਤਾਵਾਰੀ ਦੀਵਾਨ ਸੱਜਿਆ ਸੀ ਹਫ਼ਤੇ ਦਾ ਸਮਾਗਮ ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਜਿਨ੍ਹਾਂ ਨੇ ਇਸ ਗੁਰੂ ਗ੍ਰੰਥ ਸਾਹਿਬ ਜੀ ਲਈ ਇਸ ਸ਼ਬਦ ਦੇ ਲਈ ਆਪਣਾ ਆਪਾ ਵਾਰ ਦਿੱਤਾ ਆਪਣਾ ਜੀਵਨ ਗੁਰੂ ਦੇ ਲੇਖੇ ਲਾ ਦਿੱਤਾ
ਅੱਜ ਅਸੀਂ ਝਾਤ ਮਾਰੀਏ, ਅਸੀਂ ਬਹੁਤ ਦੂਰ ਬੈਠੇ ਹਾਂ ਗੁਰੂ ਤੋਂ। ਇਸ ਗੁਰੂ ਘਰ, ਇਸ ਗੁਰੂ ਨੇ ਇੱਕ ਦੀ ਗੱਲ ਕੀਤੀ ਸੀ, ਪਰ ਅਸੀਂ ਆਪਣੇ ਵੱਖਰੇ ਵੱਖਰੇ ਘਰ ਬਣਾ ਕੇ ਬੈਠ ਗਏ ਹਾਂ, ਆਪਣੀਆਂ ਵੱਖਰੀਆਂ ਜਾਤਾਂ, ਵੱਖਰੀਆਂ ਕੌਮਾਂ, ਵੱਖਰੀਆਂ ਸੰਸਥਾਵਾਂ ਬਣਾ ਕੇ ਬੈਠ ਗਏ ਹਾਂ। ਗੁਰੂ ਨੇ ਸਾਨੂੰ ਇਹ ਨਹੀਂ ਦੱਸਿਆ ਸੀ, ਗੁਰੂ ਨੇ ਸਿਰਫ ਇਸ ਚੀਜ਼ ਦਾ ਭੇਦ ਦਿੱਤਾ ਹੈ ਕਿ ਸਾਡੇ ਅੰਦਰ ਪਰਮਾਤਮਾ ਹੈ, ਉਹ ਕਿਵੇਂ ਵਰਤਦਾ ਹੈ ਸਾਡੇ ਵਿੱਚ ਅਤੇ ਕਿਸੇ ਦੇ ਵਿੱਚ ਕਿਵੇਂ ਵਰਤਦਾ ਹੈ। ਇਹੀ ਸਾਨੂੰ ਗੱਲ ਸਮਝ ਨਹੀਂ ਆਈ, ਜਾਂ ਇਹੀ ਕਹਿ ਸਕਦੇ ਕਿ ਸਾਡੇ ਖਾਨੇ 'ਚੋਂ ਇਹ ਗੱਲ ਕੱਢੀ ਜਾ ਰਹੀ ਹੈ, ਸਾਨੂੰ ਹੋਰ ਦੂਜੀਆਂ ਪਵਾੜਿਆਂ ਵਿੱਚ, ਦੂਜੀਆਂ ਪ੍ਰੋਬਲਮਾਂ ਵਿੱਚ ਸੁੱਟਿਆ ਜਾ ਰਿਹਾ ਹੈ। ਇਹ ਸ਼ਬਦ ਦੀ ਜੋ ਗੱਲ ਹੈ, ਇਹ ਸ਼ਬਦ ਦੀ ਜੋ ਵਿਚਾਰ ਹੈ ਕਿ ਰੱਬ ਸਾਡੇ ਅੰਦਰ ਕਿਵੇਂ ਹੈ ਅਤੇ ਦੂਸਰੇ ਦੇ ਅੰਦਰ ਕਿਵੇਂ ਹੈ, ਇਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਪਦੇਸ਼ ਹੈ। ਇਹ ਸਾਨੂੰ ਇਸ ਤੋਂ ਤੋੜਿਆ ਜਾ ਰਿਹਾ ਹੈ। ਗੁਰੂ ਮਹਾਰਾਜ ਬਖਸ਼ਿਸ਼ ਕਰਨ, ਸਮਰਥ ਬਖਸ਼ਣ ਕਿ ਅਸੀਂ ਇਸ ਇੱਕ ਦਾ ਲੜ ਫੜ ਲਈਏ, ਕਿਉਂਕਿ ਆਪਾਂ ਇਸ ਗੁਰੂ ਘਰ ਜਦੋਂ ਆਉਂਦੇ ਹਾਂ, ਮੱਥਾ ਟੇਕਦੇ ਹਾਂ, ਇੱਥੇ ਆਪਾਂ ਉਸ ਸ਼ਖਸ ਨੂੰ ਮੱਥਾ ਟੇਕਦੇ ਹਾਂ, ਉਸ ਗੁਰੂ ਨੂੰ ਮੱਥਾ ਟੇਕਦੇ ਹਾਂ ਜਿਨ੍ਹਾਂ ਇੱਕ ਦੀ ਪੂਜਾ ਕੀਤੀ ਹੈ। ਇਸ ਦੇ ਵਿੱਚ ਬ੍ਰਾਹਮਣ ਵੀ ਹੋਏ, ਸ਼ੂਦ ਵੀ ਹੋਏ, ਖੱਤਰੀ ਵੀ ਹੋਏ, ਗੁਰੂ ਸਾਹਿਬਾਨ ਵੀ ਹੋਏ, ਇਸ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਬਿਰਾਜਮਾਨ ਹਨ। ਪਰ ਅਸੀਂ ਇਹ ਗੱਲ ਭੁੱਲ ਜਾਂਦੇ ਹਾਂ, ਅਸੀਂ ਬਾਹਰ ਜਾ ਕੇ ਇਸ ਗੱਲ ਨੂੰ ਵਿਸਰ ਜਾਂਦੇ ਹਾਂ। ਇੱਥੇ ਤਾਂ ਜ਼ਰੂਰ ਅਸੀਂ ਮੱਥਾ ਟੇਕ ਜਾਂਦੇ ਹਾਂ ਗੁਰੂ ਦੇ ਦੁਆਰੇ ਆ ਕੇ, ਗੁਰੂ ਗ੍ਰੰਥ ਸਾਹਿਬ ਦੇ, ਪਰ ਸਾਡਾ ਮਨ ਹੋਰ ਹੈ, ਮੁੱਖ ਹੋਰ ਹੈ, ਅਸੀਂ ਮੂੰਹ ਕੁਛ ਹੋਰ ਬੋਲਦੇ ਹਾਂ ਅਤੇ ਮਨ ਦੇ ਅੰਦਰ ਹੋਰ ਹੈ। ਇਹ ਕਿਸੇ ਇੱਕ ਦੀ ਗੱਲ ਨਹੀਂ ਹੈ, ਇਸ ਅਸੀਂ ਵਿੱਚ ਹੀ ਹਾਂ। ਗੁਰੂ ਘਰ ਦੇ ਕੀਰਤਨੀ ਗ੍ਰੰਥੀ ਵੀ ਅਤੇ ਹੋਰ ਵੀ ਜਿਹੜੇ ਨਹੀਂ ਨਾਮ ਨਾਲ ਜੁੜੇ ਵੀ ਆ ਸਕਦੇ ਨੇ ਵਿੱਚ। ਸੋ ਮਹਾਰਾਜ ਸਮਤ ਬਖਸ਼ਣ ਸਾਨੂੰ ਸਾਰਿਆਂ ਨੂੰ, ਕਿਉਂਕਿ ਸਾਡਾ ਇਹ ਨਹੀਂ ਕਿ ਰਾਗੀਆਂ ਢਾਡੀਆਂ ਪ੍ਰਚਾਰਕਾਂ ਦਾ ਹੀ ਕੰਮ ਹੈ ਗੁਰੂ ਘਰ ਦੀ ਸੇਵਾ, ਇਹ ਹਰ ਸਿੱਖ ਦਾ ਫਰਜ਼ ਬਣਦਾ ਹੈ। ਜਿਸਨੇ ਗੁਰੂ ਘਰ ਦੇ ਸਿੱਖਾਂ ਦੇ ਘਰ ਜਨਮ ਲਿਆ ਹੈ, ਹਰ ਇੱਕ ਸਿੱਖ ਪ੍ਰਚਾਰਕ ਹੈ ਜਿਸਨੇ ਵੀ ਗੁਰੂ ਘਰ ਜਨਮ ਲਿਆ। ਸੋ ਇਹ ਨਹੀਂ ਆਪਾਂ ਦਿਮਾਗ 'ਚ ਰੱਖਣਾ ਕਿ ਕੀਰਤਨੀਆਂ ਕੀਰਤਨੀਆਂ ਕਰ ਰਹੇ ਨੇ ਜਾਂ ਕਥਾਵਾਚਕ ਨੇ ਜਾਂ ਪ੍ਰਚਾਰਕ ਨੇ, ਉਹਨਾਂ ਦਾ ਹੀ ਫਰਜ਼ ਹੈ ਅਸੂਲਾਂ 'ਤੇ ਚੱਲਣਾ, ਇਹ ਹਰ ਸਿੱਖ ਦਾ ਫਰਜ਼ ਹੈ। ਸੋ ਆਓ, ਸਮਾਂ ਜ਼ਿਆਦਾ ਨਾ ਲੈਂਦਾ ਹੋਇਆ, ਸਮੂਹ ਸੰਗਤ ਦਾ ਅਤੇ ਪ੍ਰਬੰਧਕ ਕਮੇਟੀ ਦਾ ਕੋਟਾਨ ਕੋਟ ਸ਼ੁਕਰ ਹੈ ਜਿਨ੍ਹਾਂ ਨੇ ਸੰਗਤ ਦੇ ਅਵਸਰ ਸਭ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਏ ਹਨ, ਜੋ ਸਿੱਖ ਕੌਮ ਦੇ ਵਿੱਚ ਜਿਨ੍ਹਾਂ ਦਾ ਬਹੁਤ ਯੋਗਦਾਨ ਹੈ, ਸਭ ਹਸਤੀਆਂ ਬੈਠੀਆਂ ਹਨ। ਆਪ ਸਭ ਜੀ ਦਾ ਅਸੀਸਾਂ ਚਾਹੁੰਦੇ ਹਾਂ, ਅਰਦਾਸ ਕਿ ਆਪ ਸਭ ਜੀ ਅਸੀਸਾਂ ਬਖਸ਼ੋ ਕਿ ਅਸੀਂ ਕੁਛ ਜਿੰਨਾ ਵੀ ਸਾਡੇ ਕੋਲ ਹੋ ਸਕੇ ਅਸੀਂ ਸੇਵਾ ਕਰ ਸਕੀਏ ਗੁਰੂ ਘਰ ਦੀ। ਆਪ ਸਭ ਜੀ ਅਸੀਸਾਂ ਬਖਸ਼ਣੀਆਂ, ਹੋਈਆਂ ਭੁੱਲਾਂ ਆਪ ਜੀ ਨਾ ਚਿਤਾਰਨਾ, ਅਸੀਸ ਬਖਸ਼ਣਾ, ਆਓ ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੇ ਹਜ਼ੂਰ ਸਜ ਬੈਠੇ ਗੁਰੂ ਪਿਆਰੇ ਖਾਲਸਾ ਜੀ, ਸਤਿਗੁਰੂ ਦੀ ਬਖਸ਼ੀ ਹੋਈ ਫਤਿਹ ਸਾਂਝੀ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਕੋਟਾਨ ਕੋਟ ਸ਼ੁਕਰ ਹੈ ਸਤਿਗੁਰੂ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਅੱਜ ਦਾ ਸੁਭਾਗ ਸਮਾਂ ਬਖਸ਼ਿਆ ਕਿ ਅਸੀਂ ਉਹਨਾਂ ਆਪਣੇ ਮਹਾਨ ਸ਼ਹੀਦਾਂ ਦੀ ਗੱਲ ਕਰ ਸਕੀਏ ਜਿਨ੍ਹਾਂ ਨੇ
ਧਰਮ ਦੀ ਖਾਤਰ, ਸਿੱਖੀ ਦੀ ਖਾਤਰ ਆਪਣੇ ਸਰੀਰ ਜਿਹੜੇ ਹੈ ਕੌਮ ਤੋਂ ਕੁਰਬਾਨ ਕਰ ਦਿੱਤੇ ਔਰ ਤਰ੍ਹਾਂ ਤਰ੍ਹਾਂ ਦੇ ਤਸੀਹੇ ਝੱਲ ਕੇ ਉਹਨਾਂ ਨੇ ਆਪਣੀ ਸਿੱਖੀ ਨੂੰ ਜਿਉਂਦਾ ਰੱਖਿਆ। ਜਿਵੇਂ 3 ਦਿਨ ਪਹਿਲਾਂ ਤੋਂ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਕੀਤੇ ਗਏ ਸੀ, ਜਿਨ੍ਹਾਂ ਦੇ ਭੋਗ ਅੱਜ ਸਵੇਰੇ 9 ਵਜੇ ਪਾਏ ਗਏ। ਇਹ ਪ੍ਰੋਗਰਾਮ ਨਨਕਾਣਾ ਸਾਹਿਬ ਦੇ ਵਿੱਚ 21 ਫਰਵਰੀ 1921 ਨੂੰ ਜੋ ਕੁਛ ਵਾਪਰਿਆ ਹੈ, ਉਸ ਜਿਹਨੂੰ ਅਸੀਂ ਨਨਕਾਣਾ ਸਾਹਿਬ ਦਾ ਸਾਕਾ ਵੀ ਕਹਿੰਦੇ ਹਾਂ, ਉਹਦੇ ਸੰਬੰਧ ਦੇ ਵਿੱਚ ਇਹ ਪ੍ਰੋਗਰਾਮ ਰੱਖਿਆ ਗਿਆ ਸੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਨ੍ਹਾਂ ਨੂੰ ਬਹੁਤ ਵਾਰ ਅਸੀਂ ਮਾਨ ਅਕਾਲੀ ਦਲ ਵੀ ਕਹਿੰਦੇ ਹਾਂ, ਇੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਦੇ ਸਹਿਯੋਗ ਨਾਲ ਇਹ ਪ੍ਰੋਗਰਾਮ ਜਿਹੜਾ ਉਲੀਕਿਆ ਗਿਆ ਸੀ, ਜਿੱਥੇ ਅਸੀਂ ਇੱਥੋਂ ਦੇ ਪ੍ਰਬੰਧਕ ਸਾਡੇ ਕੀਰਤਨੀ ਸਿੰਘ, ਗ੍ਰੰਥੀ ਸਿੰਘ, ਉਹਨਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਉਹਨਾਂ ਨੇ ਇਸ ਪ੍ਰੋਗਰਾਮ ਦੇ ਵਿੱਚ ਬਹੁਤ ਸਹਿਯੋਗ ਦਿੱਤਾ ਹੈ। ਉਹਦੇ ਨਾਲ ਹੀ ਜਿਹੜੇ ਵੀਰ ਸਾਡੇ ਬਾਹਰੋਂ ਚੱਲ ਕੇ ਆਏ ਨੇ, ਲੰਮਾ ਪਿੰਡਾ ਤੈਅ ਕਰਕੇ ਆਏ ਹਨ, ਖਾਸ ਕਰ ਡਾਕਟਰ ਅਮਰਜੀਤ ਸਿੰਘ ਜੀ, ਹੋਰ ਸਾਡੇ ਬਹੁਤ ਸਾਰੇ ਵੀਰ ਸਟਾਕਟਨ ਤੋਂ ਇੱਥੇ ਪਹੁੰਚੇ ਨੇ, ਜੋ ਉੱਥੋਂ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਸੇਵਾ ਨਿਭਾ ਚੁੱਕੇ ਨੇ ਔਰ ਨਿਭਾ ਰਹੇ ਨੇ, ਉਹ ਵੀ ਇੱਥੇ ਪਹੁੰਚੇ। ਉਹਨਾਂ ਨੂੰ ਮੈਂ ਜੀਆਂ ਕਹਿੰਦਾ ਅਤੇ ਮੇਰੀਆਂ ਭੈਣਾਂ ਜਿਨ੍ਹਾਂ ਨੇ 3 ਦਿਨ ਤੋਂ ਲਗਾਤਾਰ ਸੇਵਾ ਕਰ ਰਹੀਆਂ ਨੇ, ਚਾਹੇ ਉਹ ਲੰਗਰ ਦੀ ਸੇਵਾ ਹੋਵੇ, ਸਾਫ਼ ਸਫਾਈ ਦੀ ਸੇਵਾ ਹੋਵੇ, ਹਰ ਤਰ੍ਹਾਂ ਉਹ ਬਰਾਬਰ ਸਹਿਯੋਗ ਕਰ ਰਹੀਆਂ ਨੇ, ਉਹਨਾਂ ਦਾ ਮੈਂ ਧੰਨਵਾਦ ਵੀ ਕਰਦਾ ਅਤੇ ਸਤਿਗੁਰੂ ਅੱਗੇ ਅਰਦਾਸ ਵੀ ਕਰਦਾ ਕਿ ਸੱਚੇ ਪਾਤਸ਼ਾਹ ਜਿੱਥੇ ਉਹਨਾਂ ਨੂੰ ਸਾਰੀ ਦੁਨੀਆ ਦੇ ਸੁੱਖ ਦੇਣ, ਉਹਨਾਂ ਨੂੰ ਗੁਰਸਿੱਖੀ ਅਤੇ ਬਾਣੀ ਦਾ ਦਾਨ, ਗੁਰਮਤਿ ਦਾ ਦਾਨ ਵੀ ਜ਼ਰੂਰ ਦੇਣ। ਸੋ ਅਸੀਂ ਆਪਣਾ ਪ੍ਰੋਗਰਾਮ ਜਿਹੜਾ ਅੱਜ ਸਵੇਰ ਤੋਂ ਸ਼ੁਰੂ ਹੈ, ਪਹਿਲਾਂ ਭਾਈ ਗੁਰਸੇਵਕ ਸਿੰਘ ਜੀ ਜਿਹੜੇ ਇੱਥੋਂ ਦਾ ਹਜ਼ੂਰੀ ਜੱਥਾ ਹੈ, ਉਹਨਾਂ ਦੇ ਜੱਥੇ ਨੇ ਕੀਰਤਨ ਕੀਤਾ, ਉਹਨਾਂ ਤੋਂ ਬਾਅਦ ਭਾਈ ਕੁਲਵੰਤ ਸਿੰਘ ਜੀ, ਭਾਈ ਭਗਵੰਤ ਸਿੰਘ ਜੀ ਨਾਗਪੁਰ ਵਾਲੇ, ਉਹ ਪਿਛਲੇ 1 ਹਫ਼ਤੇ ਤੋਂ ਲਗਾਤਾਰ ਕੀਰਤਨ ਦੀ ਸੇਵਾ ਲੈ ਰਹੇ ਨੇ। ਬਹੁਤ ਵਧੀਆ ਕੀਰਤਨ, ਬੜਾ ਰਸ ਹੈ ਅਤੇ ਉਹਨਾਂ ਨੇ ਸੇਵਾ ਨਿਭਾਈ ਹੈ। ਹੁਣ ਸਾਡੇ ਕੁਛ ਬੁਲਾਰੇ ਨੇ ਜਿਨ੍ਹਾਂ ਨੇ ਅੱਜ ਦੇ ਇਸ ਇਤਿਹਾਸ ਦੇ ਸੰਬੰਧ ਦੇ ਵਿੱਚ ਸੰਗਤ ਨਾਲ ਆਪਣੇ ਵਿਚਾਰ ਸਾਂਝੇ ਕਰਨੇ ਨੇ। ਜਦੋਂ ਅਸੀਂ ਨਨਕਾਣਾ ਸਾਹਿਬ ਦੇ ਸਾਕੇ ਦੀ ਗੱਲ ਕਰਦੇ ਹਾਂ ਤਾਂ ਅਸੀਂ ਅੱਜ ਦੇ ਜਿਹੜੇ ਹਾਲਾਤ ਨੇ ਸਾਡੇ ਸਿੱਖਾਂ ਦੇ, ਅੱਜ ਦੇ ਸਾਡੇ ਧਾਰਮਿਕ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦੀ ਗੱਲ ਕਰਨੀ ਵੀ ਸਾਡੀ ਬਣਦੀ ਹੈ ਕਿ ਉਸ ਵੇਲੇ ਪੋਲੀਟੀਕਲ ਹਾਲਾਤ ਜਿਹੜੇ ਮਾਹੌਲ ਸੀ ਉਹ ਕਿਹੋ ਜਿਹਾ ਸੀ, ਜਿਹੜੇ ਅੰਗਰੇਜ਼ ਸੀ ਉਹ ਕਿਸ ਤਰ੍ਹਾਂ ਸਾਡੇ ਧਰਮ ਦੇ ਵਿੱਚ ਦਖਲ ਅੰਦਾਜ਼ੀ ਕਰਦੇ ਸੀ, ਜਾਂ ਅੱਜ ਦੀਆਂ ਜਿਹੜੀਆਂ ਰਾਜਨੀਤਿਕ ਜਥੇਬੰਦੀਆਂ ਉਹ ਧਰਮ ਨੂੰ ਜਾਂ ਧਰਮ ਦੇ ਜਿਹੜੇ ਜਾਂ ਗੋਲਕ ਹੈ ਉਹਨੂੰ ਕਿਸ ਤਰੀਕੇ ਨਾਲ ਆਪਣੇ ਰਾਜਨੀਤਿਕ ਮੁਫਾਦ ਵਾਸਤੇ ਵਰਤ ਕੇ ਸਿੱਖਾਂ ਦਾ ਅਤੇ ਸਿੱਖੀ ਦਾ ਘਾਣ ਕਰ ਰਹੇ ਨੇ। ਸੋ ਇਹ ਸਾਡਾ ਅੱਜ ਦਾ ਮੇਨ ਫੋਕਸ ਹੋਏਗਾ ਅਤੇ ਮੈਂ ਬੇਨਤੀ ਕਰਾਂਗਾ, ਸਭ ਤੋਂ ਪਹਿਲਾਂ ਸਾਡੇ ਇੱਥੋਂ ਲੋਕਲ ਬੁਲਾਰੇ ਨੇ, ਹਿਸਟੋਰੀਅਨ ਨੇ, ਅਤੇ ਬਹੁਤ ਵਾਰ ਅਸੀਂ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਤਕਰੀਬਨ 6 ਸਾਲ ਤੋਂ ਰੇਡੀਓ ਪ੍ਰੋਗਰਾਮ ਵੀ ਚਲਾ ਰਹੇ ਹਾਂ, ਉਹਦੇ 'ਚ ਹਮੇਸ਼ਾ ਹੀ ਸਾਡਾ ਸਾਥ ਦਿੰਦੇ ਨੇ, ਸਾਡੇ ਸਰੋਤਿਆਂ ਨਾਲ ਆਪਣੇ ਵਿਚਾਰ ਜਿਹੜੇ ਸਾਂਝੇ ਕਰਦੇ ਨੇ। ਮੈਂ ਬੇਨਤੀ ਕਰੂੰਗਾ ਭਾਈ ਬਲਕਾਰ ਸਿੰਘ ਜੀ, ਉਹ ਆ ਕੇ ਕੁਛ ਮਿੰਟਾਂ ਲਈ ਜੋ ਨਨਕਾਣਾ ਸਾਹਿਬ ਦਾ ਇਤਿਹਾਸ ਹੈ, ਜੋ ਅੱਜ ਸਿੱਖਾਂ ਨਾਲ ਧਾਰਮਿਕ ਤੌਰ 'ਤੇ, ਅਸੀਂ ਬਹੁਤਾ ਅੱਜ ਪੋਲੀਟੀਕਲ ਇਸ਼ੂ ਨਾ ਵੀ ਟੱਚ ਕਰੀਏ, ਧਾਰਮਿਕ ਤੌਰ 'ਤੇ ਸਾਡੇ ਨਾਲ ਕੀ ਹੋ ਰਿਹਾ ਉਹਦੇ ਬਾਰੇ ਉਹ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ। ਉਸ ਤੋਂ ਬਾਅਦ ਜਿਹੜੇ ਆ ਬਾਕੀ ਬੁਲਾਰੇ ਜਿਹੜੇ ਉਹਨਾਂ ਨੂੰ ਵੀ ਆਪਾਂ ਅਸੀਂ ਸੁਣਨਾ ਹੈ, ਅਤੇ 12 ਵਜੇ ਤੋਂ ਲੈ ਕੇ 1:45 ਵਜੇ ਤੱਕ ਡਾਕਟਰ ਅਮਰਜੀਤ ਸਿੰਘ ਜੀ ਉਹ ਸਾਰੇ ਹਾਲਾਤ ਦੇ ਉੱਤੇ ਚਾਨਣਾ ਪਾਉਣਗੇ ਅਤੇ ਅੱਜ ਦੇ ਸੰਦਰਭ ਦੇ ਵਿੱਚ ਸਿੱਖਾਂ ਨਾਲ ਕੀ ਹੋ ਰਿਹਾ ਅਤੇ ਅਸੀਂ ਉਹਦੇ 'ਚ ਕੀ ਯੋਗਦਾਨ ਪਾ ਸਕਦੇ ਹਾਂ, ਇਹ 'ਤੇ ਗੱਲਬਾਤ ਕਰਨਗੇ। ਸੋ ਮੈਂ ਸੰਗਤ ਨੂੰ ਬੇਨਤੀ ਕਰਦਾ ਕਿ ਜਿਨ੍ਹਾਂ ਨੇ ਲੰਗਰ ਛਕ ਲਿਆ ਜਾਂ ਚਾਹ ਪਾਣੀ ਛਕ ਲਿਆ ਉਹ ਪਲੀਜ਼ ਕਿਰਪਾ ਕਰਕੇ
ਉਹ ਇੱਥੇ ਦਰਬਾਰ ਸਾਹਿਬ ਦੇ ਵਿੱਚ ਆ ਜਾਣ ਅਤੇ ਆ ਕੇ ਜਿਹੜਾ ਪ੍ਰੋਗਰਾਮ ਹੈ ਉਹਨੂੰ ਸਰਵਣ ਕਰਨ। ਅਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਕਿ ਇਹ ਪ੍ਰੋਗਰਾਮ ਜਿਹੜਾ ਅੱਜ ਗਲੋਬਲ ਟੀ ਵੀ ਜੋ 739 ਚੈਨਲ 'ਤੇ ਚੱਲਦਾ ਹੈ, ਇਹ ਅੱਜ ਅਮਰੀਕਾ ਅਤੇ ਕੈਨੇਡਾ ਦੇ ਵਿੱਚ ਹੋਰ ਵੀ ਥਾਵਾਂ 'ਤੇ ਲੋਕ ਜਿਹੜੇ ਨੈੱਟ 'ਤੇ ਸੁਣ ਰਹੇ ਆ। ਸੋ ਇਹ ਜਿਹੜਾ ਪ੍ਰੋਗਰਾਮ ਜਿਹੜਾ ਪੂਰਾ ਕਵਰ ਕੀਤਾ ਜਾਏਗਾ ਗਲੋਬਲ ਪੰਜਾਬ ਵੱਲੋਂ, ਅਤੇ ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਭਾਈ ਬਲਕਾਰ ਸਿੰਘ ਜੀ। ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਦਾ ਸਾਜਿਆ ਨਵਾਜਿਆ ਗੁਰੂ ਪੰਥ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਜ਼ੇਰੇ ਸਾਜ ਬੈਠੇ ਸਮੂਹ ਗੁਰੂ ਪਿਆਰਿਓ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਖੁਸ਼ੀ ਇਸ ਕਰਕੇ ਹੈ ਕਿ ਅੱਜ ਅਸੀਂ ਉਹਨਾਂ ਸ਼ਹੀਦਾਂ ਨੂੰ ਯਾਦ ਕਰਨ ਵਾਸਤੇ ਇਕੱਤਰ ਹੋਏ ਹਾਂ। ਮਿਰਜ਼ਾ ਗਾਲਬ ਬੜਾ ਮਾਇਆ ਨਾਸ਼ ਸ਼ਹਿਰ ਹੋਇਆ, ਉਹਨੇ ਸਾਰੀ ਉਮਰ ਗਜ਼ਲਾਂ ਇਸ ਤਰੀਕੇ ਦੀਆਂ ਲਿਖੀਆਂ ਜੋ ਮਹਿਖਾਨਿਆਂ ਵਿੱਚ ਪੜ੍ਹੀਆਂ ਜਾਂਦੀਆਂ ਸਨ, ਪਰ ਇੱਕ ਸ਼ੇਰ ਉਹਨੇ ਲਿਖਿਆ ਹੈ ਜਿਹੜਾ ਕਾਬਲੇ ਗੌਰ ਹੈ। ਉਹ ਕਹਿੰਦਾ ਕਿ ਦੁਨੀਆਂ ਦੇ ਜਿੰਨੇ ਵੀ ਪਸ਼ੂ ਪੰਛੀ ਨੇ, ਜਿੰਨੀ ਵੀ ਜੀਵ ਹੈ ਨੇ ਸੰਸਾਰ 'ਤੇ, ਸਾਰਿਆਂ ਦੇ ਜੀਵਨ ਦੀ ਰੌ ਲਹੂ ਨਾਲ ਹੀ ਚੱਲਦੀ, ਖੂਨ ਨਾਲ ਹੀ ਚੱਲਦੀ। ਪਰ ਉਹ ਕਹਿੰਦਾ ਮੈਂ ਉਸ ਖੂਨ, ਉਹ ਤਾਂ ਸਾਰਿਆਂ 'ਚ ਹੀ ਚੱਲਦਾ। ਕਹਿੰਦਾ ਰਗੂ ਮੇਂ ਦੌੜਨੇ ਫਿਰਨੇ ਕੇ ਹਮ ਨਹੀਂ ਕਾਇਲ। ਕਹਿੰਦਾ ਕੀ ਫਰਕ ਪਿਆ ਜੇ ਖੂਨ ਦੀ ਗਰਦਿਸ਼ ਨਾਲ ਕਿਸੇ ਦੀ ਜ਼ਿੰਦਗੀ ਚੱਲਦੀ ਹੈ ਤਾਂ ਸੰਸਾਰ ਦੀ ਰਵਾਇਤ ਹੈ, ਪਰ ਕਹਿੰਦਾ ਜੋ ਆਂਖ ਸੇ ਨਾ ਟਪਕ ਪੜੇ ਵੋ ਖੂਨ ਨਹੀਂ ਹੈ। ਹੁੰਦੇ ਜਬਰ ਔਰ ਹੁੰਦੇ ਧੱਕੇ ਨੂੰ ਵੇਖ ਕੇ ਜੋ ਖੂਨ ਸੂਰਮੇ ਦੀਆਂ ਅੱਖਾਂ ਵਿੱਚ ਨਾ ਆ ਜਾਏ, ਉਹ ਕਹਿੰਦਾ ਮੈਂ ਉਹਨੂੰ ਖੂਨ ਨਹੀਂ ਸਮਝਦਾ। ਸੋ ਇਸ ਉਸ ਧਰਤੀ ਦੇ ਉੱਤੇ ਮੈਂ ਕਈ ਵਾਰੀ ਗੱਲ ਕਰਦਾ ਹਾਂ, ਇੱਕ ਵਾਰੀ ਅਟਲ ਬਿਹਾਰੀ ਵਾਜਪੇਈ ਨੇ ਕਵਿਤਾ ਪੜ੍ਹੀ ਕਿ 1000 ਸਾਲ ਕੇ ਇਤਿਹਾਸ ਪਰ ਹਮ ਗਰਵ ਕਰੇ ਕਿ ਰੋਏ, ਟੀ ਵੀ ਦੇ ਉੱਤੇ। ਔਰ ਮੇਰਾ ਦਿਲ ਕਹਿ ਰਿਹਾ ਸੀ ਕਿ ਤੁਸੀਂ ਗਰਵ ਕਰੋ ਗੁਰੂ ਨਾਨਕ ਸਾਹਿਬ ਪਰ, ਗਰਵ ਕਰੋ ਗੁਰੂ ਗੋਬਿੰਦ ਸਿੰਘ ਮਹਾਰਾਜ 'ਤੇ, ਅਤੇ ਰੋ ਆਪਣੇ ਵੱਡਿਆਂ ਨੂੰ ਜਿਨ੍ਹਾਂ ਦੀ ਬੇਗੈਰਤੀ ਨੇ ਇਹੋ ਜਿਹੇ ਹਾਲਾਤ ਪੈਦਾ ਕੀਤੇ ਕਿ ਹਿੰਦੁਸਤਾਨ ਲੁਟੇਰਿਆਂ ਨੇ ਲੁੱਟ ਦੀ ਧਰਤੀ ਬਣਾ ਲਿਆ। ਆਪ ਨੂੰ ਯਾਦ ਹੋਵੇਗਾ ਕਿ ਦਰਾ ਖੈਬਰ ਦੀ ਚੜ੍ਹਾਈ 12 ਮੀਟਰ ਹੈ, 12 ਮੀਲ ਨਹੀਂ, ਔਰ ਉਹ 12 ਮੀਟਰ ਦੀ ਚੜ੍ਹਾਈ ਦੇ ਵਿੱਚ ਦੀ ਲੰਘ ਕੇ ਆਉਣ ਵਾਲੇ ਹਮਲਾਵਰਾਂ ਨੂੰ ਜਿਹੜੇ ਲੰਡੀ ਕੋਤਲ ਦੇ ਮੈਦਾਨ 'ਚ ਆ ਕੇ ਪਲਾਨ ਬਣਾਉਂਦੇ ਸਨ ਕਿ ਤੂੰ ਕਿਹੜੇ ਹਿੱਸੇ ਨੂੰ ਹਿੰਦੁਸਤਾਨ ਦੇ ਨੂੰ ਲੁੱਟਣਾ, ਉਹਨੂੰ 1000 ਸਾਲ ਹਿੰਦੁਸਤਾਨ ਦੇ ਲੋਕ ਬੰਦ ਨਹੀਂ ਕਰ ਸਕੇ, ਔਰ ਉਹਨੂੰ ਬੰਦ ਕੀਤਾ ਅਤੇ ਗੁਰੂ ਦੇ ਖਾਲਸੇ ਨੇ ਮਿਚਨੀ ਦੀਆਂ ਚਟਾਨਾਂ ਵਿੱਚ ਕੇਸਰੀ ਨਿਸ਼ਾਨ ਪਰੂ। ਸੋ ਅੱਜ ਜਿਨ੍ਹਾਂ ਦੀ ਯਾਦ ਵਿੱਚ ਆਪਾਂ ਇਕੱਤਰ ਹੋਏ ਹਾਂ, ਕਿਉਂਕਿ ਮੈਂ ਬਹੁਤਾ ਸਮਾਂ ਆਪ ਦੇ ਅੰਦਰ ਹਾਇਲ ਨਹੀਂ ਰਹਿਣਾ ਚਾਹੁੰਦਾ। ਨਨਕਾਣਾ ਸਾਹਿਬ ਜਾਂ ਗੁਰਦੁਆਰਿਆਂ ਦਾ ਸਾਕਾ ਕਿਉਂ ਹੋਇਆ, ਮੈਂ ਕਈ ਵਾਰੀ ਸੋਚਦਾ ਹਾਂ, ਕੱਲ੍ਹ ਸਾਰੇ ਸਿਆਣੇ ਬੈਠੇ ਨੇ, ਕਹਿੰਦੇ ਨਿਆਣਾ ਗੱਲ ਕਰੇ, ਸਿਆਣਾ ਕਿਆਸ ਕਰੇ। ਅਸੀਂ ਇੱਕ ਲਫ਼ਜ਼ ਇਸਤੇਮਾਲ ਕਰਦੇ ਹਾਂ, ਗੁਰਦੁਆਰਾ ਸਧਾਰ ਮੂਵਮੈਂਟ। ਗੁਰਦੁਆਰਾ ਆਮ ਲਿਖਤਾਂ ਦੇ ਵਿੱਚ ਇਹੋ ਗੱਲ ਚੱਲਦੀ ਹੈ, ਗੁਰਦੁਆਰਾ ਸਧਾਰ ਮੂਵਮੈਂਟ। ਮੈਂ ਸੋਚਦਾ ਸਰ ਗੁਰਦੁਆਰਾ ਦੇ ਆਪਣੇ ਆਪ ਵਿੱਚ ਇੱਕ ਬੜਾ ਸੋਲਿਡ ਲਫ਼ਜ਼ ਹੈ, ਗੁਰਦੁਆਰਾ ਦੇ ਆਪਣੇ ਆਪ ਵਿੱਚ ਇੱਕ ਆਪਣੇ ਆਪ ਹੀ ਆਦਰਸ਼ ਹੈ, ਗੁਰਦੁਆਰੇ ਨੂੰ ਕੀ ਸੁਧਾਰਨਾ। ਐਕਚੁਅਲੀ ਗੁਰਦੁਆਰਾ ਪ੍ਰਬੰਧ ਸੁਧਾਰ ਮੂਵਮੈਂਟ ਸੀ, ਜੋ ਪ੍ਰਬੰਧ ਵਿਗੜਿਆ ਪਿਆ ਸੀ ਉਹਨੂੰ ਸੁਧਾਰਨ ਵਾਸਤੇ ਕੁਰਬਾਨੀਆਂ, ਬੈਰਲਾਂ ਦੀਆਂ ਬੈਰਲਾਂ, ਖੂਨ ਸਿੱਖਾਂ ਨੂੰ ਡੋਲਣਾ ਪਿਆ, ਔਰ ਜੋ ਮਤਲਬ ਹਾਲਾਤ ਉਸ ਵੇਲੇ ਮਹੰਤਾਂ ਦੀ ਰਾਹੀਂ ਬਣ ਚੁੱਕੇ ਸਨ ਗੁਰਦੁਆਰਿਆਂ ਦਾ, ਉਹਦਾ ਜਦੋਂ ਇਕੱਠ ਹੋਇਆ ਨਨਕਾਣਾ ਸਾਹਿਬ, ਸਭ ਤੋਂ ਪਹਿਲਾਂ ਹਜ਼ਾਰਾ ਸਿੰਘ ਤਰਨ ਤਾਰਨ ਦੇ ਨਾਲ ਹੀ ਪਹਿਲਾ ਪਿੰਡ ਅਲਦੀਨਪੁਰ ਹੈ ਜਦੋਂ ਹਰੀਕਿਆਂ ਨੂੰ ਨਿਕਲੀਏ, ਉਹ ਤਰਨ ਤਾਰਨ ਸ਼ਹੀਦ ਹੋਏ, ਗਏ ਤਾਂ ਸਨ ਮਹੰਤਾਂ ਦੇ ਮੁੰਡਿਆਂ ਨੂੰ ਕਹਿਣ ਵਾਸਤੇ, ਜਦੋਂ ਕੁਛ ਲੜਕੀਆਂ ਪ੍ਰਕਰਮਾਂ ਵਿੱਚ ਦੀ ਜਾ ਰਹੀਆਂ ਸਨ ਅਤੇ ਗੰਨੇ ਚੂਪ ਕੇ ਉਹਨਾਂ ਦੀਆਂ ਛਿੱਲਾਂ ਜਦੋਂ ਉਹਨਾਂ 'ਤੇ ਸੁੱਟੀਆਂ, ਔਰ ਉਹ ਰੌਲਾ ਪਿਆ, ਔਰ ਹਜ਼ਾਰਾ ਸਿੰਘ ਔਰ ਕੁਛ ਸਾਥੀ ਗਏ ਜਾ ਕੇ ਉਹਨਾਂ ਨੂੰ ਰੋਕਣ ਵਾਸਤੇ, ਲੇਕਿਨ ਉਹਨਾਂ ਦਾ ਉੱਥੇ ਕਤਲ ਹੋ ਗਿਆ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਉਸ ਤੋਂ ਬਾਅਦ ਮੂਵਮੈਂਟ ਭੜਕ ਉੱਠੀ, ਔਰ ਇਹ ਧਾਰੋਵਾਲੀ ਪਿੰਡ ਹੈ ਸ਼ੇਖੂਪੁਰਾ ਜ਼ਿਲ੍ਹੇ 'ਚ,
ਮਾਝੇ ਦੇ ਬਹੁਤੇ ਪਿੰਡ ਆ ਜਿਹੜੇ ਉਹ ਬਾਰ 'ਚ ਵੱਸੇ ਸਨ, ਜਿੱਦਾਂ ਅੱਜ ਕੱਲ੍ਹ ਯੂਪੀ 'ਚ ਹੈ, ਅਤੇ ਇਸੇ ਗੁਰਦਾਸਪੁਰ 'ਚੋਂ ਧਾਰੋਵਾਲੀ ਤੋਂ ਉੱਥੇ ਪਿੰਡ ਸੀ, ਉਹ ਧਾਰੋਵਾਲੀ ਪਿੰਡ ਵਿੱਚ ਲਛਮਣ ਸਿੰਘ ਦੀ ਸਿਧਾਰਤ ਅੰਦਰ ਉੱਥੇ ਇੱਕ ਇਕੱਠ ਹੋਇਆ, ਉੱਥੇ ਸਾਰੀਆਂ ਗੱਲਾਂ ਦੱਸੀਆਂ ਗਈਆਂ ਵੀ ਕੀ ਕੁਛ ਹੋ ਰਿਹਾ, ਔਰ ਉਹਨਾਂ ਨੇ ਪ੍ਰੋਗਰਾਮ ਬਣਾ ਲਿਆ 6 ਮਾਰਚ ਦਾ, ਲੇਕਿਨ ਜਥਾ ਪਹਿਲਾਂ ਟੁੱਟਿਆ, ਜਿੱਦਾਂ ਹੁਣ ਇਕੱਤਰਤਾ ਹੈ ਇੱਦਾਂ ਹੀ ਇਕੱਤਰਤਾ ਹੋਈ ਸੀ। ਜਦੋਂ ਉਸ ਮਹੰਤ ਦੀਆਂ ਕਾਲੀਆਂ ਕਰਤੂਤਾਂ ਦੱਸੀਆਂ, ਔਰ ਕੁਛ ਸਿੱਖ ਤਾਂ ਉਸੇ ਵੇਲੇ ਕਹਿਣ ਲੱਗੇ ਵੀ ਹੁਣੇ ਤੋਂ ਹੁਣੇ ਚੱਲ ਗਿਆ, ਲੇਕਿਨ ਅਕਾਲੀ ਲੀਡਰਾਂ ਨੇ ਕਿਹਾ ਕਿ ਇਸ ਦਿਨ ਨੂੰ ਅੱਗੇ ਤੱਕ ਮਾਰਚ ਤੱਕ ਰੋਕ ਦਿੱਤਾ ਜਾਵੇ, ਪਰ ਉੱਥੋਂ ਦੇ ਹਾਲਾਤ ਸੁਣ ਕੇ ਧਾਰੋਵਾਲੀ ਸਾਹਿਬ ਔਰ ਹੋਰ ਜਿਹੜਾ ਜਥਾ ਸੀ ਉਹ ਰੁਕਿਆ ਨਾ। ਇੱਕ ਛੋਟੀ ਜਿਹੀ ਮਿਸਾਲ ਦੇ ਕੇ ਮੈਂ ਫਿਨਿਸ਼ ਕਰਦਾ ਇਸ ਗੱਲ ਨੂੰ। ਕਹਿੰਦੇ ਨੇ ਕਿ ਲਛਮਣ ਸਿੰਘ ਧਾਰੋਵਾਲੀ ਹਲਵਾ ਰਿਹਾ ਸੀ, ਕਿਉਂਕਿ ਗੱਲਾਂ ਕਈ ਵਾਰੀ ਸੰਗਤ ਦੇ ਵਿੱਚ ਨਹੀਂ ਆਉਂਦੀਆਂ, ਹਲਵਾ ਰਿਹਾ ਸੀ, ਕੁਝ ਲੋਕ ਇਕੱਠੇ ਹੋਏ, ਉਹਨੇ ਵੇਖਿਆ ਕੀ ਗੱਲ ਹੈ ਉੱਧਰ ਕਿਉਂ ਲੋਕ ਇਕੱਠੇ ਹੋਏ, ਜੋਗ ਡੱਕ ਕੇ ਆਪਣੀ ਪੁਰਾਣੀ ਲੈ ਕੇ। ਜਦੋਂ ਉਹਨਾਂ ਕੋਲ ਪੁੱਛਿਆ ਕਹਿੰਦੇ ਕੀ ਗੱਲ ਆ, ਕਹਿੰਦੇ ਆ ਸਾਹਮਣੇ ਦਰਖਤ 'ਤੇ ਉੱਡਣਾ ਸੱਪ ਰਹਿੰਦਾ, ਔਰ ਇਹ ਉੱਡਣਾ ਸੱਪ ਜਿਹੜਾ ਲੋਕਾਂ ਵਾਸਤੇ ਖਤਰਾ ਬਣਿਆ ਹੋਇਆ। ਕਹਿੰਦਾ ਚਲੋ ਪਹਿਲਾਂ ਅੱਜ ਉੱਡਣੇ ਸੱਪ ਨਾਲ ਹੀ ਵੇਖਦੇ। ਉਹਨਾਂ ਨੂੰ ਕਹਿੰਦਾ ਤੁਸੀਂ ਇੱਥੇ ਰੁਕੋ। ਇੱਕ ਬੇਰੀ ਦਾ ਛਾਪਾ ਲਿਆ, ਲੈ ਕੇ ਉਸ ਰੁੱਖ ਵੱਲੇ ਗਿਆ, ਸੱਪ ਨੇ ਰੇਡ ਕੀਤਾ, ਉਹਨੇ ਉਹ ਛਾਪੇ 'ਚ ਰੋਕ ਕੇ ਉਹਨੂੰ ਜ਼ਮੀਨ 'ਤੇ ਸੁੱਟ ਕੇ, ਪ੍ਰਾਣੀ ਨਾਲ ਨਹੀਂ ਪੈਰੋਂ ਛਿੱਤਰ ਲਾ ਕੇ ਛਿੱਤਰ ਨਾਲ ਹੀ ਉੱਡਣਾ ਸੱਪ ਕੁੱਟ ਦਿੱਤਾ, ਮਾਰ ਦਿੱਤਾ। ਔਰ ਉਹਨੂੰ ਇਹ ਨਹੀਂ ਸੀ ਪਤਾ ਕਿ ਜਿਸ ਸੁਧਾਰ ਵਾਸਤੇ ਅਸੀਂ ਜੰਡਾਂ ਨਾਲ ਬੜ ਸੜ ਕੇ ਕੁਰਬਾਨੀਆਂ ਦੇਣੀਆਂ ਨੇ, ਉਸ ਪ੍ਰਬੰਧ ਵਿੱਚ ਉਹ ਸੱਪ ਆ ਜਾਣੇ ਜਿਹੜੇ ਉੱਡਣੇ ਨਹੀਂ ਹੋਣਗੇ, ਬੁੱਕਣ 'ਚ ਬਹਿਣਗੇ। ਔਰ ਉਹਨਾਂ ਦੀ ਬਦੌਲਤ ਬੇਸ਼ੱਕ ਜਦੋਂ ਅਸੀਂ ਵੇਖਦੇ ਹਾਂ ਟੀ ਵੀ ਦੇ ਉੱਤੇ ਗੁਰਦੁਆਰਿਆਂ ਦੇ ਵਿੱਚ ਬੜੀਆਂ ਸ਼ਾਨਦਾਰ ਬਿਲਡਿੰਗਾਂ ਨੇ, ਬੜਾ ਕੁਛ ਚੱਲ ਰਿਹਾ ਹੈ, ਬਹੁਤ ਲੰਗਰ ਬੜੇ ਸ਼ਾਨਦਾਰ ਨੇ, ਸੰਗਤਾਂ ਬੜੇ ਸਾਫ਼ ਸੁਥਰੇ ਕੱਪੜੇ ਪਾ ਕੇ ਜਾਂਦੀਆਂ ਨੇ, ਵੇਖਣ ਨੂੰ ਸਭ ਕੁਛ ਠੀਕ ਹੈ, ਲੇਕਿਨ ਜਦੋਂ ਮਤਲਬ ਉਸ ਤੋਂ ਅੱਗੇ ਕੋਈ ਜਾਣ ਦਾ ਯਤਨ ਕਰਦਾ, ਕਿਸੇ ਨੂੰ ਕਮਰਾ ਉੱਥੇ ਚਾਹੀਦਾ ਹੋਵੇ ਜਾਂ ਹੋਰ ਕਿਸੇ ਕਿਸਮ ਦੀ ਕੋਈ ਹੋਵੇ, ਉੱਥੇ ਸਿਫਾਰਿਸ਼ ਚੱਲਦੀ ਹੈ, ਫਿਰ ਜਾ ਕੇ ਉਹਨਾਂ ਨੂੰ ਉੱਥੇ ਕੋਈ ਸਹਾਇਤਾ ਹੁੰਦੀ ਹੈ। ਸੋ ਉਹ ਗੁਰਦੁਆਰਾ ਪ੍ਰਬੰਧ ਜਿਹੜਾ ਜਿਹਦਾ ਮੇਨ ਮਕਸਦ ਸਿੱਖੀ ਦਾ ਪ੍ਰਚਾਰ ਔਰ ਪ੍ਰਸਾਰ ਹੋਣਾ ਚਾਹੀਦਾ ਸੀ, ਉਹਦੀ ਬਜਾਏ ਨਾ ਹੋ ਕੇ ਸੜੀ ਨੀਤੀ ਰਾਜਨੀਤੀ ਜਿਹੜੀ ਉਹਦੇ ਵਾਸਤੇ ਮੁਲਕ ਦਾ ਇਸਤੇਮਾਲ ਹੋਣ ਲੱਗ ਪਿਆ ਹੈ, ਔਰ ਅੱਜ ਸਿਚੁਏਸ਼ਨ ਇਹੋ ਜਿਹੀ ਹੋ ਗਈ ਹੈ। ਇਸ ਵਜ੍ਹਾ ਕਰਕੇ ਕੌਮ ਸਕੈਟਰ ਹੋਈ ਪਈ ਹੈ, ਕਿਸੇ ਇੱਕ ਨੁਕਤੇ 'ਤੇ ਕੋਈ ਸਾਂਝ ਨਹੀਂ ਹੈ, ਧਾਰਮਿਕ ਤੌਰ 'ਤੇ ਇੰਨਾ ਵਖਰੇਵਾਂ ਖੜ੍ਹਾ ਕਰ ਦਿੱਤਾ ਗਿਆ। ਉਹ ਗੁਰਦੁਆਰਾ ਪ੍ਰਬੰਧ ਜਿਹਨੇ ਇੱਕ ਝੰਡੇ ਥੱਲੇ ਲਿਆਉਣਾ ਸੀ, ਮੈਂ ਵੇਖਦਾ ਹਾਂ ਜਦੋਂ ਅਮੈਰੀਕਾ ਆਜ਼ਾਦ ਹੋਇਆ ਉਦੋਂ ਹੀ ਸਾਡੀਆਂ ਮਿਸਲਾਂ ਦਿੱਲੀ 'ਤੇ ਕਬਜ਼ਾ ਕਰਨ ਵਿੱਚ ਕਾਮਯਾਬ ਹੋ ਗਈਆਂ ਸਨ, 12 ਮਿਸਲਾਂ ਸਨ, ਇੱਧਰ 13 ਕਲੋਨੀਆਂ ਸਨ, ਪਰ ਉਸ ਟਾਈਮ ਦੇ ਉੱਤੇ ਕੋਈ ਹਾਲਾਤ ਇੰਨੇ ਸਾਜ਼ਗਾਰ ਨਾ ਬਣ ਸਕੇ ਕਿ ਉਸ ਕਬਜ਼ੇ ਨੂੰ ਪੱਕਿਆ ਰੱਖ ਸਕਦੇ, ਕੁਛ ਆਪਸੀ ਫੁੱਟ ਦਾ ਵੀ ਚੱਕਰ ਸੀ, ਲੇਕਿਨ ਉਹ ਧਾਰਮਿਕ ਤੌਰ 'ਤੇ ਨਹੀਂ ਇੱਦਾਂ ਭਿੜੇ ਜਿੱਦਾਂ ਅੱਜ ਅਸੀਂ ਧਾਰਮਿਕ ਤੌਰ 'ਤੇ ਭਿੜ ਰਹੇ ਹਾਂ, ਜੋ ਫੇਸਬੁੱਕ 'ਤੇ ਚੱਲ ਰਿਹਾ, ਜੋ ਕੁਛ ਧਰਮ ਨੂੰ ਮੁੱਦਾ ਬਣਾ ਗਏ, ਜਿਸ ਤਰੀਕੇ ਨਾਲ ਬਹਿਸ ਚੱਲ ਰਹੀ ਹੈ, ਇੱਦਾਂ ਕਦੀ ਨਹੀਂ ਹੋਈ। ਸੋ ਅੱਜ ਆਪਾਂ ਇਕੱਤਰ ਹੋਏ ਹਾਂ ਕਿ ਗੁਰਦੁਆਰੇ ਨੂੰ ਜਿਹੜਾ ਵਾ ਇੱਕ ਆਦਰਸ਼ ਜੋ ਹੈ ਮਿਸ਼ਨ, ਉਹਦੇ ਤੋਂ ਸਿੱਖੀ ਦੇ ਪ੍ਰਚਾਰ ਦੀ ਰੂਹ ਨਿਕਲੇ, ਉਹਦੇ ਤੋਂ ਖਾਲਸੇ ਦੇ ਆਪਣੇ ਜਲਵੇ ਔਰ ਜਲਾਉ ਦੀ ਨਿਹਾਰ ਨਿਖਰ ਕੇ ਸਾਹਮਣੇ ਆਵੇ, ਉਹਦੇ ਤੋਂ ਉਹ ਖਾਲਸਾ ਜਿਹੜਾ ਗੁਰੂ ਗੋਬਿੰਦ ਸਿੰਘ ਨੇ ਬਣਾਇਆ ਸੀ, ਜਿਹੜਾ ਗੁਰੂ ਨਾਨਕ ਸਾਹਿਬ ਨੇ ਜਿਸ ਪੰਥ ਦੀ ਨੀਂਹ ਰੱਖੀ ਸੀ, ਉਹਦੀ ਜਿੱਥੇ ਧਾਰਮਿਕ ਤੌਰ 'ਤੇ ਹੋਵੇ ਉੱਥੇ ਸਿਆਸੀ ਤੌਰ 'ਤੇ ਵੀ ਉਹਦਾ ਕੋਈ ਬੋਲਬਾਲਾ ਹੋਵੇ, ਔਰ ਇਹ ਸਿੱਖਿਆ ਜਿਹੜੀ ਗੁਰਦੁਆਰਿਆਂ ਦੇ ਵਿੱਚੋਂ ਮਿਲੇ ਕਿ ਕਿਸ ਤਰੀਕੇ ਨਾਲ ਅਸੀਂ ਆਪਣੀ ਸਿੱਖੀ ਨੂੰ ਸੰਭਾਲ ਕੇ ਰੱਖਣਾ ਹੈ। ਸੋ ਗੁਰਦੁਆਰਾ ਪ੍ਰਬੰਧ ਸੁਧਾਰ ਮੂਵਮੈਂਟ ਚੱਲੀ ਸੀ ਔਰ ਉਹਦੇ ਰਿਜ਼ਲਟ ਵੀ ਨਿਕਲੇ, ਲੇਕਿਨ ਇੱਕ ਪ੍ਰਿੰਸੀਪਲ ਸਵਰਨ ਸਿੰਘ ਚੂਸਲੇਵੜ ਨੇ, ਸਿੱਧਾ ਰੇਸ਼ਮ ਸੋਹਣਾ ਨੂੰ ਮੈਂ ਮਿਲਾ ਕੇ ਉਹਨਾਂ ਨੂੰ ਲਿਆਇਆ, ਔਰ ਮੇਰੇ ਖਿਆਲ ਹੈ ਵੀ ਉਹ ਇਕੱਲੇ ਬੰਦੇ ਐਡੀ ਵੱਡੀ ਲਾਇਬ੍ਰੇਰੀ ਕਿਸੇ ਇਕੱਲੇ ਬੰਦੇ ਕੋਲ ਨਹੀਂ ਹੋ ਗਈ, ਔਰ 10-11 ਬੋਲੀਆਂ ਦੇ ਉਹ ਆਲਮ ਨੇ, ਮਤਲਬ ਜਵਾਨੀ ਉਹਨਾਂ ਨੇ ਸਿੱਖੀ, ਬਹੁਤ ਵੱਡਾ ਉਹਨਾਂ ਨੇ ਇੱਕ ਗੱਲ ਸੁਣਾਈ ਹੈ ਕਿੱਥੋਂ ਤੱਕ ਸਟੀਕ ਹੈ, ਮੈਂ ਤਾਂ ਨਹੀਂ ਇਹ ਗੱਲ ਕਹਿੰਦਾ, ਇੱਦਾਂ ਹੀ ਪ੍ਰੋਗਰਾਮ ਹੋ ਰਿਹਾ ਸੀ, ਮੈਂ ਸਟੇਟ ਸੈਕਟਰੀ ਸਾਂ, ਸ਼੍ਰੋਮਣੀ ਕਮੇਟੀ ਦੇ 3-4 ਅੱਗੇ ਬੰਦੇ ਬੈਠੇ ਸਨ ਸੰਗਤ ਦੇ ਵਿੱਚ, ਉਸ ਟਾਈਮ ਦੇ ਉੱਤੇ ਪ੍ਰਿੰਸੀਪਲ ਸਵਰਨ ਸਿੰਘ ਚੂਸਲੇਵੜ ਨੇ ਇੱਕ ਫਜ਼ਲ ਹੱਕ ਵਕੀਲ ਦਾ ਰੈਫਰੈਂਸ ਦੇ ਕੇ ਇਹ ਗੱਲ ਕਹੀ ਸੀ ਸੰਗਤ ਨੂੰ ਕਿ ਸਾਧ ਸੰਗਤ ਜੀ, ਦੁਨੀਆ ਦੀ ਕੋਈ ਕੌਮ ਨਹੀਂ ਜਿਹਨੇ ਆਪਣੇ ਧਾਰਮਿਕ ਬਾਡੀ ਨੂੰ ਇਲੈਕਟ ਕੀਤਾ ਹੋਵੇ, ਤੁਸੀਂ ਇਹ ਪ੍ਰਵਾਨ ਕਰ ਰਹੇ ਹੋ। ਅੱਜ ਉਹ ਬੰਦੇ ਅੱਗੇ ਨੇ ਜਿਹੜੇ ਬੰਦੇ ਡਿਵੋਟੀ ਨੇ, ਜਿਹੜੇ ਬੰਦੇ ਸਮਰਪਿਤ ਨੇ, ਜਿਹੜੇ ਬੰਦੇ ਕੁਰਬਾਨੀਆਂ ਕਰਕੇ ਅੱਗੇ ਆਏ ਨੇ, ਪਰ ਤੁਹਾਨੂੰ ਪਤਾ ਉਦੋਂ ਲੱਗਣਾ ਜਦੋਂ ਧੁਨੀਆਂ ਤੱਕ ਜਿਹਨਾਂ ਦੀਆਂ ਦਾੜੀਆਂ ਹੋਣਗੀਆਂ, ਔਰ ਜ਼ੋਰ ਲਫਜ਼ ਪ੍ਰਿੰਸੀਪਲ ਸਾਹਿਬ ਨੇ ਬੋਲੇ, ਮੈਂ ਉਹ ਰਿਪੀਟ ਕਰ ਲੱਗਾ ਕਿ ਧੁਨੀਆਂ ਤੱਕ ਦਾੜੀਆਂ ਹੋਣਗੀਆਂ, ਕਿਸੇ ਦੀ ਖੁਰਲੀ 'ਤੇ ਉਹ ਢੱਗੀ ਵੱਛੀ ਨਾ ਛੱਡਣਗੇ,
ਪਰ ਜਦੋਂ ਉਹ ਇਲੈਕਟ ਹੋ ਗਏ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੈ, ਫਿਰ ਤੁਹਾਨੂੰ ਪਤਾ ਲੱਗਣਾ ਅਸੀਂ ਗਲਤੀ ਕਿੱਥੇ ਕਰ ਬੈਠੇ ਹਾਂ। ਸੋ ਆਓ ਆਪਾਂ ਗੁਰੂ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਾਡੇ ਉਹ ਗੁਰਦੁਆਰਾ ਪ੍ਰਬੰਧ ਦਾ ਜੋ ਸਿਸਟਮ ਆ ਉਹ ਗੁਰੂ ਆਸ਼ੇ ਮੁਤਾਬਕ ਚੱਲ ਸਕੇ ਔਰ ਉਹ ਗੁਰੂ ਦੀ ਸਿੱਖਿਆ ਜੋ ਸਾਰਿਆਂ ਦੇ ਨਾਲ ਆਪਾਂ ਸਾਂਝੀ ਕਰ ਸਕੀਏ। ਬੋਲਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਸਰਦਾਰ ਬਲਕਾਰ ਸਿੰਘ ਜੀ। ਸਮੇਂ ਦੀ ਕੁਛ ਸੀਮਾ ਹੁੰਦੀ ਹੈ, ਇਸ ਕਰਕੇ ਸਾਡੀਆਂ ਮਜਬੂਰੀਆਂ ਬਣ ਜਾਂਦੀਆਂ ਕਿ ਅਸੀਂ ਪੂਰੀ ਗੱਲ ਜਿਹੜੀ ਹੈ ਉਹ ਨਹੀਂ ਸੁਣ ਸਕਦੇ। ਬੜੀ ਇਸ ਗੱਲ ਦਾ ਅਫਸੋਸ ਵੀ ਹੁੰਦਾ ਕਿ ਇੰਨੇ ਖਜ਼ਾਨੇ ਦੇ ਮਾਲਕ ਉਹਦੇ 'ਚੋਂ ਕਿਹੜੀ ਗੱਲ ਕੱਢ ਕੇ ਲਿਆਉਣ ਜਿਹੜੀ 5 ਮਿੰਟ 'ਚ ਸੰਗਤ ਨਾਲ ਸਾਂਝੀ ਕੀਤੀ ਜਾ ਸਕੇ। ਸੋ ਮੈਂ ਤੁਹਾਡਾ ਬਹੁਤਾ ਸਮਾਂ ਨਹੀਂ ਲੈਣਾ, ਮੈਂ ਬੇਨਤੀ ਕਰਦਾ ਭਾਈ ਹਰਮਿੰਦਰ ਸਿੰਘ ਜੀ ਸਮਾਣਾ ਜਿਹੜੇ ਸਟਾਕਟਨ ਤੋਂ ਆਏ ਨੇ ਅਤੇ ਬੜੇ ਲੰਮੇ ਸਮੇਂ ਤੋਂ ਸੰਘਰਸ਼ ਦੇ ਨਾਲ ਜੁੜੇ ਹੋਏ ਨੇ ਔਰ ਅੱਜ ਵੀ ਉਹ ਤਤਪਰ ਨੇ ਹਰ ਤਰ੍ਹਾਂ ਦੀ ਸੇਵਾ ਵਾਸਤੇ, ਅਤੇ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਚੰਦ ਮਿੰਟਾਂ 'ਚ। ਸੋ ਸਾਰੇ ਬੁਲਾਰਿਆਂ ਨੂੰ ਮੈਂ ਪਹਿਲੇ ਬੇਨਤੀ ਕਰਾਂ ਕਿ ਮੈਂ ਕਿਸੇ ਦਾ ਸਮਾਂ ਨਹੀਂ ਅਨਾਊਂਸ ਕਰਾਂਗਾ, ਪਰ ਤੁਸੀਂ ਆਪ ਹੀ ਸਮੇਂ ਦੀ ਸੀਮਾ ਦੇਖ ਕੇ ਉਸ ਤਰੀਕੇ ਨਾਲ ਆਪਣੇ ਵਿਚਾਰ ਜਿਹੜੇ ਉਹ ਰੱਖਦੇ ਰਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸੱਜ ਬੈਠੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਅੱਜ ਨਨਕਾਣਾ ਸਾਹਿਬ ਵਿਖੇ ਹੋਏ ਸਮੂਹ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ ਰੱਖਿਆ ਗਿਆ ਔਰ ਅੱਜ ਦਾ ਜਿਹੜਾ ਸਮਾਗਮ ਹੈ ਇਸ ਕਰਕੇ ਹੀ ਰੱਖਿਆ ਗਿਆ ਕਿ ਧਾਰਮਿਕ ਮਾਮਲਿਆਂ 'ਤੇ ਗੱਲ ਕੀਤੀ ਜਾਵੇ ਕਿ ਸਿੱਖ ਕੌਮ ਧਾਰਮਿਕ ਤੌਰ 'ਤੇ ਕਿੱਥੇ ਖੜ੍ਹੀ ਹੈ ਅਤੇ ਸ਼ੁਰੂ ਤੋਂ ਅੱਜ ਤੱਕ ਧਾਰਮਿਕ ਮਸਲਿਆਂ 'ਚ ਸਿੱਖ ਕੌਮ ਨੂੰ ਕਿਹੜੇ ਕਿਹੜੇ ਚੈਲੰਜ ਦੇਖਣੇ ਪਏ ਨੇ। ਸਾਧ ਸੰਗਤ ਜੀ, ਜਦੋਂ ਨਨਕਾਣਾ ਸਾਹਿਬ ਦਾ ਸਾਕਾ ਹੋਇਆ ਉਸ ਵੇਲੇ ਦੁਨੀਆਂ ਦੇ 4 ਚੁਫੇਰੇ 'ਤੇ ਬ੍ਰਿਟਿਸ਼ ਦਾ ਰਾਜ ਸੀਗਾ ਔਰ ਖਾਸ ਕਰਕੇ ਪੰਜਾਬ ਦੇ ਅੰਦਰ ਜਦੋਂ ਕਿ ਉਹ ਸੰਗਤਾਂ ਗੁਰਦੁਆਰਿਆਂ ਵਿੱਚ ਇਕੱਠੀਆਂ ਹੁੰਦੀਆਂ ਸੀ, ਦੀਵਾਨ ਲੱਗਦੇ ਸੀ ਔਰ ਜਿਹੜੀ ਬ੍ਰਿਟਿਸ਼ ਸਰਕਾਰ ਸੀ ਉਸਨੂੰ ਇਸ ਗੱਲ ਦਾ ਪਤਾ ਸੀ ਕਿ ਸਿੱਖਾਂ ਨੂੰ ਸ਼ਕਤੀ ਕਿੱਥੋਂ ਮਿਲਦੀ ਹੈ ਅਤੇ ਉਹਨਾਂ ਨੇ ਗੁਰਦੁਆਰਿਆਂ ਦੇ ਉੱਤੇ ਆਪਣੇ ਕਬਜ਼ੇ ਜਮਾਏ ਹੋਏ ਸੀ, ਮਹੰਤ ਬਿਠਾਏ ਹੋਏ ਸੀ ਤਾਂ ਕਿ ਸਿੱਖੀ ਦਾ ਪ੍ਰਚਾਰ ਨਾ ਹੋ ਸਕੇ। ਜਦੋਂ ਤੋਂ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਨੇ ਆਪਣਾ ਸਿੱਖ ਪੰਥ ਸਾਜਿਆ, ਆਪਾਂ ਬਹੁਤ ਚੈਲੰਜ ਕਬੂਲਿਆ। ਗੁਰੂ ਗੋਬਿੰਦ ਸਿੰਘ ਜੀ ਤੱਕ ਆਪਾਂ ਨੇ ਬਹੁਤ ਕੁਰਬਾਨੀਆਂ ਗੁਰੂ ਸਾਹਿਬਾਂ ਨੂੰ ਸ਼ਹੀਦੀਆਂ ਦੇਣੀਆਂ ਪਈਆਂ, ਕਿਉਂਕਿ ਸਾਡਾ ਧਰਮ ਜਿੱਥੇ ਰੱਬ ਅਕਾਲ ਪੁਰਖ ਦੀ ਇੱਕ ਦੀ ਗੱਲ ਕਰਦਾ, ਪਖੰਡਾਂ ਨੂੰ ਕੰਡੈਮ ਕਰਦਾ, ਉੱਥੇ ਨਾਲ ਹੀ ਜ਼ੁਲਮ ਦੇ ਖਿਲਾਫ ਲੜਨ ਦੀ ਪ੍ਰੇਰਨਾ ਦਿੰਦਾ। ਕੋਈ ਸਿੱਖ ਕਿਸੇ ਦੂਸਰੇ ਮਜ਼ਲੂਮ 'ਤੇ ਅੱਤਿਆਚਾਰ ਹੁੰਦਾ ਨਹੀਂ ਦੇ ਸਕਦਾ, ਧਰਮ ਦਾ ਇਹ ਪੱਖ ਹੈ। ਕਿਉਂਕਿ ਪੂਜਾ ਪਾਠ ਤਾਂ ਪੰਡਿਤ ਜਾਂ ਜਿਹੜੇ ਕਾਜ਼ੀ ਪਹਿਲਾਂ ਹੀ ਬਹੁਤ ਕਰਾਉਂਦੇ ਸੀਗੇ। ਖਾਲਸਾ ਪੰਥ ਸਾਜਣ ਦੀ ਲੋੜ ਕਿਉਂ ਪਈ ਹੈ ਕਿ ਜਿੱਥੇ ਅਸੀਂ ਉਸ ਅਕਾਲ ਪੁਰਖ ਨੂੰ ਮੰਨਣਾ ਹੈ, ਉਸ ਵਾਹਿਗੁਰੂ ਨੂੰ ਮੰਨਣਾ, ਨਾਲ ਨਾਲ ਉਸ ਵਾਹਿਗੁਰੂ 'ਤੇ ਬਣਾਏ ਹੋਏ ਇਨਸਾਨਾਂ ਮਜ਼ਲੂਮਾਂ 'ਤੇ। ਜੇ ਕੋਈ ਸਰਕਾਰ ਕੋਈ ਵੀ ਬੰਦਾ ਜ਼ੁਲਮ ਕਰਦਾ ਆਪਾਂ ਉਹਦੇ ਖਿਲਾਫ ਖੜ੍ਹਨਾ ਆ। ਖਾਲਸੇ ਸਾਜਣਾ ਇਸੇ ਕਰਕੇ ਕੀਤੀ ਗੁਰੂ ਸਾਹਿਬ ਜੀ ਨੇ। ਸੋ ਉਸ ਤੋਂ ਬਾਅਦ ਜਦੋਂ ਤੋਂ ਖਾਲਸਾ ਸਾਜਿਆ, ਖਾਲਸਾ ਜ਼ੁਲਮ ਦੇ ਖਿਲਾਫ ਲੜਦਾ ਆ ਰਿਹਾ ਔਰ ਹਿੰਦੁਸਤਾਨ ਦੇ ਅੰਦਰ ਜਦੋਂ ਦਰਾ ਖਾਬਰ ਤੋਂ ਮੁਗਲ ਚੜ੍ਹ ਕੇ ਆਉਂਦੇ ਸੀ ਔਰ ਧੀਆਂ ਭੈਣਾਂ ਨੂੰ ਚੁੱਕ ਕੇ ਲੈ ਜਾਂਦੇ ਸੀ, ਲੁੱਟਦੇ ਸੀ, ਉਹਨਾਂ ਨੂੰ ਰੋਕਣ ਵਾਸਤੇ ਸਰਦਾਰ ਹਰੀ ਸਿੰਘ ਨਲੂਆ ਅਤੇ ਮਹਾਰਾਜਾ ਰਣਜੀਤ ਸਿੰਘ ਉਹਨਾਂ ਦੀ ਅਗਵਾਹੀ ਥੱਲੇ, ਉਸ ਤੋਂ ਪਹਿਲਾਂ ਜੱਸਾ ਸਿੰਘ ਜੀ ਆਲੂਵਾਲੀਆ ਅਤੇ ਸ਼ੁਕਰ ਚੱਕੀ ਅੰਮ੍ਰਿਤਸਰ ਹੋਰ ਰਾਮਗੜੀ ਅੰਮ੍ਰਿਤਸਰ ਸਾਰੇ ਅੰਮ੍ਰਿਤਸਰ ਰਲ ਕੇ ਉਹਨਾਂ ਨੂੰ ਜਿਹੜਾ ਹੈਗਾ ਇੱਧਰ ਆਉਣ ਤੋਂ ਰੋਕਿਆ ਔਰ ਹਿੰਦੁਸਤਾਨ ਦੀ ਇੱਜ਼ਤ ਨੂੰ ਬਚਾਇਆ। ਔਰ ਜਦੋਂ ਨਨਕਾਣਾ ਸਾਹਿਬ ਦਾ ਸਾਕਾ ਹੋਇਆ ਉਸ ਤੋਂ ਜਦੋਂ ਉੱਥੇ ਬਾਅਦ 'ਚ ਫਤਿਹ ਵੀ ਹੋਈ ਹੈ, ਜਦੋਂ ਚਾਬੀਆਂ ਦਾ ਮੋਰਚਾ ਜਿਹਨੂੰ ਕਹਿ ਰਹੇ ਹਾਂ, ਤਾਂ ਕਰਮਚੰਦ ਗਾਂਧੀ ਜਿਹਨੂੰ ਹਿੰਦੁਸਤਾਨ ਦੇ ਲੋਕ ਮਹਾਤਮਾ ਕਹਿੰਦੇ ਆ, ਮੈਂ ਤਾਂ ਮਹਾਤਮਾ ਨਹੀਂ ਮੰਨਦਾ, ਉਹਨੇ ਕਿਹਾ ਕਿ ਹਿੰਦੁਸਤਾਨ ਨੇ ਆਜ਼ਾਦੀ ਦੀ ਪਹਿਲੀ ਲੜਾਈ ਜਿੱਤ ਲਈ ਹੈ, ਇਹ ਉਹਦਾ ਬਿਆਨ ਸੀਗਾ। ਔਰ ਫਿਰ ਚੱਲਦੇ ਚੱਲਦੇ 1947 ਤੱਕ ਸਿੱਖ ਕੌਮ ਜਿਹੜੀ ਹੈਗੀ ਹੈ ਹਿੰਦੁਸਤਾਨ ਨੂੰ ਆਜ਼ਾਦ ਕਰਾਉਣ ਵਾਸਤੇ ਖਾਲਸਾ ਸ਼ਹੀਦ ਹੁੰਦਾ ਰਿਹਾ, ਜਿੱਥੇ ਗੁਰਦੁਆਰੇ ਆਜ਼ਾਦ ਕਰਾਏ ਉੱਥੇ ਹਿੰਦੁਸਤਾਨ ਨੂੰ ਵੀ ਆਜ਼ਾਦ ਕਰਾਇਆ। ਜਦੋਂ ਹਿੰਦੁਸਤਾਨ ਆਜ਼ਾਦ ਹੋ ਗਿਆ ਸਤਿ ਸੰਗਤ ਜੀ, ਸਿੱਖ ਧਰਮ ਨੂੰ ਖਤਮ ਕਰਨ ਵਾਸਤੇ ਫਿਰ RSS ਜਾਂ ਹਿੰਦੁਸਤਾਨ ਦੀਆਂ ਏਜੰਸੀਆਂ ਕਾਮਯਾਬ ਹੋ ਗਈਆਂ, ਕਿਉਂਕਿ ਬ੍ਰਿਟਿਸ਼ ਸਰਕਾਰ ਜਿਹੜੀ ਹੈਗੀ ਆ ਪਲਾਨ ਜਵਾਹਰ ਲਾਲ ਨਹਿਰੂ ਨੂੰ ਦੇ ਗਈ ਸੀ ਕਿ ਤੁਸੀਂ ਸਭ ਤੋਂ ਵੱਧ ਸੁਚੇਤ ਸਿੱਖ ਕੌਮ ਤੋਂ ਰਹਿਣਾ, ਕਿਉਂਕਿ ਇਹ ਸਿੱਖ ਕੌਮ ਹੀ ਹੈ ਜਿਹੜੀ ਤੁਹਾਨੂੰ ਕੰਫਰੰਟ ਕਰ ਸਕਦੀ ਹੈ। ਔਰ ਉਹਦੇ ਲਈ ਉਹਨਾਂ ਨੇ ਕੀਤਾ ਕੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤ ਨੂੰ ਸੱਟ ਮਾਰਨ ਵਾਸਤੇ ਦੇਹਧਾਰੀ ਗੁਰੂਆਂ ਦਾ ਕੰਸੈਪਟ ਪੰਜਾਬ ਦੇ ਅੰਦਰ ਤੋਰਿਆ ਹੋਇਆ। ਅੱਜ ਆਪਾਂ ਦੇਖ ਸਕਦੇ ਹਾਂ, ਰਾਧਾ ਸਵਾਮੀ ਹੋ ਗਏ, ਨਰਕਧਾਰੀ ਹੋ ਗਏ, ਇੱਕਾ ਸਰਸੇਵਾਲਾ ਹੋ ਗਿਆ, ਨੂਰ ਮਹਿਲੀਆ ਹੋ ਗਿਆ, ਹੋਰ ਕਈ ਪਖੰਡੀ ਬਾਬੇ ਜਿਹੜੇ ਆ ਉੱਥੇ ਬਿਠਾ ਦਿੱਤੇ ਨੇ।
ਤਾਂ ਕਿ ਭੋਲੀ ਭਾਲੀ ਸਿੱਖ ਕੌਮ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਹਟ ਕੇ ਅਤੇ ਜਿਹੜਾ ਹੈਗਾ ਉਹਨਾਂ ਮਗਰ ਲੱਗੇ ਔਰ ਇਹਨਾਂ ਗੱਲਾਂ ਦੇ ਨਾਲ ਸਾਡੀ ਸਿੱਖ ਕੌਮ ਦਾ ਬਹੁਤ ਨੁਕਸਾਨ ਹੋਇਆ ਔਰ ਅੱਜ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਾਬਜ਼ ਹੈ ਅਤੇ ਹੁਣ ਤਾਂ ਸਿੱਖ ਜਿੱਦਾਂ ਭਾਈ ਸਾਹਿਬ ਨੇ ਕਿਹਾ ਦਾੜੀਆਂ ਲੰਬੀਆਂ ਲੰਬੀਆਂ ਨੇ ਪਰ ਉਹਨਾਂ ਜਿਹੜੀ ਰੂਹ ਹੈ ਉਹ ਮਹੰਤ ਨਾਰਾਇਣ ਦਾਸ ਦੀ ਹੋਈ ਹੈ। ਅੱਜ ਪ੍ਰਕਾਸ਼ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੈ ਅਤੇ ਪ੍ਰਕਾਸ਼ ਸਿੰਘ ਬਾਦਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਹੈ ਅਤੇ ਅਕਾਲ ਤਖ਼ਤ ਦਾ ਜਥੇਦਾਰ ਵੀ ਉਹੀ ਹੈ ਅਤੇ ਚੀਫ ਮਿਨਿਸਟਰ ਵੀ ਉਹੀ ਹੈ। ਜੋ ਪ੍ਰਕਾਸ਼ ਸਿੰਘ ਬਾਦਲ ਨੇ ਕਹਿਣਾ ਉਹੀ ਉੱਥੇ ਹੋਣਾ ਕਿਉਂਕਿ RSS ਨੇ ਇੱਕ ਐਸਾ ਸਿੱਖ ਪੰਜਾਬ ਨੂੰ ਦਿੱਤਾ ਹੋਇਆ ਹੈ ਜਿਹੜਾ ਉਹਨਾਂ ਲਈ ਬਹੁਤ ਵਧੀਆ ਕੰਮ ਕਰ ਰਿਹਾ। ਅੱਜ ਪੰਜਾਬ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਸਿੱਖ ਲੇਵਾ ਨੌਜਵਾਨ ਨਸ਼ਿਆਂ ਮਗਰ ਇਹਨਾਂ ਨੇ ਆਪ ਧੱਕੇ ਆ, ਨਸ਼ਾ ਵੇਚਦੇ ਆ, ਉੱਥੇ ਡਰੱਗ ਚੱਲਦੀ ਹੈ। ਸੋ ਸਤਿਸੰਗ ਜੀ ਆਪਾਂ ਨੇ ਆਪਣੇ ਸੁਚੇਤ ਹੋਣਾ, ਡਾਕਟਰ ਸਾਹਿਬ ਆਏ ਨੇ, ਡਾਕਟਰ ਅਮਰਜੀਤ ਸਿੰਘ ਜੀ ਸਾਡੇ ਸਤਿਕਾਰਯੋਗ ਜੀ, ਉਹਨਾਂ ਤੁਸੀਂ ਬਹੁਤ ਕੁਛ ਸਿੱਖਿਆ, ਆਪ ਜੀ ਨੂੰ ਬਹੁਤ ਵਧੀਆ ਸੰਖਿਆ ਡਿਟੇਲ ਦੇ ਵਿੱਚ ਉਹ ਸਾਰਾ ਕੁਝ ਦੱਸਣਗੇ। ਸੋ ਦਾਸ ਦੀ ਇੰਨੀ ਕੁ ਬੇਨਤੀ ਕਬੂਲ ਕਰਨੀ, ਭੁੱਲਾਂ ਚੁੱਕਾਂ ਦੀ ਖਿਮਾ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ ਹਰਮਿੰਦਰ ਸਿੰਘ ਜੀ ਸੁਮਾਣਾ, ਉਹਨਾਂ ਨੇ ਆਪਣੇ ਵਿਚਾਰ ਜਿਹੜੇ ਆ ਤੁਹਾਨੂੰ ਦੱਸੇ ਨੇ। ਇੱਕ ਵਾਰ ਮੈਂ ਫਿਰ ਦੱਸਦਾ ਕਿ ਇਹ ਪ੍ਰੋਗਰਾਮ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹ ਉਲੀਕਿਆ ਗਿਆ ਕਿ ਸਿੱਖਾਂ ਦੇ ਜਿਹੜੇ ਧਾਰਮਿਕ ਮਸਲੇ ਆ ਜਾਂ ਜਿਹੜਾ ਨਨਕਾਣਾ ਸਾਹਿਬ ਦਾ ਸਾਕਾ ਹੈ, ਕੀ ਸਵਾਲ ਸਾਡੇ ਅੱਗੇ ਇਹ ਖੜਾ ਹੁੰਦਾ ਕਿ ਕੀ ਨਰੈਣੂ ਮਰ ਗਿਆ ਜਾਂ ਅੱਜ ਵੀ ਜਿਉਂਦਾ ਹੈ, ਇੱਕੋ ਇੱਕ ਸਵਾਲ ਹੈ ਸਾਡੇ ਅੱਗੇ। ਸੋ ਇਹਦੇ 'ਤੇ ਅਸੀਂ ਫੋਕਸ ਕਰਾਂਗੇ ਅਤੇ ਸਾਡੇ ਇੱਕ ਵਾਰ ਮੈਂ ਫਿਰ ਜਿਹੜੇ ਸਾਡੇ ਮਹਿਮਾਨ ਬਾਹਰੋਂ ਆਏ ਨੇ ਉਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਡਾਕਟਰ ਪ੍ਰੀਤਪਾਲ ਸਿੰਘ ਜੀ ਕੋਆਰਡੀਨੇਟਰ AGPC ਅਤੇ ਪ੍ਰਧਾਨ AGPC ਸਰਦਾਰ ਜਸਵੰਤ ਸਿੰਘ ਜੀ ਹੋਠੀ, ਉਹ ਵੀ ਪਹੁੰਚੇ ਨੇ, ਉਹਨਾਂ ਦਾ ਵੀ ਧੰਨਵਾਦ। ਅਤੇ ਮੈਂ ਉਹਨਾਂ ਦਾ ਆਪਣੇ ਕਮਿਸ਼ਨਰੀ ਜਥੇ ਭਾਈ ਸੁਖਚੈਨ ਸਿੰਘ ਜੀ, ਭਾਈ ਮਨਜੀਤ ਸਿੰਘ ਜੀ, ਭਾਈ ਗੁਰਪ੍ਰੀਤ ਸਿੰਘ ਜੀ, ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ। ਅਤੇ ਜਿਵੇਂ ਕਹਿੰਦਾ ਅਤੇ ਅਗਲੇ ਸਾਡੇ ਬੁਲਾਰੇ ਨੇ ਭਾਈ ਪਰਮਜੀਤ ਸਿੰਘ ਜੀ ਜਿਹੜੇ ਸਿਆਟਲ ਤੋਂ ਆਏ ਨੇ ਅਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸਿਆਟਲ ਯੂਨਿਟ ਦੇ ਪ੍ਰਧਾਨ ਵੀ ਨੇ। ਅਤੇ ਇੱਕ ਚੀਜ਼ ਦਾ ਮੈਂ ਪੜ੍ਹਦਾ ਨਾਂ ਰੱਖਾਂ, ਇਹ ਮੇਰੇ ਛੋਟੇ ਬ੍ਰਦਰ ਵੀ ਨੇ ਅਤੇ ਉਹਨਾਂ ਨੂੰ ਜੀਆਂ ਕਹਿੰਦੇ ਅਤੇ ਉਹ ਕੁਛ ਮਿੰਟਾਂ ਦੇ ਲਈ ਆਪਣੇ ਵਿਚਾਰ ਜਿਹੜੇ ਤੁਹਾਡੇ ਨਾਲ ਸਾਂਝੇ ਕਰਨਗੇ। ਅਤੇ ਉੱਥੋਂ ਜਿਹੜਾ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਉਹਦੇ 'ਚ ਲਗਾਤਾਰ ਮੁੱਖ ਸੇਵਾਦਾਰ ਦੀ ਸੇਵਾ ਵੀ ਕਰਦੇ ਰਹੇ ਨੇ। ਸੋ ਜੀ ਆਨ ਜੇ ਸੋ ਚੰਦਾ ਉਗਵੇ ਸੂਰਜ ਚੜ੍ਹੇ ਹਜ਼ਾਰ ਇਤੇ ਚਾਨਣ ਹੁੰਦੇ ਹੈ ਗੁਰਬਿੰਦ ਕੌਰ ਅੰਧਾਰ। ਸਤਿਗੁਰਾਂ ਦੀ ਨਿੱਘੀ ਗੋਦ ਅੰਦਰ ਸਜ ਬੈਠੀ ਗੁਰੂ ਲਾਡਲੀ ਸਾਧ ਸੰਗਤ ਜੀਓ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦਾ ਕੋਟਾਨ ਕੋਟ ਧੰਨਵਾਦ ਹੈ ਜਿਨ੍ਹਾਂ ਨੇ ਇਹ ਸਾਡੇ ਵੀਰਾਂ ਨੂੰ, ਪ੍ਰਬੰਧਕ ਕਮੇਟੀ ਨੂੰ ਇਹ ਉਪਰਾਲਾ ਕਰਨ ਦਾ, ਇਹ ਉੱਦਮ ਕਰਨ ਦਾ ਬਲ ਬਖਸ਼ਿਆ, ਕਿਉਂਕਿ ਮਾਰਸ਼ਲ ਕੌਮਾਂ ਦੇ ਲਈ ਬਹੁਤ ਜ਼ਰੂਰੀ ਹੁੰਦਾ ਆਪਣੇ ਧਰਮ ਨੂੰ ਔਰ ਆਪਣੇ ਇਤਿਹਾਸ ਨੂੰ ਸਟੱਡੀ ਕਰਨਾ, ਕਿਉਂਕਿ ਜੇ ਬੀਤੇ ਨੂੰ ਨਾ ਵਿਚਾਰੀਏ ਅਗਲਾ ਪ੍ਰੋਗਰਾਮ ਨਹੀਂ ਬਣਦਾ। ਤੋ ਇਸ ਕਰਕੇ ਸਮੁੱਚੀ ਸੰਗਤ, ਪ੍ਰਬੰਧਕ ਕਮੇਟੀ ਔਰ ਜੋ ਗੁਰਦੁਆਰਾ ਸਾਹਿਬ ਜੀ ਦੇ ਵਜ਼ੀਰ ਨੇ ਗੁਰਮੁਖ ਪਿਆਰੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਤੋ ਜਿੱਥੋਂ ਤੱਕ ਅੱਜ ਦੇ ਨਨਕਾਣਾ ਸਾਹਿਬ ਦੇ ਸਾਕੇ ਦਾ ਸੰਬੰਧ ਹੈ, ਮੈਂ ਸਮਝਦਾ ਕਿ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਤੋਂ ਬਾਅਦ ਜਦੋਂ ਬ੍ਰਿਟਿਸ਼ ਗੋਰਿਆਂ ਨੇ ਪ੍ਰਬੰਧ ਸੰਭਾਲਿਆ ਹਿੰਦੁਸਤਾਨ ਦਾ, ਉਹਨਾਂ ਦਾ ਪਹਿਲਾ ਉਪਰਾਲਾ ਇਹ ਸੀਗਾ ਵੀ ਵੱਡੇ ਗੁਰਦੁਆਰਾ ਸਾਹਿਬਾਨ, ਜੋ ਇਤਿਹਾਸਿਕ ਗੁਰਦੁਆਰਾ ਸਾਹਿਬਾਨ ਨੇ, ਜੋ ਧਾਰਮਿਕ ਬਾਡੀ ਸਾਡੀ ਸਿੱਖਾਂ ਦੀ, ਇਹਦੇ 'ਤੇ ਕੰਟਰੋਲ ਕੀਤਾ ਜਾਵੇ। ਇਸੇ ਤਹਿਤ ਹੀ ਉਹਨਾਂ ਨੇ ਮਹੰਤਾਂ ਨੂੰ ਸਰਬਰਾ ਬਣਾਇਆ ਗੁਰਦੁਆਰਾ ਸਾਹਿਬਾਨਾਂ ਦੇ, ਔਰ ਇਸੇ ਤਹਿਤ ਹੀ ਨਸ਼ਿਆਂ ਦਾ ਜ਼ੋਰ ਵਧਿਆ, ਔਰ ਇਸੇ ਤਹਿਤ ਹੀ ਖੂਨ ਖਰਾਬਾ ਵਧਿਆ। ਖੂਨ ਖਰਾਬਾ ਸਾਡੇ ਲਈ ਕੋਈ ਪਹਿਲੀ ਵਾਰੀ ਨਹੀਂ ਸੀ ਹੋਇਆ, ਉਸ ਤੋਂ ਪਹਿਲਾਂ ਇੱਕ ਦੁਸ਼ਮਣ ਜਿਹੜਾ ਸਾਡਾ ਮੁਗਲ, ਉਸ ਨੇ ਬਹੁਤ ਬਰੀਕੀ ਨਾਲ ਪਰਖਿਆ ਸਾਨੂੰ, ਪਰ ਉਹ ਇਤਿਹਾਸ ਦੇ ਪੰਨੇ ਨੇ ਜਿਹੜਾ ਸਮਾਂ ਇਜਾਜ਼ਤ ਨਹੀਂ ਦਿੰਦਾ ਕਿ ਉਹਨਾਂ 'ਤੇ ਵਿਚਾਰ ਕਰੀਏ,
ਇੰਨਾ ਹੀ ਆਪਾਂ ਅਰਦਾਸ ਧਿਆਨ ਨਾਲ ਸੁਣ ਲਈਏ ਅਤੇ ਮੇਰਾ ਖਿਆਲ ਹੈ ਕਿ ਸਾਨੂੰ ਸਮਝ ਆਉਂਦੀ ਹੈ ਕਿ ਇਹਨਾਂ ਸਾਡੀਆਂ ਮਾਤਾਵਾਂ ਨੇ ਭੈਣਾਂ ਨੇ ਕਿਵੇਂ ਬੱਚਿਆਂ ਦੇ ਟੋਟੇ ਕਰਵਾ ਕੇ ਗਲਾਂ ਦੇ ਅੰਦਰ ਹਾਰ ਪੁਆਏ ਨੇ। ਇਹ ਮਾਰਸ਼ਲ ਕੌਮਾਂ ਦਾ ਇਤਿਹਾਸ ਹੁੰਦਾ। ਕੌਮਾਂ ਬਹੁਤ ਨੇ, ਇੱਕ ਤਕਰੀਬਨ 7.25 ਅਰਬ ਆਬਾਦੀ ਹੋ ਗਈ ਹੈ ਪੂਰੇ ਸੰਸਾਰ ਦੀ, 192 ਕੰਟਰੀ ਦੀ। ਲੇਕਿਨ ਮਾਰਸ਼ਲ ਕੌਮਾਂ ਸਿਰਫ ਦੋ ਹੀ ਹੋਈਆਂ ਨੇ ਏਡੀ ਵੱਡੀ ਆਬਾਦੀ ਦੇ ਅੰਦਰ, ਜਿਹਦੇ 'ਚ ਇੱਕ ਸਿੱਖ ਕੌਮ ਵੀ ਹੈ। ਤੋ ਮੈਂ ਸਮਝਦਾ ਕਿ ਇਹਨਾਂ ਇਤਿਹਾਸ ਦੇ ਪੰਨਿਆਂ ਨੂੰ ਜਿੱਥੇ ਖੁਦ ਸਮਝਣ ਦੀ ਲੋੜ ਆ, ਉੱਥੇ ਸਾਡੀ ਅਗਲੀ ਜੋ ਜਨਰੇਸ਼ਨ ਆ, ਯੂਥ ਹੈ, ਉਹਨੂੰ ਸਮਝਾਉਣ ਦੀ ਬਹੁਤ ਵੱਡੀ ਲੋੜ ਹੈ। ਕਿਉਂਕਿ ਦੁਸ਼ਮਣ ਉਦੋਂ ਹੀ ਭਾਰੂ ਹੁੰਦਾ ਜਦੋਂ ਅਸੀਂ ਕਮਜ਼ੋਰ ਹੁੰਦੇ ਹਾਂ, ਅਤੇ ਕਮਜ਼ੋਰ ਅਸੀਂ ਖੁਰਾਕ ਕਰਕੇ ਨਹੀਂ ਹੁੰਦੇ, ਕਮਜ਼ੋਰ ਰੂਹਾਨੀਅਤ ਦੇ ਪੱਖੋਂ ਹੁੰਦੇ ਹਾਂ। ਜਦੋਂ ਅਸੀਂ ਨਿਤਨੇ ਨਾਲੋਂ ਟੁੱਟਦੇ ਹਾਂ, ਜਦੋਂ ਗੁਰਬਾਣੀ ਨਾਲੋਂ ਟੁੱਟਦੇ ਹਾਂ, ਤੋ ਇਸ ਕਰਕੇ ਸਮਾਂ ਸੀਮਿਤ ਹੈ। ਡਾਕਟਰ ਸਾਹਿਬ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ ਹੈ ਹੋਰ ਸਾਰੇ, ਡਾਕਟਰ ਪ੍ਰਿਤਪਾਲ ਸਿੰਘ ਜੀ, ਡਾਕਟਰ ਅਮਰਜੀਤ ਸਿੰਘ ਜੀ, ਜਸਵੰਤ ਸਿੰਘ ਜੀ ਹੋਠੀ, ਸਮੁੱਚੀ ਟੀਮ ਜਿਹੜੀ ਹੈ ਉਹ ਪਹੁੰਚੀ ਇੱਥੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅਤੇ ਸਾਕੇ ਜਿਹੜੇ ਨੇ 1911 ਦਾ, 1919 ਦਾ ਜਲ੍ਹਿਆਂਵਾਲੇ ਬਾਗ ਦਾ, ਅਤੇ 1920-21 ਅਤੇ 1925 ਦੇ ਵਿੱਚ ਫਿਰ ਜਾ ਕੇ ਸ਼੍ਰੋਮਣੀ ਕਮੇਟੀ ਬਣੀ ਹੈ। ਅਤੇ ਮੈਂ ਸਮਝਦਾ ਕਿ ਡਾਕਟਰ ਸਾਹਿਬ ਸਾਰਾ ਕੁਝ ਕਵਰ ਕਰਨਗੇ ਔਰ ਤੁਹਾਨੂੰ ਡਿਟੇਲ ਦੇ ਵਿੱਚ ਸਾਰਾ ਕੁਝ ਸਮਝਾਉਣਗੇ। ਤੋ ਇੱਕ ਵਾਰ ਫਿਰ ਸਮੁੱਚੀਆਂ ਸੰਗਤਾਂ ਨੂੰ ਬਹੁਤ ਬਹੁਤ ਧੰਨਵਾਦ, ਅਤੇ ਹੋਈ ਕਿਸੇ ਵੀ ਭੁੱਲ ਚੁੱਕ ਲਈ ਖਿਮਾ ਦੀ ਜਾਚਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਪਰਮਜੀਤ ਸਿੰਘ ਜੀ, ਬਹੁਤ ਬਹੁਤ ਧੰਨਵਾਦ। ਅਤੇ ਇੱਕ ਗੱਲ ਮੈਂ ਜ਼ਰੂਰ ਕਹਿਣੀ ਚਾਹਾਂਗਾ ਕਿ ਜਿਸ ਤਰ੍ਹਾਂ ਦੇ ਹਾਲਾਤ ਅੱਜ ਸਿੱਖ ਕੌਮ ਦੇ ਬਣੇ ਹੋਏ ਨੇ, ਜੇ ਅਸੀਂ ਅੱਜ ਵੀ ਨਾ ਜਾਗੇ, ਜਾਗਣ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਸਵੇਰੇ 4 ਵਜੇ ਉੱਠੇ ਹਾਂ ਕਿ ਸਵੇਰੇ 8 ਵਜੇ ਉੱਠੇ ਹਾਂ। ਜੇ ਅਸੀਂ ਅਲਰਟ ਨਾ ਹੋਏ, ਜੇ ਅਸੀਂ ਕੌਂਸ਼ੀਅਸ ਨਾ ਹੋਏ, ਜੇ ਅਸੀਂ ਅੱਜ ਇਹ ਗੱਲ ਨੂੰ ਨਾ ਵਿਚਾਰਿਆ ਕਿ ਸਾਡੇ ਨਾਲ ਧਾਰਮਿਕ ਤੌਰ 'ਤੇ ਕੀ ਹੋ ਰਿਹਾ ਹੈ, ਜੇ ਅਸੀਂ ਧਾਰਮਿਕ ਤੌਰ 'ਤੇ ਏਕਤਾ ਨਾ ਕੀਤੀ, ਜੇ ਅਸੀਂ ਸਿਰਫ ਮਰਯਾਦਾ ਅਤੇ ਹੋਰ ਜਿਹੜੇ ਧਾਰਮਿਕ ਇਸ਼ੂ ਖੜ੍ਹੇ ਕੀਤੇ ਗਏ ਨੇ ਸਾਡੇ 'ਚ, ਉਹਨਾਂ ਨੂੰ ਲੈ ਕੇ ਅਸੀਂ ਲੜਾਈਆਂ ਭੜੀਆਂ ਫਸੇ ਰਹੇ, ਤਾਂ ਸਿੱਖ ਕੌਮ ਦਾ ਬਹੁਤ ਵੱਡਾ ਨੁਕਸਾਨ ਹੋਣ ਦੇ ਸ਼ੰਕੇ ਜਿਹੜੇ ਸਾਡੇ ਸਾਹਮਣੇ ਖੜ੍ਹੇ ਆ। ਸੋ ਮੈਂ ਇਹਦੇ ਨਾਲ ਨਾਲ ਬੇਨਤੀ ਵੀ ਜ਼ਰੂਰ ਕਰਾਂਗਾ ਜਿੱਥੇ ਜਿੱਥੇ ਵੀ ਸਾਡੀ ਆਵਾਜ਼ ਜਾਂਦੀ ਹੈ ਕਿ ਸਿੱਖ ਭਰਾਵਾਂ ਨੂੰ, ਸਿੱਖ ਪਰਿਵਾਰਾਂ ਨੂੰ, ਕਿ ਘੱਟੋ ਘੱਟ ਆਪਣੇ ਬੱਚਿਆਂ ਨੂੰ ਸਿੱਖ ਇਤਿਹਾਸ ਦੱਸ ਕੇ, ਗੁਰਬਾਣੀ ਦਾ ਕੁਝ ਥੋੜ੍ਹਾ ਬਹੁਤਾ ਰੈਫਰੈਂਸ ਦੇ ਕੇ ਉਹਨਾਂ ਨੂੰ ਘੱਟੋ ਘੱਟ ਕੇਸਾਧਾਰੀ ਬਣਨ ਲਈ ਜ਼ਰੂਰ ਪ੍ਰੇਰੋ। ਕਿਉਂਕਿ ਸਾਨੂੰ ਕਿਤੇ ਜਾ ਕੇ ਇਹ ਨਾ ਦੱਸਣਾ ਪਵੇ ਕਿ ਅਸੀਂ ਸਿੱਖ ਹਾਂ, ਅਸੀਂ ਗੁਰੂ 10ਵੇਂ ਪਾਤਸ਼ਾਹ ਦੇ ਨਾਲ 9ਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ ਜੁੜੀਆਂ ਹੋਈਆਂ ਬਹੁਤ ਸਾਰੀਆਂ ਸਾਖੀਆਂ ਨੇ ਜਿਹੜੀਆਂ ਅਸੀਂ ਰੋਜ਼ ਸੁਣਦੇ ਹਾਂ ਸਟੇਜਾਂ ਤੋਂ। ਅਤੇ ਜੇ ਗੁਰੂ ਨੇ ਇੱਕ ਖਾਲਸਾ ਨਿਆਰਾ ਇੱਕ ਕੌਮ ਤਿਆਰ ਕੀਤੀ ਸੀ, ਤਾਂ ਅਸੀਂ ਉਹਨੂੰ ਨਿਆਰਾ ਹੀ ਰਹਿਣ ਦਈਏ, ਉਹਨੂੰ ਕਿਸੇ ਹੋਰ ਰਲਗੱਡ ਨਾ ਕਰੀਏ। ਸੋ ਬੇਨਤੀ ਕਰਾਂਗਾ ਸਰਦਾਰ ਜਸਵੰਤ ਸਿੰਘ ਜੀ ਹੋਠੀ, ਜਿਹੜੇ ਅਮੈਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਨੇ, ਸੋ ਉਹ ਥੋੜ੍ਹੇ ਮਿੰਟਾਂ ਲਈ ਆਪ ਜੀ ਨਾਲ ਵਿਚਾਰ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਮੈਂ ਬੇਨਤੀ ਕਰਾਂਗਾ ਡਾਕਟਰ ਅਮਰਜੀਤ ਸਿੰਘ ਜੀ, ਉਹ ਤੁਹਾਡੇ ਨਾਲ ਵਿਚਾਰ ਜਿਹੜੇ ਸਾਂਝੇ ਕਰਨਗੇ। ਹੋਰ ਵੀ ਬੁਲਾਰੇ ਸਾਡੇ ਬਾਹਰੋਂ ਆਏ ਨੇ, ਸਾਰਿਆਂ ਨੇ ਆਪਣੀ ਹਾਜ਼ਰੀ ਭਰਨੀ ਹੈ। ਅਤੇ ਜੇ ਸ਼ਹੀਦ ਪਰਿਵਾਰ ਜਿਨ੍ਹਾਂ ਨੂੰ ਬੇਨਤੀ ਕੀਤੀ ਗਈ ਸੀ, ਅਤੇ ਜੇ ਭਾਈ ਬਲਵਿੰਦਰ ਸਿੰਘ ਜੀ ਪਹੁੰਚ ਚੁੱਕੇ ਨੇ, ਤਾਂ ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਇੱਕ ਵਾਰ ਮੈਨੂੰ ਸਟੇਜ ਦੇ ਪਿੱਛੇ ਆ ਕੇ ਜ਼ਰੂਰ ਮਿਲ ਲੈਣ। ਸੋ ਮੈਨੂੰ ਪੂਰਾ ਉਹ ਵੇਰਵਾ ਜਿਹੜਾ ਉਹ ਚਾਹੀਦਾ ਸ਼ਹੀਦ ਪਰਿਵਾਰਾਂ ਦਾ। ਸੋ ਉਹਦੇ ਨਾਲ ਜਿਹੜਾ ਬਾਕੀ ਜਿਹੜੇ ਪਰਿਵਾਰ ਸਾਡੇ ਆਏ ਨੇ ਬਾਹਰੋਂ, ਸਾਡੇ ਸਟੇਟ ਦੇ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਕੁਲਜੀਤ ਸਿੰਘ ਨੇ, ਜਿਹੜ ਉਹ ਵੀ ਪਹੁੰਚ ਗਏ ਨੇ, ਉਹਨਾਂ ਦੇ ਨਾਲ ਭਾਈ ਦਵਿੰਦਰ ਸਿੰਘ ਜੀ, ਹੋਰ ਉਹਨਾਂ ਦੇ ਸੱਜਣ ਜਿਹੜੇ ਆ ਉਹ ਪਹੁੰਚੇ ਨੇ, ਉਹਨਾਂ ਨੂੰ ਵੀ ਜੀ ਆਇਆਂ। ਅਤੇ ਭਾਈ ਜਸਵੰਤ ਸਿੰਘ ਜੀ, ਹੁਣ ਚੰਦ ਮਿੰਟਾਂ 'ਚ ਆਪਣੇ ਜਿਹੜੇ ਵਿਚਾਰ ਹੈ ਅੱਜ ਦੇ ਧਾਰਮਿਕ ਹਾਲਾਤ ਕੀ ਨੇ, ਉਸ ਵੇਲੇ ਦੇ ਜਿਹੜੇ ਹਾਲਾਤ ਸੀ ਉਹ ਵੀ ਅਸੀਂ ਵਿਚਾਰ ਕਰ ਰਹੇ ਹਾਂ, ਅਤੇ ਉਹਦੇ ਤੁਹਾਡੇ ਵਿਚਾਰ ਸਾਂਝੇ ਕਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਹਜ਼ੂਰ ਵਿੱਚ ਜੁੜ ਬੈਠੀ ਗੁਰੂ ਰੂਪ ਗੁਰੂ ਮੇਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ
ਸ਼ੁਕਰਾਨਾ ਕਰੀਏ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਨਿੱਕੀ ਗੋਦ ਦੇ ਵਿੱਚ ਬੈਠ ਕੇ ਇੱਥੋਂ ਦੇ ਪ੍ਰਬੰਧਕ ਵੀਰਾਂ ਨੂੰ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੀਰਾਂ ਨੂੰ ਇਹ ਮੌਕਾ ਬਖਸ਼ਿਆ ਹੈ ਕਿ ਉਹਨਾਂ ਆਪਣੇ ਪੁਰਾਤਨ ਸ਼ਹੀਦਾਂ ਨੂੰ ਯਾਦ ਕੀਤਾ ਜਾਵੇ। ਜਿਹੜੀ ਸਾਡੀ ਅੱਜ ਦੀ ਸਮੱਸਿਆ ਹੈ, ਉਸ ਸਮੇਂ ਦੇ ਵਿੱਚ ਵੀ ਇਹੋ ਜਿਹੀ ਸਮੱਸਿਆ ਸੀ ਕਿ ਜੋ ਸਾਡੇ ਗੁਰੂ ਸਾਹਿਬ ਜੀ ਦੇ ਸੁਨਹਿਰੀ ਅਸੂਲ ਨੇ, ਜਿਹੜੇ ਗੁਰੂ ਸਾਹਿਬਾਨਾਂ ਨੇ ਆਪਣਾ ਪਰਿਵਾਰ ਸਰਬੰਸ਼ ਵਾਰ ਕੇ ਇਸ ਸੱਚਾਈ ਨੂੰ ਸੰਗਤਾਂ ਦੇ ਸਾਹਮਣੇ ਲਿਆਉਣ ਦੀ ਕੋਸ਼ਿਸ਼ ਕੀਤੀ ਔਰ ਆਪਣੇ ਪਰਿਵਾਰਾਂ ਦੇ ਪਰਿਵਾਰ ਗੁਰ ਇਤਿਹਾਸ ਪੜ੍ਹ ਲਈਏ, ਸਿੱਖ ਇਤਿਹਾਸ ਪੜ੍ਹ ਲਈਏ, ਉਹਨਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ। ਅਗਰ ਅਸੀਂ ਵੀ ਇਹ ਆਪਣਾ ਫਰਜ਼ ਸਮਝਦੇ ਹਾਂ ਕਿ ਸਾਡੇ 'ਤੇ ਗੁਰੂ ਮਹਾਰਾਜ ਨੇ ਬਹੁਤ ਬਖਸ਼ਿਸ਼ ਕੀਤੀ ਹੈ ਕਿ ਸਿੱਖਾਂ ਦੇ ਘਰ ਜਨਮ ਲਿਆ ਹੈ, ਅਤੇ ਜਦੋਂ ਉਹਨਾਂ ਪੁਰਾਤਨ ਸਿੱਖਾਂ ਦਾ ਇਤਿਹਾਸ ਪੜ੍ਹਦੇ ਹਾਂ, ਕਿਤੇ ਨਾ ਕਿਤੇ ਦੋ ਚਾਰ ਸਫੇ ਇਤਿਹਾਸ ਦੇ ਪੜ੍ਹਨ ਤੋਂ ਬਾਅਦ ਸਾਡੇ ਮਨ ਦੇ ਵਿੱਚ ਵੀ ਇਹ ਕਦੇ ਨਾ ਕਦੇ ਆਉਂਦਾ ਹੈ ਕਿ ਸਾਡੀ ਡਿਊਟੀ ਜਿਹੜੀ ਹੈ ਉਹ ਇਤਿਹਾਸ ਪੜ੍ਹਨ ਤੱਕ ਸੁਣਨ ਤੱਕ ਹੀ ਸੀਮਿਤ ਹੈ, ਜਾਂ ਉਸ ਇਤਿਹਾਸ ਨੂੰ ਅੱਗੇ ਤੋਰਨ ਲਈ ਵੀ ਅਸੀਂ ਆਪਣਾ ਬਣਦਾ ਜਿਹੜਾ ਫਰਜ਼ ਹੈ ਉਹ ਅਦਾ ਕਰਨਾ ਹੈ। ਗੁਰੂ ਮਹਾਰਾਜ ਦਾ ਫਰਮਾਨ ਹੈ ਕਿ ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁੱਖ ਹੋਏ, ਜੇ ਤੂੰ ਮੇਰਾ ਹੋ ਰਿਹਾ ਸਭ ਜਗ ਤੇਰਾ ਹੋਏ। ਸਿੱਖ ਕੌਮ ਦੇ ਮਹਾਨ ਜਰਨੈਲ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੇ ਟਕਸਾਲ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਸਵਾਰਿਆ, ਟਕਸਾਲ ਦੇ ਵਿੱਚ ਰਹਿ ਕੇ ਆਪਣੇ ਆਪ ਨੂੰ ਘੜਿਆ, ਔਰ ਜਦੋਂ ਉਹਨਾਂ ਨੂੰ ਇਹ ਮਹਿਸੂਸ ਹੋਇਆ ਕਿ ਉਹ ਕੌਮ ਜਿਹੜੀ ਬਾਕੀ ਕੌਮਾਂ ਦੀ ਇੱਜ਼ਤ ਦੀ ਰਾਖੀਦਾਰ ਸੀ, ਉਹਨਾਂ ਕੌਮਾਂ ਦੀਆਂ ਧੀਆਂ ਭੈਣਾਂ ਨੂੰ ਵਾਪਸ ਘਰੀ ਲਿਆਂਦਾ ਗਿਆ, ਅੱਜ ਉਸੇ ਕੌਮ ਦੀਆਂ ਜਿਹੜੀਆਂ ਧੀਆਂ ਭੈਣਾਂ ਨੇ ਉਹ ਬੇਪੱਤ ਹੋ ਰਹੀਆਂ ਨੇ ਔਰ ਸਿੱਖਾਂ ਨੂੰ ਜਲੀਲ ਕੀਤਾ ਜਾ ਰਿਹਾ ਹੈ। ਜਿੰਨੀਆਂ ਵੀ ਉਹਨਾਂ ਦੀਆਂ ਟੇਪਾਂ ਅਕਾਲ ਤਖਤ ਸਾਹਿਬ ਅਤੇ ਨਾਨਕ ਨਿਵਾਸ ਸਰਾਂ ਦੇ ਸਮੇਂ ਦੌਰਾਨ ਆਪ ਜੀ ਨੇ ਸਰਵਣ ਕੀਤੀਆਂ ਹੋਣਗੀਆਂ, ਅਤੇ ਉਹਨਾਂ ਦੇ ਜਿਹੜੇ ਸ਼ਬਦ ਹੁੰਦੇ ਸੀ ਬੜੇ ਸਿੱਧੇ ਸਾਧੇ ਅਤੇ ਟੁੰਬਣ ਵਾਲੇ ਸੀ ਕਿ ਤੁਸੀਂ ਗੁਲਾਮ ਕਿਵੇਂ ਹੋ, ਅਸੀਂ ਗੁਲਾਮੀ ਮਹਿਸੂਸ ਕਰਦੇ ਹਾਂ ਜਾਂ ਨਹੀਂ ਕਰਦੇ। ਉਸ ਉਪਦੇਸ਼ ਨੂੰ ਸੁਣ ਕੇ ਲੱਖਾਂ ਹੀ ਪ੍ਰਾਣੀਆਂ, ਬੀਬੀਆਂ, ਭੈਣਾਂ, ਬਜ਼ੁਰਗਾਂ, ਬੱਚਿਆਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ ਔਰ ਦੁਨੀਆਂ ਨੂੰ ਦੱਸ ਦਿੱਤਾ ਕਿ ਅੱਜ ਦਾ ਸਿੱਖ ਵੀ ਪੁਰਾਤਨ ਸਿੰਘਾਂ ਵਾਂਗ ਜਾਗਦਾ ਹੈ ਅਗਰ ਅਸੀਂ ਮਹਿਸੂਸ ਕਰੀਏ ਤਾਂ। ਇੱਕ ਨਰੈਣੂ ਦੀ ਗੱਲ ਛੱਡ ਦਈਏ, ਆਪ ਅੱਜ ਦੇ ਹਾਲਾਤ ਦੇਖੋ, ਉਹ ਦੇਸ਼ ਵਿੱਚ ਹੋਣ ਜਾਂ ਪ੍ਰਦੇਸ਼ ਦੇ ਵਿੱਚ ਹੋਣ, ਜਿਹੋ ਜਿਹਾ ਸਾਡੇ ਪ੍ਰਬੰਧਕੀ ਢਾਂਚਾ ਅੱਜ ਇੱਥੋਂ ਦੀ ਇਸ ਜਕੜ ਦੇ ਵਿੱਚ ਫਸਿਆ ਹੋਇਆ ਹੈ, ਕਿਤੇ ਕਿਤੇ ਜਿਹੜੀ ਹੈ ਉਹ ਆਸ ਦੀ ਕਿਰਨ ਦਿਖਾਈ ਦਿੰਦੀ ਹੈ ਕਿ ਇਹ ਗੁਰੂ ਘਰ ਸਾਡਾ ਉਹ ਪਲੇਟਫਾਰਮ ਹੈ, ਜੇ ਇਸ ਪਲੇਟਫਾਰਮ ਦੇ ਉੱਤੇ ਖੜ ਕੇ ਸਿੱਖ ਕੌਮ ਨੇ ਆਪਣੇ ਨਫੇ ਨੁਕਸਾਨ ਬਾਰੇ ਸੋਚਣਾ ਹੈ ਔਰ ਇੱਥੋਂ ਆਉਣ ਵਾਲੇ ਸਮੇਂ ਦੇ ਪ੍ਰੋਗਰਾਮ ਉਲੀਕਣੇ ਨੇ। ਪਰ ਅੱਜ ਹੋ ਕੀ ਰਿਹਾ ਹੈ, ਆਪ ਭਲੀ ਭਾਂਤ ਜਾਣੂ ਹੋ, ਜਿਵੇਂ ਗੁਰਸਿੱਖ ਪਹਿਲਾਂ ਕਹਿ ਰਹੇ ਸੀ ਕਿ ਗੁਰੂ ਘਰਾਂ ਦੀਆਂ ਬਿਲਡਿੰਗਾਂ ਜਿਹੜੀਆਂ ਬੜੀਆਂ ਆਲੀਸ਼ਾਨ ਨੇ, ਗੁੰਬਦ ਬੜੇ ਆਲੀਸ਼ਾਨ ਨੇ, ਨਗਰ ਕੀਰਤਨਾਂ ਦੀ ਸੰਖਿਆ ਜਿਹੜੀ ਹਜ਼ਾਰਾਂ ਤੋਂ ਲੱਖਾਂ ਤੱਕ ਵੱਧ ਕੇ ਚੱਲ ਗਈ, ਲੰਗਰਾਂ ਦੇ ਵਿੱਚ ਪਕਵਾਨਾਂ ਦਾ ਪਤਾ ਨਹੀਂ ਲੱਗਦਾ ਕਿਹੋ ਜਿਹੇ ਪਕਵਾਨ ਪੱਕ ਰਹੇ ਨੇ। ਪਰ ਇਹਨਾਂ ਸਾਰੀਆਂ ਚੀਜ਼ਾਂ ਨੂੰ ਕੋਖ ਕੇ ਦੇਖੀਏ ਤੇ ਐਂਡ ਇਹੀ ਨਿਕਲਦਾ ਹੈ ਕਿ ਅੱਜ ਅਸੀਂ ਆਪਣੀ ਜੁਦੀ
ਵੱਖਰੀ ਕੌਮ ਦਾ ਜਿਹੜਾ ਪ੍ਰਤੀਕ ਹੈ ਉਹ ਥਾਂ ਥਾਂ ਮੰਗਦੇ ਫਿਰਦੇ ਹਾਂ ਕਿ ਸਿੱਖ ਕੌਮ ਇੱਕ ਵੱਖਰੀ ਕੌਮ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਗੁਰਸਿੱਖਾਂ ਦਾ ਬੱਚਾ ਬੱਚੀ ਆਨੰਦ ਕਾਰਜ ਕਰਦੇ ਨੇ, ਪਰ ਲਿਖਾਉਣਾ ਹਿੰਦੂ ਮੈਰਿਜ ਐਕਟ ਹੀ ਪੈਂਦਾ ਹੈ। ਅੱਜ ਇਸੇ ਕੌਮ ਨੂੰ ਇਸ ਸਾਰੇ ਕੰਮ ਲਈ ਜਵਾਬਦੇਹ ਕਿਉਂ ਬਣਾਇਆ ਜਾ ਰਿਹਾ ਹੈ ਕਿ ਇੱਕੋ ਇੱਕ ਚੀਜ਼ ਹੈ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਜਿਨ੍ਹਾਂ ਦੀ ਸਿੱਖਿਆ ਅਸੀਂ ਪੜ੍ਹ ਕੇ ਆਪਣੇ ਜੀਵਨ ਨੂੰ ਬਣਾਉਣਾ ਸੀ, ਇਨਕਲਾਬੀ ਸੋਚ ਲਿਆਉਣੀ ਸੀ, ਔਰ ਸਾਡੇ ਗੁਰੂਆਂ ਨੇ ਐਡਾ ਪਰਉਪਕਾਰ ਕੀਤਾ ਕਿ ਜਾਤ ਪਾਤ ਤੋਂ ਉੱਪਰ ਉੱਠ ਕੇ ਹਰ ਇੱਕ ਉਸ ਨੀਵੀਂ ਜਾਤ ਨੂੰ ਕਹਿਣ ਵਾਲੇ ਉਸ ਵੇਲੇ ਦੇ ਜਿਹੜੇ ਹਾਕਮ ਸੀ ਉਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਗ੍ਹਾ ਦਿੱਤੀ। ਜਿੱਥੇ ਅਸੀਂ ਗੁਰੂਆਂ ਨੂੰ ਮੱਥਾ ਟੇਕਦੇ ਹਾਂ ਉੱਥੇ ਉਹਨਾਂ ਭਗਤਾਂ ਨੂੰ, ਸੰਤਾਂ ਮਹਾਂਪੁਰਸ਼ਾਂ ਨੂੰ ਵੀ ਮੱਥਾ ਟੇਕਦੇ ਹਾਂ। ਆਓ ਕੋਸ਼ਿਸ਼ ਕਰੀਏ ਇੱਕੋ ਹੀ ਫਰਜ਼ ਨੂੰ ਪਛਾਣੀਏ ਕਿ ਜਿੱਥੇ ਕਿਤੇ ਵੀ ਤੁਹਾਨੂੰ ਲੱਗਦਾ ਹੈ ਕਿ ਅੱਜ ਦਾ ਪ੍ਰੋਗਰਾਮ ਸਿੱਖੀ ਸਿਧਾਂਤਾਂ ਅਨੁਸਾਰ ਹੈ, ਸਾਡੇ ਗੁਰੂਆਂ ਦੇ ਸਿਧਾਂਤਾਂ ਦੇ ਲਈ ਮੇਲ ਖਾਂਦਾ ਪ੍ਰੋਗਰਾਮ ਹੈ, ਉਹ ਕੋਈ ਵੀਰ ਹੋਵੇ, ਜਥੇਬੰਦੀ ਹੋਵੇ, ਗੁਰੂ ਘਰ ਦੇ ਪ੍ਰਬੰਧਕ ਹੋਣ, ਇੰਨੀ ਕੋਸ਼ਿਸ਼ ਕਰਿਆ ਕਰੀਏ ਕਿ ਉਸ ਪ੍ਰੋਗਰਾਮ ਦੇ ਵਿੱਚ ਵੱਧ ਤੋਂ ਵੱਧ ਸ਼ਾਮਿਲ ਹੋਈਏ, ਉਹਨਾਂ ਵੀਰਾਂ ਭੈਣਾਂ ਬਜ਼ੁਰਗਾਂ ਦੀ ਵੱਧ ਤੋਂ ਵੱਧ ਮਦਦ ਕਰੀਏ। ਪਿਛਲੇ ਲੰਮੇ ਸਮੇਂ ਤੋਂ ਡਾਕਟਰ ਅਮਰਜੀਤ ਸਿੰਘ ਵਿਸ਼ਿੰਗਟਨ DC ਤੋਂ ਡਾਕਟਰ ਪ੍ਰਿਤਪਾਲ ਸਿੰਘ ਜੀ ਪਾਕਿਸਤਾਨ ਦੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਦਾ ਟੀਚਾ ਕਰਦੇ ਨੇ, ਸਟਾਕਟਨ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਹਮੇਸ਼ਾ ਹੀ ਪੰਥਕ ਪ੍ਰੋਗਰਾਮ ਲੀਕ ਕੇ ਉਹਨਾਂ ਗਦਰੀ ਬਾਬਿਆਂ ਦਾ ਸਬੂਤ ਦਿੱਤਾ ਹੈ। ਇਹੀ ਹੱਥ ਬੰਨ ਕੇ ਬੇਨਤੀ ਹੈ ਕਿ ਸਿਧਾਂਤ ਨੂੰ ਮੰਨਣ ਵਾਲੇ ਜਿਹੜੇ ਥੋੜ੍ਹੇ ਨੇ, ਇਹਨੂੰ ਤੋੜ ਮਰੋੜ ਕੇ ਪੇਸ਼ ਕਰਨ ਵਾਲਿਆਂ ਦੀ ਗਿਣਤੀ ਬਹੁਤ ਹੀ ਹੈ। ਹੈਨ ਬਿਰਲੇ ਨਾ ਹੀ ਕਣੇ ਫਲ ਫਕਰ ਸੰਸਾਰ। ਸਰਦਾਰ ਰੇਸ਼ਮ ਸਿੰਘ ਜੀ ਹੁਣਾਂ ਨਾਲ ਤਕਰੀਬਨ ਪਿਛਲੇ 30-32 ਸਾਲ ਤੋਂ ਇਹਨਾਂ ਨੂੰ ਦੇਖਦੇ ਆਏ ਹਾਂ, ਪਹਿਲਾਂ ਲਾਸ ਏਂਜਲਸ ਦੇ ਵਿੱਚ ਔਰ ਵੱਖ ਵੱਖ ਗੁਰੂ ਘਰਾਂ ਦੇ ਅਮੈਰੀਕਨ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਿਛਲੇ ਹਫ਼ਤੇ 2 ਹਫ਼ਤੇ ਪਹਿਲਾਂ ਪ੍ਰੋਗਰਾਮ ਲਿਖਿਆ ਗਿਆ ਗੁਰਦੁਆਰਾ ਸਿੰਘ ਸਭਾ ਮਲਪੀਟਸ ਵਿਖੇ। ਇਹਨਾਂ ਨੇ 5 ਗੁਰੂ ਘਰ ਜਿਹੜੇ LA ਦੇ ਸੀ ਉਹ ਲੈ ਕੇ ਉੱਥੇ ਹਾਜ਼ਰ ਹੋਏ, ਕਹਿਣ ਤੋਂ ਪਾਵੇ ਕਿ ਇਹੋ ਜਿਹੇ ਵੀਰ ਜਿਸ ਜਥੇਬੰਦੀ ਵਿੱਚ ਵੀ ਜਾਂਦੇ ਨੇ, ਬੜਾ ਲੰਮਾ ਸਮਾਂ ਇਹਨਾਂ ਨੇ ਸਿੱਖ ਯੂਥ ਅਮੈਰੀਕਾ ਸੇਵਾ ਕੀਤੀ, ਉੱਥੇ ਵੀ ਆਪਣੇ ਸਿਧਾਂਤ ਲਈ ਇਸ ਪੱਖ ਲਈ ਲੜਦੇ ਰਹੇ। ਪਿਛਲੇ ਕੁ ਸਮੇਂ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਇਹਨਾਂ ਨੇ ਜੁਆਇਨ ਕੀਤਾ, ਕਹਿਣ ਤੋਂ ਭਾਵ ਕੋਈ ਜਥੇਬੰਦੀ ਮਾੜੀ ਨਹੀਂ, ਪਰ ਉਹਦੇ ਵਿੱਚ ਰਹਿ ਕੇ ਸਿੱਖੀ ਸਿਧਾਂਤਾਂ 'ਤੇ ਪਹਿਰਾ ਦੇਣਾ ਸਾਡਾ ਸਭ ਦਾ ਫਰਜ਼ ਬਣਦਾ ਹੈ। ਸੋ ਇੰਨਾ ਕੁਛ ਆਖਦਿਆਂ ਹੋਇਆਂ, ਬੁਲਾਰੇ ਜ਼ਿਆਦੇ ਨੇ, ਹਰ ਇੱਕ ਨੇ ਆਪੋ ਆਪਣੇ ਜਿਹੜੇ ਵਿਚਾਰ ਆਪ ਜੀ ਦੇ ਨਾਲ ਸਾਂਝੇ ਕਰਨੇ ਨੇ, ਸਾਡੇ 'ਤੇ ਡਿਪੈਂਡ ਕਰਦਾ ਹੈ ਕਿ ਅਸੀਂ ਅੱਜ ਦੇ ਪ੍ਰੋਗਰਾਮ ਦੇ ਵਿੱਚੋਂ ਕੀ ਪ੍ਰਣ ਕਰਕੇ ਘਰ ਨੂੰ ਜਾ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਵਿਚਾਰਾਂ ਦਾ ਹੀ ਨਤੀਜਾ ਕੌਮ ਦੇ ਸਾਹਮਣੇ ਆਵੇਗਾ। ਬੋਲਦਿਆਂ ਇੱਕ ਨਹੀਂ ਅਨੇਕ ਗਲਤੀਆਂ ਹੋ ਜਾਂਦੀਆਂ ਨੇ, ਗੁਰੂ ਗ੍ਰੰਥ ਗੁਰੂ ਪੰਥ ਹਮੇਸ਼ਾ ਹੀ ਬਖਸ਼ਣਹਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਸਵੰਤ ਸਿੰਘ ਜੀ ਹੋਠੀ, ਉਹਨਾਂ ਦੇ ਤੁਸੀਂ ਵਿਚਾਰ ਸਰਵਣ ਕਰ ਰਹੇ ਸੀ, ਬਹੁਤ ਬਹੁਤ ਧੰਨਵਾਦ ਜੀ। ਜਿਵੇਂ ਸਾਡੇ ਜਿਹੜੇ ਪਹਿਲਾਂ ਵੀ ਬੇਨਤੀ ਕੀਤੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਸ਼ਹੀਦ ਬਾਬਾ ਦੀਪ ਸਿੰਘ ਜੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਪ੍ਰੋਗਰਾਮ ਲਿਖਿਆ ਗਿਆ, ਸਾਡੇ ਜਿਹੜੇ ਪਾਰਟੀ ਦੇ ਅਹੁਦੇਦਾਰ ਜਿਹੜੇ ਬਾਹਰੋਂ ਇੱਥੇ ਆਏ ਨੇ, ਮੈਂ ਉਹਨਾਂ ਨੂੰ ਜੀਆਂ ਕਹਿੰਦਾ। ਸਰਦਾਰ ਕੁਲਜੀਤ ਸਿੰਘ ਜੀ ਨਿੱਜਰ ਜਿਹੜੇ ਕੈਲੀਫੋਰਨੀਆ ਦੇ ਯੂਨਿਟ ਦੇ ਪ੍ਰਧਾਨ ਨੇ, ਪਰਮਜੀਤ ਸਿੰਘ ਜੀ LA ਤੋਂ ਆਏ ਹੈ, ਉਹ ਸਾਡੇ ਡੈਲੀਗੇਟ ਵੀ ਨੇ ਅਤੇ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ ਇੱਥੇ ਅਮਰੀਕਾ ਪਹੁੰਚੇ ਨੇ। ਪਿੱਛੇ ਪੰਜਾਬ 'ਚ ਵੀ ਲੰਮਾ ਸਮਾਂ ਸਰਦਾਰ ਸਿਮਰ ਸਿੰਘ ਮਾਨ ਉਹਨਾਂ ਦੇ ਨਾਲ ਉਹਨਾਂ ਨੇ ਸੇਵਾ ਕੀਤੀ ਹੈ, ਅਤੇ ਸਰਦਾਰ ਪਰਮਜੀਤ ਸਿੰਘ ਜੀ ਸਿਆਟਲ ਤੋਂ ਆਏ ਨੇ, ਸਰਦਾਰ ਇਕਬਾਲ ਸਿੰਘ ਜੀ ਬੇਕਰਸਫੀਲਡ ਤੋਂ ਨੇ, ਸਰਦਾਰ ਜਗਤਾਰ ਸਿੰਘ ਜੀ ਫਰੀਜ਼ਨੋ ਤੋਂ। ਇਹਨਾਂ ਬਾਰੇ ਮੈਂ ਇੱਕ ਥੋੜ੍ਹੀ ਜਿਹੀ ਜਾਣਕਾਰੀ ਤੁਹਾਨੂੰ ਦੇਣੀ ਚਾਹੁੰਦਾ ਕਿ ਇਹ ਉਹ ਵੀਰ ਨੇ ਜਿਨ੍ਹਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਇਹ ਦੱਸਣ ਦਾ ਹੀ ਆ ਕੀਤਾ ਕਿ ਤੁਸੀਂ ਸਿੱਖਾਂ ਦੇ ਕਾਤਲ ਹੋ। ਤੁਸੀਂ ਮੀਡੀਆ ਰਾਹੀਂ ਸੁਣਿਆ ਹੋਵੇਗਾ ਕਿ ਸਿੱਖਸ ਫਾਰ ਜਸਟਿਸ ਵੱਲੋਂ ਇੱਕ ਪਟੀਸ਼ਨ ਪਾਈ ਗਈ ਸੀ ਪ੍ਰਕਾਸ਼ ਸਿੰਘ ਬਾਦਲ ਅਤੇ ਉਹਦੇ ਸਾਰਾ ਜਿਹੜਾ ਉਹਨਾਂ ਦੀ ਡਿਊਟੀ ਹੈ ਕਿ ਇਹਨਾਂ ਨੇ ਸਿੱਖਾਂ ਦੇ ਕਤਲ ਕੀਤੇ ਹੈ, ਉਹਦਾ ਜਵਾਬ ਦੇਣ ਤੋਂ ਤੋਂ ਭੱਜ ਗਏ ਸੀ, ਪਰ ਉਸ ਤੋਂ ਬਾਅਦ ਅਮਰੀਕਾ 'ਚ ਆਉਣ ਦਾ ਜੋ ਹੀਆ ਨਹੀਂ ਕਰ ਸਕੇ। ਮੈਂ ਧੰਨਵਾਦ ਕਰਨਾ ਚਾਹੁੰਦਾ
ਸਰਦਾਰ ਦਵਿੰਦਰ ਸਿੰਘ ਜੀ ਜਿਨ੍ਹਾਂ ਨੇ ਲੰਮਾ ਸਮਾਂ ਅਸੀਂ ਇਕੱਠੇ ਤੌਰ 'ਤੇ ਅਸੀਂ ਰੇਡੀਓ ਆਵਾਜ਼ ਪੰਜਾਬ 'ਤੇ ਇਕੱਠੇ ਜਿਹੜੀ ਆ ਪੰਥ ਦੀ ਸੇਵਾ ਕੀਤੀ ਹੈ ਜਾਂ ਸਰੋਤਿਆਂ ਨੂੰ ਗੁਰਬਾਣੀ ਦੇ ਜਿਹੜੇ ਆ ਕੀ ਸਿਧਾਂਤ ਨੇ ਅਲੱਗ ਅਲੱਗ ਜਿਹੜੇ ਆ ਅਸੀਂ ਵਿਦਵਾਨ ਜਿਹੜੇ ਲਿਆ ਕੇ ਅਸੀਂ ਉਹ ਸੰਗਤ ਦੇ ਨਾਲ ਅਸੀਂ ਇੰਟਰੋਡਿਊਸ ਕਰਵਾਉਂਦੇ ਰਹੇ ਹਾਂ, ਉਹ ਵੀ ਆਏ ਹੋਏ ਨੇ, ਉਹਨਾਂ ਨੂੰ ਵੀ ਜੀਆਂ ਕਹਿੰਦੇ ਹਾਂ। ਅਤੇ ਇੱਕ ਗੱਲ ਜਿਹੜੀ ਹੈ ਗੁਰਬਾਣੀ ਦੇ ਵਿੱਚ ਜਦੋਂ ਅਸੀਂ ਆਸਾ ਜੀ ਦੀ ਆਵਾਜ਼ ਸ਼ੁਰੂ ਕਰਦੇ ਹਾਂ ਉਹਦੇ 'ਚ ਇੱਕ ਗੁਰੂ ਨਾਨਕ ਸਾਹਿਬ ਦਾ ਇੱਕ ਸ਼ਲੋਕ ਆਉਂਦਾ ਹੈ ਕਿ ਨਾਨਕ ਗੁਰੂ ਨਾ ਚੇਤਨੀ ਮਨ ਆਪਣੇ ਸੁਚੇਤ, ਛੁੱਟੇ ਤਿਲ ਬੁਆੜ ਜਿਉਂ ਸੁੰਝੇ ਅੰਦਰ ਖੇਤ, ਖੇਤੇ ਅੰਦਰ ਛੁੱਟਿਆ ਕਹੋ ਨਾਨਕ ਸਹੁ ਨਾਏ, ਫਲੀਆਂ ਫੁੱਲੀਆਂ ਬੱਪੜੇ ਭੀ ਤਨ ਵਿੱਚ ਸਵਾਹ। ਤਿਲ ਅਤੇ ਬੁਆੜ ਦੇ ਵਿੱਚ ਫਰਕ ਹੁੰਦਾ, ਸ਼ਕਲ ਉਹਨਾਂ ਦੀ ਕੁਝ ਹੀ ਹੁੰਦੀ ਹੈ। ਜਿੱਥੇ ਇੱਕ ਪੰਥ ਦਾ ਬਹੁਤ ਵੱਡਾ ਹਿੱਸਾ ਜਿਹੜਾ ਕੌਮ ਦੇ ਚੜ੍ਹਦੀ ਕਲਾ ਵਾਸਤੇ ਕੰਮ ਕਰ ਰਿਹਾ ਹੈ, ਉੱਥੇ ਕੁਛ ਲੋਕ ਸਿੱਖੀ ਭੇਸ ਦੇ ਵਿੱਚ ਧਰਮ ਦੇ ਨਾਂ 'ਤੇ ਜਾਂ ਰਾਜਨੀਤਿਕ ਸੇਵਾ ਦੇ ਨਾਂ 'ਤੇ ਬਹੁਤ ਜਿਹੜਾ ਸਿੱਖੀ ਦਾ ਨੁਕਸਾਨ ਕਰ ਰਹੇ ਹੈ। ਸਾਨੂੰ ਇਹ ਗੱਲ ਸਤਿਗੁਰੂ ਦੀ ਬਾਣੀ ਪੜ੍ਹ ਕੇ ਸਮਝ ਆ ਸਕਦੀ ਹੈ ਕਿ ਸਹੀ ਕੀ ਹੈ ਅਤੇ ਗਲਤ ਕੀ ਹੈ। ਸੋ ਮੈਂ ਇੰਨੀ ਕੁ ਬੇਨਤੀ ਕਰਾਂਗਾ ਕਿ ਜੇ ਅਸੀਂ ਗੁਰਮਤਿ ਨੂੰ ਸਮਝਣਾ ਚਾਹੁੰਦੇ ਹਾਂ, ਜੇ ਸਿੱਖ ਰਾਜਨੀਤੀ ਨੂੰ ਸਮਝਣਾ ਚਾਹੁੰਦੇ ਹਾਂ ਤਾਂ ਬਾਣੀ ਪੜ੍ਹਨੀ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ। ਹੁਣ ਮੈਂ ਆਪਣੇ ਸਤਿਕਾਰਯੋਗ ਡਾਕਟਰ ਅਮਰਜੀਤ ਸਿੰਘ ਜੀ ਉਹਨਾਂ ਨੂੰ ਬੇਨਤੀ ਕਰਾਂਗਾ ਕਿ ਉਹ 1 ਵਜੇ ਤੱਕ ਆਪਣੇ ਜਿਹੜੇ ਵਿਚਾਰ ਹੈ ਉਹ ਸੰਗਤ ਨਾਲ ਸਾਂਝੇ ਕਰਨਗੇ। ਉਹਨਾਂ ਤੋਂ ਉਪਰੰਤ ਸਾਡੇ ਕੋਲ ਹੋਰ ਵੀ ਬੁਲਾਰੇ ਨੇ, ਸੰਗਤ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਪ੍ਰੋਗਰਾਮ ਬਹੁਤ ਵਧੀਆ ਉਲੀਕਿਆ ਗਿਆ, ਸਾਡੇ ਕੋਲ ਕਵੀਸ਼ਰੀ ਜੱਥਾ ਵੀ ਹੈ, ਅਸੀਂ ਸ਼ਹੀਦਾਂ ਦੇ ਜਿਹੜੇ ਪਰਿਵਾਰ ਨੇ ਉਹਨਾਂ ਨੂੰ ਵੀ ਸਨਮਾਨਿਤ ਕਰਨਾ, ਉਹਨਾਂ ਦਾ ਬਣਦਾ ਮਾਣ ਸਤਿਕਾਰ ਦੇਣਾ। ਬੱਚਿਆਂ ਨੂੰ ਇੱਥੇ ਕਲਾਸਾਂ ਲੱਗ ਰਹੀਆਂ ਨੇ, ਜਿਹੜੀਆਂ ਬੱਚੀਆਂ ਸਾਡੀਆਂ ਉਹਨਾਂ ਨੂੰ ਟੀਚ ਕਰਦੀਆਂ ਨੇ ਪੰਜਾਬੀ ਹਿਸਟਰੀ ਜਾਂ ਗੁਰੂ ਇਤਿਹਾਸ ਬਾਰੇ ਜਾਂ ਸਿੱਖੀ ਬਾਰੇ, ਉਹਨਾਂ ਦਾ ਵੀ ਸਨਮਾਨ ਕਰਨਾ। ਸੋ ਆਪ ਜੀ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਮੈਨੂੰ ਪਤਾ ਰੁਝੇਵੇਂ ਸਾਡੇ ਬਹੁਤ ਨੇ, ਪਰ ਇਹ ਸਮਾਂ ਜਿਹੜਾ ਇਹ ਰੋਜ਼ ਨਹੀਂ ਬਣਦਾ। ਇੱਕ ਵਾਰ ਫਿਰ ਦੱਸ ਦਿਆਂ ਕਿ ਇਹ ਪ੍ਰੋਗਰਾਮ ਜਿਹੜਾ ਇਹ ਲਾਈਵ TV ਗਲੋਬਲ ਪੰਜਾਬ ਦੇ ਉੱਤੇ ਜਿਹੜਾ ਚੱਲ ਰਿਹਾ ਹੈ, ਅਤੇ ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਉਹਨਾਂ ਦੇ ਸਮੂਹ ਟੀਮ ਦਾ ਅਤੇ ਸਰਦਾਰ ਗੁਰਦੇਵ ਸਿੰਘ ਜਗਦੇਵ ਸਿੰਘ ਭੰਡਾਲ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਅਤੇ ਉਹਨਾਂ ਤੋਂ ਉਹਨਾਂ ਬਾਰੇ ਕੋਈ ਹੋਰ ਜਾਣਕਾਰੀ ਲੈਣੀ ਹੋਵੇ ਤਾਂ ਬਾਅਦ ਵਿੱਚ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਹਾਂ। ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ ਜੀ ਆਇਆਂ ਨੂੰ, ਅਤੇ ਇੱਕ ਵਾਰ ਮੈਂ ਚਾਹੁੰਦਾ ਕਿ ਇੱਕ ਜਕਾਰਾ ਜਿਹੜਾ ਉਹਨਾਂ ਦੀ ਆਮਦ ਦੇ ਵਿੱਚ ਛੱਡਿਆ ਜਾਵੇ। ਬੋਲੇ ਸੋ ਨਿਹਾਲ, ਦਿਲੋਂ ਮੁਹੱਬਤ ਜਿਨ ਸਹੀ ਸੱਚਿਆ, ਜਿਨ ਮਨ ਹੋਰ ਮੁੱਖ ਹੋਰ ਸੇ ਕਾਂਢੇ ਕੱਚਿਆ, ਰੱਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਵਿਸਰਿਆ ਜਿਨ ਨਾਮ ਸੇ ਭੋਏ ਪਾਰ ਥੀਏ, ਆਪ ਲੀਏ ਲੜ ਲਾਏ ਦਰ ਦਰਵੇਸ਼ ਸੇ, ਤਿਨਾ ਤਨ ਜਣੇਂਦੀ ਮਾਓ ਆਏ ਸਫਲ ਸੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਜੁੜੇ ਬੈਠੇ ਸਤਿਗੁਰੂ ਜੀ ਦਾ ਆਪਣਾ ਆਪਾ ਗੁਰੂ ਖਾਲਸਾ ਸਾਧ ਸੰਗਤ ਜੀਓ, ਅੱਜ ਦਾ ਇਹ ਵਿਸ਼ੇਸ਼ ਦੀਵਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਗੁਰਦੁਆਰਾ ਸਾਹਿਬ ਖਾਲਸਾ ਦਰਬਾਰ ਬਾਬਾ ਦੀਪ ਸਿੰਘ ਜੀ ਸ਼ਹੀਦ ਦੀ ਪ੍ਰਬੰਧਕ ਕਮੇਟੀ ਸੰਗਤਾਂ ਦੇ ਸਹਿਯੋਗ ਨਾਲ ਸਾਕਾ ਨਨਕਾਣਾ ਸਾਹਿਬ ਦੀ ਯਾਦ ਨੂੰ ਸਮਰਪਿਤ ਹੈ। ਮੇਰੇ ਤੋਂ ਪਹਿਲਾਂ ਦੀਵਾਨ ਦੇ ਵਿੱਚ ਤੁਸੀਂ ਰਸ ਪਿੰਨਾ ਕੀਰਤਨ ਸਰਵਨ ਕੀਤਾ। ਵੀਰਾਂ ਨੇ ਮਹੰਤ ਨਰੈਣੂ ਤੋਂ ਬਾਦਲ ਤੱਕ ਦਾ ਲਗਭਗ 95 ਸਾਲ ਦਾ ਸਫ਼ਰ ਅਤੇ ਸਿੱਖ ਕੌਮ ਸਿੱਖ ਇਤਿਹਾਸ ਦੇ ਬੀਤੇ ਦੇ ਸਾਕੇ ਅਤੇ ਅਜੋਕੇ ਲਗਭਗ 30 ਸਾਲ ਪਹਿਲਾਂ ਜੂਨ 84 ਦੇ ਘੱਲੂਘਾਰੇ ਦੇ ਉਸ ਸਮੁੱਚੇ ਪ੍ਰਾਕਰਣ ਨੂੰ ਵੀ ਥੋੜ੍ਹਾ ਥੋੜ੍ਹਾ ਟੱਚ ਕੀਤੇ। ਸਮੇਂ ਦੀ ਸੀਮਾ ਨੂੰ ਧਿਆਨ 'ਚ ਰੱਖਦੇ ਹਾਂ, ਇੱਕ ਵੱਡੇ ਖਾਕੇ ਨੂੰ ਮੈਂ ਬਰੀਫ ਸਕ੍ਰਿਪਟ ਦੇ ਵਿੱਚ ਲਿਆਉਣ ਦੀ ਕੋਸ਼ਿਸ਼ ਕਰਾਂਗਾ। ਇਸ ਗੱਲ ਦਾ ਵੀ ਧਿਆਨ ਰਹੇ ਕਿ ਸਾਕਾ ਨਨਕਾਣਾ ਸਾਹਿਬ 21 ਫਰਵਰੀ 1921 ਨੂੰ ਵਾਪਰਦੇ ਅਤੇ ਇਹੀ ਦਿਨ 21 ਫਰਵਰੀ 1924 ਦਾ ਜੈਤੋ ਦੇ ਮੋਰਚੇ ਦਾ ਦਿਨ ਵੀ ਹੈ।
ਮੈਂ ਦੇਖ ਰਿਹਾ ਸੀ ਕਿ ਗੁਰਦੁਆਰਾ ਮੰਜੀ ਸਾਹਿਬ ਦੀਵਾਨ ਹਾਲ 'ਚ ਸਾਕਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਦੀ ਯਾਦ ਨੂੰ ਮਨਾਇਆ ਗਿਆ। ਉਸ ਦੇ ਵਿੱਚ ਜੈਤੋ ਦੇ ਮੋਰਚੇ ਦੇ ਸ਼ਹੀਦਾਂ ਦਾ ਜ਼ਿਕਰ ਨਹੀਂ ਸੀ, ਪਰ ਜਿਉਂ ਹੀ ਅਖਬਾਰ ਦਾ ਪੰਨਾ ਪਲਟਿਆ ਤਾਂ ਫਿਰ ਮਾਲਵੇ ਦੇ ਜੈਤੋ ਇਲਾਕੇ 'ਚ ਇਸ ਦਿਨ ਨੂੰ ਸੈਲੀਬ੍ਰੇਟ ਕਰਨ ਦੀ ਖਬਰ ਵੀ ਲੱਗੀ ਹੋਈ ਸੀ। ਅੱਜ ਇਹ ਗੰਭੀਰ ਚਿੰਤਨ ਦੀ ਗੱਲ ਹੈ ਕਿ ਨਰੈਣੂ ਜਾਂ ਉਸ ਵਰਗੇ ਵੱਧ ਚਲਨ ਦੁਰਾਚਾਰੀ ਮਹੰਤਾਂ ਤੋਂ ਗੁਰਦੁਆਰੇ ਲੈਣ ਤੋਂ ਬਾਅਦ ਲਗਭਗ 95 ਸਾਲ ਦੇ ਵਿੱਚ 1925 'ਚ ਗੁਰਦੁਆਰਾ ਐਕਟ ਹੋਣ 'ਚ ਆਉਂਦੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1920 ਦੇ ਵਿੱਚ ਅਕਾਲ ਤਖਤ ਸਾਹਿਬ ਅਤੇ ਸਰਬੱਤ ਖਾਲਸਾ ਕਰਕੇ ਹੋਂਦ ਵਿੱਚ ਆਈ ਸੀ ਅਤੇ ਮੁੱਢਲਾ ਇਹਨਾਂ ਦਾ ਏਜੰਡਾ ਧਾਰਮਿਕ ਪਾਠ ਸੀ, ਗੁਰਦੁਆਰਿਆਂ ਦਾ ਪ੍ਰਬੰਧ ਸੀ। ਪਰ ਜਦੋਂ ਇਹਨਾਂ ਨੇ ਰਾਜਸੀ ਪਿੜ ਵਿੱਚ ਪੈਰ ਰੱਖਿਆ, ਪਹਿਲਾ ਸਟੈਪ ਸੀ ਕਿ ਮਹਾਰਾਜਾ ਰਿਪਦਮਨ ਸਿੰਘ ਨਾਭਾ, ਜਿਸ ਨੇ ਸਾਕਾ ਨਨਕਾਣਾ ਸਾਹਿਬ ਦੇ ਪ੍ਰੋਟੈਸਟ ਵਿੱਚ ਜਿਹੜੀ ਪੰਥ ਦੀ ਕੌਲ ਸੀ ਕਾਲੀਆਂ ਦਸਤਾਰਾਂ ਸਜਾਉਣ ਦੀ, ਕਾਲੀਆਂ ਚੁੰਨੀਆਂ ਦੀ, ਉਸ ਦੇ ਤਹਿਤ ਕਾਲੀ ਦਸਤਾਰ ਸਜਾਈ ਸੀ, ਜਿਨ੍ਹਾਂ ਦੀ ਟ੍ਰੇਨਿੰਗ ਭਾਈ ਸਾਹਿਬ ਭਾਈ ਕਾਨ ਸਿੰਘ ਨਾਭਾ, ਜਿਨ੍ਹਾਂ ਨੇ ਸਿੱਖ ਮਹਾਨ ਕੋਸ਼ ਵਰਗਾ ਉਹ ਐਨਸਾਈਕਲੋਪੀਡੀਆ ਦਿੱਤਾ ਪੰਥ ਨੂੰ। ਮੈਂ ਦੇਖਦਾ ਅੱਜ ਪੰਜਾਬ 'ਚ ਅੱਧੀ ਦਰਜਨ ਤੋਂ ਜ਼ਿਆਦਾ ਯੂਨੀਵਰਸਿਟੀਆਂ ਨੇ ਭਾਸ਼ਾ ਵਿਭਾਗ ਪੰਜਾਬ ਹੋਣ ਦੇ ਵਿੱਚ ਆਇਆ, ਪਰ ਮਹਾਨ ਕੋਸ਼ ਜਿਵੇਂ ਇੱਕ ਇੰਡੀਵਿਜੁਅਲ ਨੇ ਆਪਣੇ ਜ਼ਿੰਦਗੀ ਦੇ ਐਫਰਟ ਦੇ ਨਾਲ ਦਿੱਤਾ, ਕੋਈ ਰਿਸਰਚ ਮੁਕੰਮਲ ਹੋ ਹੀ ਨਹੀਂ ਸਕਦੀ ਜੇ ਤੁਸੀਂ ਮਹਾਨ ਕੋਸ਼ ਭਾਈ ਸਾਹਿਬ ਭਾਈ ਕਾਨ ਸਿੰਘ ਨਾਭਾ ਨੂੰ ਕੰਸਲਟ ਨਾ ਕਰੋ, ਦੇਖੋ ਨਾ। ਉਹਨਾਂ ਦੇ ਟ੍ਰੇਨਿੰਗ ਦੇ ਥੱਲੇ ਰਿਪਦਮਨ ਸਿੰਘ ਗਰੋ ਹੋਏ ਸਨ। ਸੋ ਅੰਗਰੇਜ਼ਾਂ ਨੇ ਆਨੇ ਬਹਾਨੇ ਪਟਿਆਲਾ ਨਾਭਾ ਦੇ ਝਗੜੇ ਨੂੰ ਆਧਾਰ ਬਣਾ ਕੇ ਉਹਨਾਂ ਨੂੰ ਗੱਦੀ ਤੋਂ ਲਾਇਆ ਅਤੇ ਪਹਿਲੀ ਵਾਰ ਸ਼੍ਰੋਮਣੀ ਕਮੇਟੀ ਧਾਰਮਿਕ ਪਿੰਡ 'ਚੋਂ ਬਾਹਰ ਆ ਕੇ ਉਹਨਾਂ ਨੇ ਇਸ ਗੱਲ ਦੇ ਉੱਤੇ ਮੋਰਚਾ ਲਾਇਆ ਕਿ ਰਿਪਦਮਨ ਸਿੰਘ ਨੂੰ ਵਾਪਸ ਨਾਭੇ ਦਾ ਰਾਜਾ ਬਣਾਇਆ ਜਾਏ। ਔਰ ਮੈਂ ਅੱਜ ਥੋੜ੍ਹੇ ਜਿਹੇ ਕ੍ਰਿਟੀਕਲ ਨੁਕਤਿਆਂ ਵੱਲ ਧਿਆਨ ਦਿਆਂਗਾ, ਕਿਉਂਕਿ ਇਤਿਹਾਸ ਨੇ ਜਾਂ ਬਹੁਤ ਵਾਰ ਪ੍ਰੋਪੇਗੈਂਡਿਸਟ ਨੇ ਇਸ ਕਿਸਮ ਦੇ ਨਾਲ ਇਸ ਮੂਵਮੈਂਟ ਨੂੰ ਪ੍ਰੋਜੈਕਟ ਕੀਤਾ ਹੈ, ਸ਼੍ਰੋਮਣੀ ਕਮੇਟੀ ਦੀ ਹੋਂਦ ਨੂੰ ਪ੍ਰੋਜੈਕਟ ਕੀਤਾ ਹੈ। ਅਤੇ ਅੱਜ ਜਦੋਂ ਅਸੀਂ ਬਿਮਾਰੀ ਦੇ ਲੱਛਣ ਦੇਖ ਰਹੇ, ਅੱਜ ਅਸੀਂ ਜਦੋਂ ਇਹ ਦੇਖਦੇ ਹਾਂ ਕਿ ਸਭ ਕੁਛ ਬਾਦਲ ਹੀ ਬਾਦਲ ਹੈ, ਜਲੇ ਬਾਦਲ ਥੱਲੇ ਬਾਦਲ ਵਾਲਾ ਹਾਲ ਬਣਿਆ ਹੋਇਆ, ਤਾਂ ਫਿਰ ਦੇਖਣਾ ਪਏਗਾ ਕਿ ਇਸ ਦੀਆਂ ਰੂਟਸ ਕਿੱਥੇ ਨੇ, ਇਸ ਦੇ ਸੀਡ ਕਿੱਥੇ ਲਾਈ ਕਰਦੇ ਨੇ। ਅਤੇ ਉਹਦੇ 'ਚ ਫਿਰ ਸਾਨੂੰ ਇਹ ਸ਼੍ਰੋਮਣੀ ਕਮੇਟੀ ਦੇ ਇਤਿਹਾਸ ਵੱਲ ਹੀ ਜਾਣਾ ਪਏਗਾ ਕਿ ਮੋਰਚਾ ਲਾ ਲਿਆ ਰਿਪਦਮਨ ਸਿੰਘ ਨਾਭਾ ਨੂੰ ਵਾਪਸ ਗੱਦੀ 'ਤੇ ਬਿਠਾਉਣ ਦੇ, ਪਰ ਕਦੇ ਕਿਸੇ ਨੇ ਪੁੱਛਿਆ ਕਿ ਉਸ ਮੋਰਚੇ ਦਾ ਕੀ ਬਣਿਆ ਸੀ, ਕੀ ਰਿਪਦਮਨ ਸਿੰਘ ਗੱਦੀ 'ਤੇ ਬਹਿ ਗਿਆ ਸੀ, ਅਤੇ ਫਿਰ ਅਕਾਲੀਆਂ ਨੇ ਜਾਂ ਸ਼੍ਰੋਮਣੀ ਕਮੇਟੀ ਨੇ ਕਿਉਂ ਅਬੈਂਡਨ ਕੀਤਾ ਜੈਤੋ ਦਾ ਮੋਰਚਾ। ਉਸ ਮੋਰਚੇ ਦਾ ਇੱਕ ਚੈਪਟਰ ਸੀ ਕਿ ਗੁਰਦੁਆਰਾ ਸਾਹਿਬ ਗੰਗਸਰ ਜੈਤੋ, ਜਿੱਥੇ ਅਖੰਡ ਪਾਠ ਸਾਹਿਬ ਆਰੰਭ ਹੋਇਆ ਸੀ, ਉਸ ਮਹਾਰਾਜੇ ਦੀ ਚੜ੍ਹਦੀ ਕਲਾ ਲਈ ਉਹ ਪਾਠ ਖੰਡਿਤ ਕਰ ਦਿੱਤਾ। ਲੋਕਲ ਜੇ ਅੱਜ ਬਾਦਲ ਦੇ ਰਾਜ ਵਿੱਚ ਪੰਜਾਬ ਦੇ ਵਿੱਚ ਸਿੱਖ ਨੌਜਵਾਨੀ ਨੂੰ ਨਸ਼ਿਆਂ ਦੇ ਵੱਲ ਤੋਰਿਆ ਹੋਇਆ, ਝੂਠੇ ਕੇਸਾਂ 'ਚ ਫਸਾਇਆ ਜਾਂਦਾ, ਉਸ ਦਾ ਮੁਖੀ ਪੁਲਿਸ ਮੁਖੀ DGP ਥਾਈਲੈਂਡ ਹੋਏ, ਮਲੇਸ਼ੀਆ ਹੋਏ, ਬਾਹਰਲੇ ਦੇਸ਼ਾਂ ਤੋਂ ਨੌਜਵਾਨਾਂ ਨੂੰ ਲਿਜਾ ਕੇ ਐਕਸਟ੍ਰੈਡੀਸ਼ਨ ਟ੍ਰੀਟੀਜ਼ ਦੀ ਕੁਵਰਤੋਂ ਕਰਕੇ ਉਹਨਾਂ ਨੂੰ ਜਿਹੜਾ ਉਹ ਜੇਲ੍ਹਾਂ ਦੇ ਵਿੱਚ ਡੱਕਿਆ ਜਾ ਰਿਹਾ। ਅਤੇ ਗੰਗਸਰ ਜੈਤੋ ਦੇ ਵਿੱਚ ਗੋਲੀ ਚਲਾਉਣ ਵਾਲੀ ਰਿਆਸਤ ਸਿੱਖ ਰਿਆਸਤ ਹੀ ਸੀ, ਉਹ ਸਿੱਖ ਰਿਆਸਤ ਸੀ ਜਿਨ੍ਹਾਂ ਨੇ ਅਖੰਡ ਪਾਠ ਖੰਡਿਤ ਕੀਤਾ ਸੀ। ਔਰ ਉਸ ਸਾਰੇ ਦੌਰ ਦੇ ਵਿੱਚ ਅਸੀਂ ਦੇਖਦੇ ਹਾਂ ਫਿਰ ਮੋਰਚੇ ਦਾ ਰੁੱਖ ਬਦਲਿਆ ਅਤੇ ਡਿਮਾਂਡ ਇਹ ਹੋਈ ਜੀ ਅਸੀਂ ਖੰਡਿਤ ਹੋਇਆ ਪਾਠ ਜਿਹੜਾ ਮੁੜ ਕੇ ਜਾਰੀ ਕਰਨਾ। ਅਤੇ ਇਹ ਪਹਿਲਾ ਸਟੈਪ ਸੀ, ਅੰਗਰੇਜ਼ਾਂ ਨੇ ਦੇਖ ਲਿਆ ਕਿ ਇਹ ਹੁਣ ਧਾਰਮਿਕ ਪਿੜ 'ਚੋਂ ਸਿਆਸੀ ਪਿੜ ਵੱਲ ਆਏ ਨੇ। ਉਹਨਾਂ ਨੇ ਅਕਾਲੀ ਦਲ ਦੇ ਉੱਤੇ ਵੀ ਪਾਬੰਦੀ ਲਾ ਦਿੱਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ ਵੀ ਪਾਬੰਦੀ ਲਾ ਦਿੱਤੀ। ਔਰ ਨਨਕਾਣਾ ਸਾਹਿਬ ਦੇ ਸਾਕੇ ਤੋਂ ਲੈ ਕੇ ਜੈਤੋ ਦੇ ਮੋਰਚੇ ਦੇ ਵਿਚਕਾਰ ਅਸੀਂ ਮੋਰਚੇ ਦੇਖਦੇ ਹਾਂ, ਚਾਬੀਆਂ ਦਾ ਮੋਰਚਾ, ਗੁਰੂ ਕੇ ਬਾਗ ਦਾ ਮੋਰਚਾ, ਬੇਸ਼ੱਕ ਗੁਰਦੁਆਰਾ ਸੁਧਾਰ ਜਾਂ ਜਿਵੇਂ ਭਾਈ ਸਾਹਿਬ ਨੇ ਕਿਹਾ ਸੀ ਗੁਰਦੁਆਰਾ ਪ੍ਰਬੰਧ ਸੁਧਾਰ ਲਹਿਰ ਦੇ ਥੱਲੇ ਤਰਨ ਤਾਰਨ ਭਾਈ ਹਜ਼ਾਰਾ ਸਿੰਘ ਪਹਿਲੇ ਸ਼ਹੀਦ ਨੇ, ਗੁਰਦੁਆਰਾ ਬਾਬੇ ਦੀ ਬੇਰ ਸਿਆਲਕੋਟ, ਔਰ ਥਾਂ ਥਾਈਂ ਅਕਾਲੀ ਜਥੇ ਕਾਇਮ ਹੋਏ ਜਿਨ੍ਹਾਂ ਨੇ ਆਪਣੇ ਤੌਰ ਦੇ ਉੱਤੇ ਉੱਦਮ ਕਰਕੇ ਗੁਰਦੁਆਰਿਆਂ ਦਾ ਪ੍ਰਬੰਧ ਜਿਹੜਾ ਉਹ ਪੰਥਕ ਹੱਥਾਂ ਦੇ ਵਿੱਚ ਲਿਆ।
लेकिन साका ननकाणा साहिब एक खास अहमियत के तौर पर सिख यादा दे विच हमेशा दे लई पुड़िया होया है। उस दी बैकग्राउंड अज असी देखते हैं कि किवें अकाली दल जां श्रोमणी गुरद्वारा प्रबंधक कमेटी इंडियन गौरमेंट की प्रोक्सी वॉर लड़ रहे हैं। प्रोक्सी होंदे कि वह डायरैक्टली नहीं सामने आते, उन्हां राही वह लड़ाई लड़ी जा रही। जे सिख नूं डिफाइन करना, अज तुसीं नहीं सिख नूं डिफाइन करदे, इंडियन पार्लीमेंट डिफाइन करेगी कि सिख कौन है। जे तुहाडियां चार इंस्टीट्यूशनस ने उन्हां च तुसीं रखिया जी ये सिख कोटा है मैडिकल कॉलेज लई, डेंटल कॉलेज लई, फिर पंजाब एंड हरियाणा हाई कोर्ट डिफाइन कर दे सिख कौन है। गुरलीन कौर दे केस तुहानूं पता है कि किवें उस दौर दे विच सिख इतिहास रिसर्च बोर्ड का चेयरमैन प्रोफेसर अनुराग सिंह, जिहड़ा अज सब तो वड्डा झंडा बरदार है नानकशाही कैलेंडर के खिलाफ, वह उत्थे झूठा एफीडेविट देंदे। सिख की डेफिनेशन ही डायल्यूट करन की कोशिश की जाती है और यो कुछ अंग्रेज़ों ने बहुत चंगी तरह समझ लिया है। और कई बार जिहड़ी इंडिविजुअल रेबेलियन की लाइन है उन्हां दा बहुता जिक्र नहीं हुंदा। जदों तुसीं सिख इतिहास के बीते पत्रे देखते हो, अंग्रेज़ों का राज बेशक 1849 च पक्के तौर पर पंजाब उन्हां दे हाथ च आंदे, पर 1846 च भैरोवाल की संधि के नाल अंग्रेज़ लाहौर आके बैठ जाते हैं। अजे लाहौर के शाही स्टैंडर से केसरी निशान है, यूनियन जैक नहीं है, पर उन्हां दियां मनमानियां चल रही हैं। तो सिख इतिहास के उन्हां पन्नियां ते तुसीं 19 फरवरी 1846 जदों देखोगे कि की होया, तो फिर ये गल सामने आएगी कि जदों इंस्टीट्यूशनस विक जांदियां ने, जदों लीडरशिप्स खरीद लईयां जांदियां ने, जदों चार चफेरे भंबड़ भूसा कन्फ्यूजन हुंदे, उदों भी इंडिविजुअल गुरु के सिख उस खालसाई स्पिरिट नूं जारी रखते ने, उस रेबेलियन की आवाज़ नूं जारी रखते ने। और उस दी उदाहरण अकाली गंडा सिंह ते उन्हां दे 6 होर साथी ने जेडे कि बुंगा रामगढ़िया अमृतसर च पोजिशन लैंदे ने। लॉरेंस पंजाब का गवर्नर है, वो सने बूटा दे अपनी टुकड़ी दे नाल अंदर आना चाहते, वो प्रोटेस्ट करते ने। एक फौजी सूबेदार मारिया जाता है, करनल जख्मी होंदे और वो पोजिशन लैके कई दिन लड़ते ने। फाइनली वो सत्तों गिरफ्तार किए जाते हैं ते 1847 दे विच पहली फांसी। जदों महाराजा रणजीत सिंह दे राज दी गल हुंदी है ते यूरोपियन ऑथर्स भी ये कहिंदे ने कि कमाल दी गल है कि दरा खैबर तो तिब्बत तक और इधरों लाहौल स्पीति तो उस शिकारपुर सिंध दे पैरां तक इन्ना विशाल राज, पर उस राज दे विच सजाए मौत नहीं सी, डैथ सेंटेंस नहीं सी। अज साडा हाल ये है भी असी तरले कर रहे हैं कि प्रोफेसर भुल्लर नूं सजाए मौत दे दित्ती है, फांसी ना दिओ, जां भाई राजुआणा नूं ना दिओ, जां दूसरियां नूं ना करो। पर असी इस प्लैनेट दे उत्ते इन्ना विशाल राज सिरजिया होया जिहदे च 19वीं सदी दे विच जदों कि यूरोप दे विच 1956 च पहली बार इंग्लैंड दे विच डैथ पेनल्टी खत्म हुई है, हुण सारे यूरोपियन यूनियन दे देशां च खत्म है, अमरीका दियां 50 चों लगभग 40 स्टेटां च अज भी डैथ पेनल्टी है, लेकिन वह राज सिरजिया सी। पर साडे राज दी गल जदों खत्म होण वल तुर पई ते अकाली गंडा सिंह ते उस दे साथी अकाली सिंह नूं लाहौर दे विच खुलेआम फांसी दित्ती गई सी ते 6 उन्हां दे 5 साथियों नूं बेड़ियां और हथकड़ियां दे नाल बरेली जिहड़ा कि यूपी च है उत्थों दी कैद दे विच भेज दिता गया सी। सो ये डिफाइंस जारी सी। अकाली गंडा सिंह उस दे पहले शहीद ने, फिर भाई महाराज सिंह नौरंगाबादी जिन्हां नूं जाणिया जांदे, किवें उन्हां ने आवाज़ बुलंद की, अखीर उन्हां नूं शाम 84 हुशियारपुर ज़िले च फड़ लिया गया, जलंधर लियांदा गया। सिंगापुर तो जिहड़े वाकफ ने वो जानते ने, उदों अजे काला पानी का कंसैप्ट नहीं सी आया, सिंगापुर च उन्हां नूं जलावतन किया गया, हनेरी कोठड़ी च रख के उन्हां नूं शहीद किया गया। उत्थे सब तो पुराना इतिहासक गुरद्वारा सिंगापुर च है और वह भाई महाराज सिंह वो रिबैलियन की आवाज़ सी जिहड़ी जारी रही
ਕੂਕਿਆਂ ਦਾ ਇਤਿਹਾਸ ਬੇਸ਼ੱਕ ਅੱਜ ਇਹ ਨਾਮਧਾਰੀ ਬਣ ਕੇ ਕਿਸ ਕਿਸਮ ਦੀਆਂ ਐਂਟਾਈ ਪੰਥ ਕਾਰਵਾਈਆਂ ਕਰਦੇ ਨੇ, ਪਰ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਉਸ ਜ਼ਮਾਨੇ 'ਚ ਜਦੋਂ ਅਸੀਂ ਤੋਪਾਂ ਸਾਹਮਣੇ ਉਡਾਉਣ ਦੀ ਗੱਲ ਕਰਦੇ ਹਾਂ, ਲੁਧਿਆਣੇ ਦੇ ਡਿਪਟੀ ਕਮਿਸ਼ਨਰ ਕਾਵਨ ਨੇ ਜਿਵੇਂ 70 ਤੋਂ ਜ਼ਿਆਦਾ ਕੁੱਕਿਆਂ ਨੂੰ ਪਬਲੀਕਲੀ ਲੋਕ ਇਕੱਠੇ ਕਰਕੇ ਇਕੱਲਾ ਇਕੱਲਾ ਇੱਕ ਤੋਪ ਦੇ ਸਾਹਮਣੇ ਖੜਾ ਕੀਤਾ, ਤੋਪ ਦਾ ਗੋਲਾ ਚੱਲਦੇ ਔਰ ਉਹ ਨਾਲ ਉੱਡ ਜਾਂਦਾ, ਤਾਂ ਉਹ ਬਾਣੀ ਪੜ੍ਹਦੇ ਆ, ਸ਼ਬਦ ਪੜ੍ਹਦੇ ਆ ਜਿਹੜੇ ਨੇ, ਉਹ ਸਾਰੇ ਹੀ ਕੂਕੇ ਉਹਨਾਂ ਨੇ ਸ਼ਹੀਦੀਆਂ ਪਾਈਆਂ ਸਨ। ਉਹਨਾਂ ਨੇ ਪਹਿਲਾਂ ਇਹ ਨਾਰਾ ਦਿੱਤਾ ਸੀ, ਰਹਿਣ ਨਾ ਦੇਵੋ ਹਿੰਦ 'ਚ ਰਾਜ ਫਰੰਗੀ ਦਾ, ਲੇਕਿਨ ਉਹਨਾਂ ਨੇ ਤੋਰ ਲਿਆ ਉਸ ਕੂਕਾ ਮੂਵਮੈਂਟ ਨੂੰ, ਡਾਈਵਰਟ ਕਰ ਦਿੱਤਾ। ਅੱਜ ਜੋ ਅਸੀਂ ਦੇਖਦੇ ਹਾਂ, ਕੂਕਿਆਂ ਦਾ ਇੱਕ ਵੱਡਾ ਹਿੱਸਾ ਅੱਜ ਵੀ ਇਸ ਗੱਲ 'ਚ ਯਕੀਨ ਰੱਖਦਾ ਕਿ ਜੀ ਬਾਬਾ ਰਾਮ ਸਿੰਘ ਜਿਹੜੇ ਨੇ ਉਹ ਰੂਸ, ਜਦ ਰੂਸ ਪੰਜਾਬੇ ਆਵੇਗਾ ਬਾਬਾ ਰਾਮ ਸਿੰਘ ਜੀ ਨਾਲ ਹੋਣਗੇ, ਮਲੇਛ ਖਾਲਸੇ ਦਾ ਨਾਸ ਕਰਨਗੇ, ਪੰਥ ਖਾਲਸਾ ਸਾਜਣਗੇ। ਸੋ ਉਹਨਾਂ ਨੂੰ ਵੀ ਉਸ ਪਾਸੇ ਤੋਰ ਲਿਆ। ਅਤੇ ਜੇ ਜੂਨ 84 ਦੇ ਮਹਾਨਾਇਕ ਸਨ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ, ਅਤੇ ਉਹਨਾਂ ਦੀ ਸ਼ਹਾਦਤ ਨਾਲ ਲਗਭਗ 20 ਸਾਲ ਜੋ ਵਰਤਾਰਾ ਹੋਇਆ, ਇਸ ਨੂੰ ਦੇਖਣਾ ਅਤੇ ਫਿਰ ਇਹ ਕੁੱਕਿਆਂ ਵਾਲੀ ਗੇਮ ਸਮਝਣ ਦੀ ਲੋੜ ਹੈ ਕਿ ਬ੍ਰਿਟਿਸ਼ ਸਾਮਰਾਜ ਨੇ ਕਿਵੇਂ ਉਸ ਕੂਕਾ ਲਹਿਰ ਨੂੰ, ਜਿਹੜੀ ਕਿ ਰੈਵੋਲਿਊਸ਼ਨਰੀ ਲਹਿਰ ਸੀ, ਉਸ ਨੂੰ ਡਾਈਵਰਟ ਕੀਤਾ, ਕਿਵੇਂ ਬ੍ਰਾਹਮਣਵਾਦ, ਸਾਰਾ ਦਿਨ ਨਹਾਓ ਜਾਂ ਸਵਾਹ ਨਾਲ ਆ ਮਾਂਜੋ ਉਹ ਮਾਂਜੋ, ਕੁੱਕੇ ਜਿਹੜੇ ਨੇ ਉਸ ਕੰਮ 'ਤੇ ਲਾ ਦਿੱਤੇ ਅਤੇ ਆਜ਼ਾਦੀ ਦਾ ਕਾਨਸੈਪਟ ਪਾਸੇ ਰੱਖ ਦਿੱਤਾ। ਪੰਜਾਬ ਕੁਆਈਟ ਹੋ ਗਿਆ ਫੋਰ ਸਮ ਟਾਈਮ। ਸਿੰਘ ਸਭਾ ਲਹਿਰ ਧਾਰਮਿਕ ਚੇਤਨਾ ਦੀ ਲਹਿਰ ਸੀ, ਭਾਈ ਗੁਰਮੁਖ ਸਿੰਘ, ਭਾਈ ਦਿੱਤ ਸਿੰਘ, ਭਾਈ ਜਵਾਹਰ ਸਿੰਘ, ਭਗਤ ਲਛਮਣ ਸਿੰਘ, ਬਹੁਤ ਵੱਡਾ ਕੰਮ ਕੀਤਾ ਉਹਨਾਂ ਨੇ ਹਮੇਸ਼ਾ। ਭਾਈ ਦਿੱਤ ਸਿੰਘ ਮੇਰੇ ਰੋਲ ਮਾਡਲ ਹੁੰਦੇ ਨੇ। ਲੇਕਿਨ ਅਸੀਂ ਦੇਖਦੇ ਹਾਂ ਕਿ ਉਸ ਦੌਰ 'ਚ ਵੀ ਜਦੋਂ ਕੌਮਾਂ ਗਫਲਤ ਦੀ ਨੀਂਦ 'ਚ ਜਾਂਦੀਆਂ ਨੇ, ਜਦੋਂ ਕੌਮਾਂ ਡੀਮੋਰਲਾਈਜ਼ ਹੋ ਜਾਂਦੀਆਂ ਨੇ, ਜਦੋਂ ਕੌਮਾਂ ਡੀਸੈਂਸੀਟਾਈਜ਼ ਕਰ ਦਿੱਤੀਆਂ ਜਾਂਦੀਆਂ ਨੇ, ਜਿਵੇਂ ਅੱਜ ਇੱਕ ਵੱਡੇ ਹਿੱਸੇ ਦਾ ਹਾਲ ਹੈ, ਫਿਰ ਜੋ ਕੁਝ ਚਾਰ ਚਫੇਰੇ ਹੋ ਰਿਹਾ ਉਸ ਦਾ ਪਤਾ ਹੀ ਨਹੀਂ ਹੁੰਦਾ। ਹਰਿਮੰਦਰ ਸਾਹਿਬ ਦੀਆਂ ਪਰਿਕਰਮਾ 'ਚ ਮੂਰਤੀਆਂ ਰੱਖ ਦਿੱਤੀਆਂ, ਚਾਰ ਚਫੇਰੇ ਕਿਤੇ ਉਦਾਸੀ ਆ ਗਏ, ਨਿਰਮਲੇ ਆ ਗਏ, ਸਨਾਤਨੀ ਆ ਗਏ, ਗੁਲਾਬ ਚੰਦੀਏ ਆ ਗਏ, ਅੱਡਣ ਸ਼ਾਹੀਏ ਆ ਗਏ, ਕੋਈ ਹੋਰ ਆ ਗਏ। ਅੱਜ ਤੁਸੀਂ ਸਿਨੇਰੀਓ ਦੇਖੋਗੇ ਤਾਂ ਇੱਕਦਮ ਬਾਅਦ ਤੁਹਾਨੂੰ 1920 ਦੀ ਅਕਾਲੀ ਲਹਿਰ ਤੋਂ ਪਹਿਲਾਂ ਦਾ ਜਿਹੜਾ ਇਤਿਹਾਸ ਹੈ ਔਰ ਕਿਸ ਤਰੀਕੇ ਦੇ ਨਾਲ ਇਹਨਾਂ ਨੂੰ ਸਟੇਟ ਪੈਟਰਨੇਜ ਦਿੱਤੀ ਗਈ। ਹੁਣ ਸਵਾਲ ਇਹ ਹੁੰਦੇ ਕਿ ਗੁਰਦੁਆਰੇ ਮਹੰਤਾਂ ਕੋਲ ਕਿਵੇਂ ਗਏ। 18ਵੀਂ ਸਦੀ 'ਚ ਅਸੀਂ ਵਾਕਫ ਹੈ ਕਿ ਪੰਜ ਕਕਾਰੀ ਖਾਲਸਾ, ਜਿਸ ਦਾ ਨਿਸ਼ਾਨਾ ਸੀ ਭਾਈ ਰਤਨ ਸਿੰਘ ਪੰਗੂ ਨੇ ਜੋ ਡਿਫਾਈਨ ਕੀਤਾ ਸਿੱਖ ਨੂੰ, ਖਾਲਸਾ ਜਾਂ ਬਾਦਸ਼ਾਹ ਜਾਂ ਬਾਗੀ, ਉਹਦੇ ਸਿਰਾਂ ਦਾ ਮੁੱਲ ਸੀ। ਅੱਜ ਵੀ ਪੰਜਾਬ 'ਚ ਜਿਹੜਾ ਬਾਂਹ ਖੜੀ ਕਰਕੇ ਖਾਲਿਸਤਾਨ ਜ਼ਿੰਦਾਬਾਦ ਕਹਿੰਦੇ, ਜਿਹੜਾ ਕੌਮ ਦੀ ਆਜ਼ਾਦ ਹੋਣੀ ਸਿਰਜਣਾ ਚਾਹੁੰਦੇ, ਉਹ ਹਕੂਮਤ ਦਾ ਬਾਗੀ ਹੈ। ਤੁਸੀਂ ਕੋਤਰੀ ਪਾਠ ਕਰਾਓ, ਤੁਸੀਂ ਹਰਿਮੰਦਰ ਸਾਹਿਬ 'ਚ ਸਾਰੀ ਰਾਤ ਅਕਾਲ ਤਖਤ ਦੇ ਸਾਹਮਣੇ ਕੀਰਤਨ ਕਰੋ, ਵੱਡੇ ਵੱਡੇ ਜਲੂਸ ਕੱਢੋ, ਇੱਧਰੋਂ ਉੱਧਰ ਨੂੰ ਲੈ ਜਾਓ, ਉੱਧਰੋਂ ਇੱਧਰ ਨੂੰ ਲੈ, ਉਹਨਾਂ ਨੂੰ ਕੀ ਪਰਵਾਹ ਹੈ। ਉਹਨਾਂ ਦੇ ਤਾਂ ਜਿੰਨਾ ਕੁ ਸੋਨਾ ਸਾਡੇ ਸਾਰੇ ਗੁਰਦੁਆਰਿਆਂ 'ਤੇ ਆ, ਉਹਨਾਂ ਦੇ ਇਕੱਲੇ ਤ੍ਰਿਪਤੀ ਮੰਦਰ 'ਚ ਚੜ੍ਹ ਜਾਂਦਾ ਮਹੀਨੇ ਦੇ ਵਿੱਚ ਵਿੱਚ, ਉਹਨਾਂ ਨੂੰ ਕੋਈ ਪਰਵਾਹ ਨਹੀਂ ਹੈ। ਮੁਗਲਾਂ ਨੂੰ ਵੀ ਉਦੋਂ ਇਹਨਾਂ ਉਦਾਸੀ ਨਿਰਮਲਿਆਂ ਦੂਜਿਆਂ ਤੀਜਿਆਂ ਦੀ ਕੋਈ ਪਰਵਾਹ ਨਹੀਂ ਸੀ, ਕਿਉਂਕਿ ਇਹਨਾਂ ਤੋਂ ਉਹਨਾਂ ਨੂੰ ਖਤਰਾ ਨਹੀਂ ਸੀ। ਖਤਰਾ ਉਸ ਪੰਜ ਕਕਾਰੀ ਖਾਲਸੇ ਤੋਂ ਸੀ ਜਿਹੜਾ ਦੋ ਵੇਲੇ ਦੀ ਅਰਦਾਸ 'ਚ ਪੜ੍ਹਦਾ ਸੀ, ਦੇਖ ਦੇਖ ਫਤਿਹ, ਬਿਰਦ ਕੀ ਪੈਚ, ਪੰਥ ਕੀ ਜੀਤ, ਸ਼੍ਰੀ ਸਾਹਿਬ ਜੀ ਸਹਾਇ, ਖਾਲਸਾ ਜੀ ਕੇ ਬੋਲ ਬਾਲੇ। ਹੁਣ ਸ਼੍ਰੀ ਸਾਹਿਬ ਜੀ ਸਹਾਇ ਉਹ ਸੋਲਟ, ਆਈ ਸੀਕ ਦਾਈ ਪ੍ਰੋਟੈਕਸ਼ਨ, ਕਿ ਮੈਂ ਕਿਰਪਾਨ ਦਾ ਸਹਾਰਾ ਤੱਕੇ, ਮੈਂ ਆਜ਼ਾਦੀ ਲੈਣੀ ਹੈ, ਨਿਸ਼ਾਨਾ ਖਾਲਸਾ ਜੀ ਕੇ ਬੋਲ ਬਾਲੇ। ਹੁਣ ਇਹ ਫਾਰਸੀ ਦਾ ਸ਼ਬਦ ਹੈ, ਬਾਲੇ ਦਾ ਮਤਲਬ ਹੈ ਉੱਚਾ, ਖਾਲਸੇ ਦਾ ਬੋਲ ਉੱਚਾ ਹੈ ਕਿ ਡਿਸੀਜਨ ਮੇਕਿੰਗ ਪਾਵਰ ਇਜ਼ ਵੈਸਟਡ ਇਨ ਦਾ ਖਾਲਸਾ, ਕਿ ਖਾਲਸੇ ਨੇ ਡਿਸਾਈਡ ਕਰਨਾ। ਹੁਣ ਇਹ ਜਦੋਂ ਸਿੱਖ ਰਿਜ਼ੋਲਵ ਕਰਦੇ ਸੀ ਅਕਾਲ ਤਖ਼ਤ 'ਤੇ ਕਿ ਪੰਜਾਬ ਦੌਲਤ ਯਾਹੀ ਅਤੇ ਸਿੱਖ ਖਾਂਹੇ ਦੱਖਣੀ ਪੱਛਮੀ ਕਿਮ ਲੈ ਜਾਹੇ, ਕਿ ਪੰਜਾਬ ਦੀ ਦੌਲਤ, ਸਾਡੇ ਰਿਸੋਰਸਿਸ, ਸਾਡਾ ਅੰਨ, ਸਾਡਾ ਪਾਣੀ। ਇੱਕ ਪਾਸੇ ਉਹ ਹਲਕਤ ਸੀ ਮੈਜੋਰਿਟੀ ਜਿਵੇਂ ਅੱਜ ਹੈ ਕਿ ਜਿਵੇਂ ਇੱਥੇ ਇਵੇਂ ਹੀ ਚੱਲਣਾ ਜੀ, ਉਹ ਵੀ ਲੋਕ ਸਨ ਜਿਹੜੇ ਕਹਿੰਦੇ ਸਨ ਖਾਧਾ ਪੀਤਾ ਲਾਹੇ ਦਾ ਰਹਿੰਦਾ ਅਹਿਮਦ ਸ਼ਾਹੇ ਦਾ, ਖਾ ਪੀ ਲਓ, ਮੌਜਾਂ ਕਰੋ, ਦਿਖਾਵੇ ਕਰੋ, ਭੰਗੜੇ ਪਾਓ, ਇਹ ਬਾਅਦ 'ਚ ਤਾਂ ਜੋ ਵੀ ਹੈ ਅਬਦਾਲੀ ਨੇ ਲੈ ਜਾਣੇ। ਅੱਜ ਵੀ
ਇਹੀ ਜ਼ਹਿਨੀਅਤ ਅੱਜ ਵੀ ਸਾਡੇ 'ਤੇ ਹਾਵੀ ਹੈ। ਔਰ ਜੇ ਅਸੀਂ ਕੰਟੈਂਪਰੇਰੀ ਕੰਟੈਕਸਟ 'ਚ ਨਹੀਂ ਸਮਝਾਂਗੇ, ਬੀਤੇ ਦੇ ਸਾਕਾ ਨਨਕਾਣਾ ਸਾਹਿਬ ਨੂੰ ਬੜੇ ਬੜੇ ਚੰਗੇ ਕਥਾਕਾਰਾਂ ਨੇ, ਪ੍ਰਚਾਰਕਾਂ ਨੇ ਬੜੇ ਕਰੁਣਾਮਈ ਅੰਦਾਜ਼ ਦੇ ਵਿੱਚ ਬਿਆਨੇ, ਮੈਂ ਵੀ ਬਿਆਨ ਕਰਦਿਆਂ ਅੱਖਾਂ 'ਚ ਅੱਥਰੂ ਆਪਣੇ ਵੀ ਭਰ ਸਕਦੇ, ਤੁਹਾਡੇ ਵੀ ਆਉਣਗੇ, ਪਰ ਕੰਟੈਕਸਟ ਨੂੰ ਜੇ ਨਹੀਂ ਸਮਝਾਂਗੇ ਤਾਂ ਫਿਰ ਇਵੇਂ ਹੀ ਰਮਾਇਣ ਮਹਾਭਾਰਤ ਦੂਜੀਆਂ ਤੀਜੀਆਂ ਕਹਾਣੀਆਂ ਹਜ਼ਾਰਾਂ ਸਾਲਾਂ ਤੋਂ ਪੜ੍ਹੀ ਜਾਂਦੇ ਸੀ, ਸੁਣਾਈ ਜਾਂਦੇ ਸੀ, ਲੇਕਿਨ ਦਿੱਲੀ ਤਖ਼ਤ ਵੱਲ ਦੇਖ ਕੇ ਕਹਿੰਦੇ ਸੀ ਦਿੱਲੀਸ਼ਵਰੋ ਈਸ਼ਵਰੋ, ਕਿ ਦਿੱਲੀ ਦਾ ਬਾਦਸ਼ਾਹ ਹੀ ਰੱਬ ਹੈ। ਅਤੇ ਗੁਲਾਮੀ ਉਹਨਾਂ ਦੀ ਕਬੂਲੀ ਹੋਈ ਸੀ ਕਿ ਭਾਈ ਇਹ ਰਾਜਾ ਕਦੇ ਗਲਤ ਕਰ ਨਹੀਂ ਸਕਦਾ, ਇਹ ਰੱਬ ਨੇ। ਅਤੇ ਉਹਨਾਂ ਨੇ ਵੀ ਇਹਨਾਂ ਨੂੰ ਜਿਹੜਾ ਉਹ ਮੰਨਿਆ ਹੋਇਆ ਸੀ ਕਿ ਠੀਕ ਹੈ ਭਾਈ, ਵਿਦਿਨ ਤੁਹਾਡੇ ਵਰਣ ਆਸ਼ਰਮ ਤੁਹਾਡੀ ਉੱਚਤੇ, ਇਹ ਬ੍ਰਾਹਮਣਵਾਦ ਦਾ ਕਾਨਸੈਪਟ। ਪਰ ਇੱਧਰ ਜਦੋਂ ਚੈਲੰਜ ਹੁੰਦੇ, ਬੇਸ਼ੱਕ ਉਸ ਦੌਰ 'ਚ ਅੱਜ ਸਟੋਕਟਨ ਗੁਰਦੁਆਰਾ ਸਾਹਿਬ ਦੇ ਬੜੇ ਪ੍ਰੇਮੀ ਸਿੰਘ ਔਰ ਮੈਨੇਜਮੈਂਟ ਦੇ ਵੀ ਵੀਰ ਆਏ ਨੇ, ਜਦੋਂ ਅਸੀਂ ਸਟੋਕਟਨ ਖਲੋ ਕੇ ਗੱਲ ਕਰਦੇ, ਅਸੀਂ ਸਮਝਦੇ ਹਾਂ ਕਿ ਉਹ ਇਤਿਹਾਸਕ ਗੁਰਦੁਆਰਾ ਸਾਹਿਬ ਹੈ। ਉਹ ਜ਼ਮਾਨਾ ਜਦੋਂ ਗਾਂਧੀ ਅਜੇ ਸਾਊਥ ਅਫਰੀਕਾ ਦੇ ਵਿੱਚ ਸਾਰਜੈਂਟ ਮੇਜਰ ਬਣ ਕੇ ਜ਼ੁਲੂ ਵਾਰ ਦੇ ਵਿੱਚ, ਫਸਟ ਵਰਲਡ ਵਾਰ ਦੇ ਵਿੱਚ ਅੰਗਰੇਜ਼ਾਂ ਦਾ ਕੁੱਤਾ ਬਣਿਆ ਹੋਇਆ ਸੀ, ਇੱਥੋਂ ਜੇ 8,000 ਦੇ ਕਰੀਬ ਸਿੰਘ ਅਮਰੀਕਾ ਕੈਨੇਡਾ 'ਚ ਰਹਿੰਦੇ ਸਨ, ਉਹਨਾਂ 'ਚੋਂ 7,000 ਇਹ ਹਿਸਟੋਰੀਕਲ ਫਿਗਰ ਹੈ, ਸਭ ਕੁਝ ਛੱਡ ਛਡਾ ਕੇ ਇੱਥੋਂ ਵਾਪਸ ਚਲੇ ਗਏ ਸਨ ਕਿ ਅਸੀਂ ਗਦਰ ਮਚਾਉਣੇ, ਗਦਰ ਮਚਾ ਕੇ ਅੰਗਰੇਜ਼ਾਂ ਨੂੰ ਬਾਹਰ ਕੱਢਣੇ। ਹੁਣ ਜੇ ਉੱਥੇ ਸਿੰਘ ਸਭਾ ਲਹਿਰ ਜਾਂ ਉਸ ਤੋਂ ਪਹਿਲਾਂ ਕੂਕਾ ਲਹਿਰ ਧਾਰਮਿਕ ਤੌਰ 'ਤੇ ਇੱਕ ਝਟਕਾ ਤਾਂ ਸੀ, ਪਰ ਇੱਕ ਕੰਟੀਨਿਊਟੀ ਨਹੀਂ ਸੀ ਬਣ ਸਕੀ। ਅਤੇ ਪੋਲੀਟੀਕਲੀ ਜੋ ਹਾਲ ਗਦਰ ਲਹਿਰ ਦਾ ਹੋਇਆ, ਵੱਜ ਵੱਜ ਘਾਟ ਦੇ ਕੰਢੇ 'ਤੇ ਕੌਮਾਂ ਗਾਟਾ ਮਾਰੂ ਦੇ ਨਾਲ ਕੀ ਵਾਪਰਿਆ, ਅਤੇ ਤੁਸੀਂ ਉਸ ਵੇਲੇ ਦੇ ਰੈਜ਼ੋਲਿਊਸ਼ਨ ਕੱਢ ਲਓ। ਪਿਛਲੇ ਦਿਨਾਂ 'ਚ ਟ੍ਰਿਬਿਊਨ ਦੇ ਵਿੱਚ ਇੱਕ ਫੀਚਰ ਹੁੰਦਾ 100 ਈਅਰਸ ਐਗੋ, ਜਿਹੜੇ ਵੀ ਲੋਕ ਟ੍ਰਿਬਿਊਨ ਪੜ੍ਹਦੇ ਨੇ ਇਸ ਗੱਲ ਦਾ ਕਦੇ ਧਿਆਨ ਰੱਖਣਾ ਕਿ 100 ਸਾਲ ਪਹਿਲਾਂ ਇਸ ਦਿਨ ਟ੍ਰਿਬਿਊਨ 'ਚ ਕੀ ਛਪਿਆ ਸੀ। ਅਤੇ 1914 ਦੇ ਪੀਰੀਅਡ ਦਾ ਮੈਂ ਜਦੋਂ 100 ਸਾਲ ਪਹਿਲਾਂ ਦੇਖਿਆ, ਜਿਸ ਕਲਕੱਤੇ ਦੇ ਵਿੱਚ ਵੱਜ ਵੱਜ ਘਾਟ ਦਾ ਵਾਕਿਆ ਹੁੰਦੇ, ਬੇਸ਼ੱਕ ਬਾਬਾ ਗੁਰਦਿੱਤ ਸਿੰਘ ਸਰਹਾਲੀ ਦੂਜੇ ਨਿਕਲ ਜਾਂਦੇ ਨੇ, ਦਰਜਨਾ ਸਿੰਘ ਸ਼ਹੀਦ ਹੁੰਦੇ ਨੇ, ਉੱਥੋਂ ਦੀ ਸਿੰਘ ਸਭਾ, ਕਲਕੱਤੇ ਦੇ ਵਿੱਚ 4-5 ਗੁਰਦੁਆਰੇ ਨੇ, ਗੁਰਦੁਆਰਾ ਬਾਗਬਾੜੀ ਹੈ, ਬੜਾ ਸੰਗਤ, ਛੋਟੀ ਸੰਗਤ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਨਾਨਕ ਸਾਹਿਬ ਨਾਲ ਸੰਬੰਧਿਤ ਗੁਰਦੁਆਰੇ ਨੇ, ਉਹਨਾਂ ਦੇ ਮੇਜਰ ਗੁਰਦੁਆਰੇ 'ਚ ਸਿੱਖ ਇਕੱਠੇ ਹੁੰਦੇ ਨੇ, ਉਹਨਾਂ ਸਿੱਖਾਂ ਨੂੰ ਦੋਸ਼ੀ ਦੱਸਦੇ ਨੇ, ਅੰਗਰੇਜ਼ੀ ਸਾਮਰਾਜ ਦੇ ਗੁਣ ਗਾਉਂਦੇ ਨੇ। ਅਤੇ ਅੰਗਰੇਜ਼ ਜਿਹੜੇ ਨੇ ਉਸ ਵੇਲੇ ਦਾ ਗਵਰਨਰ ਪੰਜਾਬ ਦਾ ਮਾਈਕਲ ਓਡਵਾਇਰ, ਜਿਹਨੇ ਬਾਅਦ 'ਚ ਜਲਿਆਂਵਾਲਾ ਬਾਗ ਜਿਹਦੀ ਕਮਾਂਡ ਦੇ ਥੱਲੇ ਹੋਇਆ, ਔਰ ਜਿਹਨੂੰ 21 ਸਾਲ ਬਾਅਦ ਸ਼ਹੀਦ ਊਧਮ ਸਿੰਘ ਨੇ ਲੰਡਨ 'ਚ ਜਾ ਕੇ ਸੋਧਿਆ, ਉਹ ਸਿੱਖਾਂ ਦਾ ਥੈਂਕ ਯੂ ਕਰਦੇ ਕਿ ਜੀ ਤੁਸੀਂ ਸਾਡੇ ਨਾਲ ਖਲੋਤੇ ਹੋ। ਜੇ ਅੱਜ ਬਾਦਲ ਕੇ ਜਾਂ ਉਹਨਾਂ ਦੀ ਨਸਲ ਦੇ ਲੋਕ ਬਾਹਰ ਸਿੰਘਾਂ ਨੂੰ, ਜਿਨ੍ਹਾਂ ਨੇ ਇਹਨਾਂ 30 ਸਾਲਾਂ ਦੇ ਵਿੱਚ ਆਪਣੇ ਸਰੀਰਾਂ ਦੇ ਠੀਕਰੇ ਦਿੱਲੀ ਸਾਮਰਾਜ ਦੇ ਸਿਰ 'ਤੇ ਭੰਨੇ ਨੇ, ਉਹਨਾਂ ਨੂੰ ਗੁਰਦੁਆਰਾ ਸਟੇਜਾਂ ਤੋਂ ਰੈਕਗਨਾਈਜ਼ ਕਰਨ ਤੋਂ ਨਾ ਕਰਨ, ਜਾਂ ਉਹਨਾਂ ਨੂੰ ਅਲਗਾਵਵਾਦੀ, ਆਤੰਕਵਾਦੀ, ਉਗਰਵਾਦੀ ਜੋ ਸਰਕਾਰ ਦੇ ਦਿੱਤੇ ਹੋਏ ਸ਼ਬਦ ਨੇ ਉਹਨਾਂ ਦਾ ਇਸਤੇਮਾਲ ਕਰਨ, ਤਾਂ ਫਿਰ ਇਹ ਸਮਝ ਆਉਣਾ ਚਾਹੀਦਾ, ਇਹਨੂੰ ਉਸ ਕੰਟੈਕਸਟ ਵਿੱਚ ਹੀ ਦੇਖਣ ਦੀ ਲੋੜ ਹੈ ਕਿ ਗਦਰ ਮੂਵਮੈਂਟ ਇੱਥੋਂ ਤਾਂ 8,000 ਚੋਂ 7,000 ਚਲਾ ਗਿਆ, ਔਰ ਉਸ ਵੇਲੇ ਦੀ ਨਾਮੀ ਧਾਰਮਿਕ ਸ਼ਖਸੀਅਤ ਪੰਜਾਬ 'ਚ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ, ਅਖੰਡ ਕੀਰਤਨੀ ਜਥੇ ਜਿਨ੍ਹਾਂ ਨੇ ਫਾਊਂਡ ਕੀਤੇ, ਉਹ ਵੀ ਜੁਆਇਨ ਕਰਦੇ ਨੇ ਇਸ ਮੂਵਮੈਂਟ ਨੂੰ, ਕਿਉਂਕਿ ਸਾਰੇ ਪਿੰਡ ਜਿਹੜਾ ਸਰਾਭਾ, ਨਾਰੰਗਵਾਲ, ਗੁੱਜਰਵਾਲ ਨਾਲ ਸਨ, ਕਰਤਾਰ ਸਿੰਘ ਸਰਾਭਾ ਉੱਥੋਂ ਦਾ ਹੀ ਸੀ। ਸੋ ਉਹਨਾਂ ਦੇ ਬਾਵਜੂਦ ਜੁਆਇਨ ਕਰਨ ਦੇ ਸਿੱਖਾਂ ਦੇ ਅੰਦਰ ਕੋਈ ਚੇਤਨਾ ਨਹੀਂ ਹੁੰਦੀ, ਗਦਰੀ ਆਗੂ ਫੜ ਲਏ ਜਾਂਦੇ ਨੇ, ਭਾਈ ਸਾਹਿਬ ਵੀ ਫੜ ਲਏ ਜਾਂਦੇ ਨੇ, ਸਾਰੀ ਉਮਰ ਉਹਨਾਂ ਨੇ ਉਮਰ ਕੈਦ ਕੱਟੀ, ਕਰਤਾਰ ਸਿੰਘ ਸਰਾਭਾ ਦਰਜਨਾ ਹੋਰ ਫਾਂਸੀ 'ਤੇ ਚੜ੍ਹ ਜਾਂਦੇ ਨੇ, ਪੰਜਾਬ ਸੁੱਤਾ ਹੋਇਆ। ਉਹਨਾਂ ਦੇ ਲਈ ਗੁਰਦੁਆਰਿਆਂ 'ਚੋਂ ਵੀ ਉਹਨਾਂ ਦੇ ਖਿਲਾਫ ਆਦੇਸ਼ ਨੇ ਕਿ ਇਹ ਸਿੱਖ ਨਹੀਂ ਨੇ, ਔਰ ਉਸ ਵੇਲੇ ਤਾਂ ਗੁਰਦੁਆਰਿਆਂ 'ਚ ਅਰਦਾਸ ਹੁੰਦੀ ਸੀ ਕਿ ਯੂਨੀਅਨ ਜੈਕ ਝੂਲਦਾ ਰਹੇ ਹਮੇਸ਼ਾ, ਅੰਗਰੇਜ਼ਾਂ ਦਾ ਰਾਜ ਹਮੇਸ਼ਾ ਹਮੇਸ਼ਾ ਸਲਾਮਤ ਰਹੇ। ਗੁਰੂ ਤੋਂ ਇਹ ਮੰਗਦੇ ਸੀ ਜਿਹੜੇ ਪੁਜਾਰੀ ਹਰਿਮੰਦਰ ਸਾਹਿਬ 'ਚ ਸਨ ਜਾਂ ਅਕਾਲ ਤਖ਼ਤ ਸਾਹਿਬ 'ਤੇ ਸਨ। ਔਰ ਜੇ ਈਵਨ ਧਾਰਮਿਕ ਚੇਤਨਾ ਦੀ ਗੱਲ ਵੀ ਹੋਈ, ਤੁਸੀਂ ਕਦੇ ਦੇਖੋ ਪ੍ਰੋਫੈਸਰ ਗੁਰਮੁਖ ਸਿੰਘ ਜਿਨ੍ਹਾਂ ਨੂੰ, ਕਿਉਂਕਿ ਸ਼ਬਦ ਪੁਜਾਰੀ ਇਸਤੇਮਾਲ ਕੀਤਾ ਜਾਂਦਾ ਸੀ, ਮੈਂ ਕੋਈ ਡਰੋਗੇਟਰੀ ਸ਼ਬਦ ਨਹੀਂ ਇਸਤੇਮਾਲ ਕਰ ਰਿਹਾ, ਉਦੋਂ ਹੁਕਮਨਾਮੇ ਵੀ ਇਹੀ ਹੁੰਦੇ ਸੀ, ਪੁਜਾਰੀਨ ਹਰਿਮੰਦਰ ਸਾਹਿਬ
ਪੁਜਾਰੀਨ ਅਕਾਲ ਤਖ਼ਤ ਪੁਜਾਰੀਨ ਬਾਬਾ ਅਟਲ ਰਾਏ ਔਰ ਪ੍ਰੋਫੈਸਰ ਗੁਰਮੁਖ ਸਿੰਘ ਨੂੰ ਸਿੱਖ ਪੰਥ 'ਚੋਂ ਖਾਰਜ ਕਰਨ ਦਾ ਜਿਹੜਾ ਹੁਕਮਨਾਮਾ ਹੈ ਉਹਦੇ 'ਤੇ ਉਹਨਾਂ ਪੁਜਾਰੀਨ ਦੇ ਦਸਖਤ ਨੇ ਔਰ ਲਿਖਿਆ ਹੋਇਆ ਕਿ ਜੇ ਗੁਰੂ ਅੰਸ਼ ਕੋ ਨਹੀਂ ਮਾਨਤਾ ਬੇਦੀ ਸੋਢੀ ਭੱਲੇ ਤ੍ਰੇਣ ਇਹ ਸਾਰੇ ਜਿਹੜੇ ਸੀ ਉਹ ਦਰਬਾਰ 'ਚ ਆਉਂਦੇ ਸਨ ਉੱਚਾ ਗਦੇਲਾ ਲਾ ਕੇ ਬਹਿੰਦੇ ਸੀ ਕਿ ਜੀ ਅਸੀਂ ਗੁਰੂ ਅੰਸ਼ ਹੈ ਅਸੀਂ ਬਾਕੀਆਂ ਨਾਲੋਂ ਉੱਚੇ ਹੈ ਅਤੇ ਸਿੰਘ ਸਭਾ ਵਾਲੇ ਇਹਨਾਂ ਦਾ ਚੁੱਕ ਕੇ ਬਾਹਰ ਗਦੇਲੇ ਮਾਰਦੇ ਸੀ ਇਹ ਇੱਕ ਕੀ ਰੀਜ਼ਨ ਹੈ ਹੁਕਮਨਾਮੇ ਦਾ ਕਿ ਜੀ ਇਹ ਗੁਰੂ ਅੰਸ਼ ਕੋ ਨਹੀਂ ਮਾਨਤਾ ਕਿ ਜੀ ਅਸੀਂ ਗੁਰੂ ਦੀ ਅੰਸ਼ ਹੋਣ ਦੇ ਨਾਤੇ ਹੀ ਜਿਹੜੇ ਇਸ ਲਈ ਅਸੀਂ ਉੱਚੇ ਹੈ ਸੋ ਇਹ ਵਰਤਾਰਾ ਅੱਜ ਜੇ ਇਸ ਕਿਸਮ ਦਾ ਬਾਬਾ ਡੰਮ ਇੱਕ ਖੜਾ ਕਰ ਦਿੱਤਾ ਗਿਆ ਜਿਹੜੇ ਆਪਣੇ ਆਪ ਨੂੰ ਸਮਝਦੇ ਨੇ ਕਿ ਜੀ ਅਸੀਂ ਬਾਕੀਆਂ ਨਾਲੋਂ ਕੋਈ ਵੱਡਾ ਸਮਾਜ ਬਣ ਕੇ ਇੱਥੇ ਭਾਈ ਦਾ ਕਾਨਸੈਪਟ ਹੈ ਸਭ ਤੋਂ ਉੱਚਾ ਸ਼ਬਦ ਭਾਈ ਹੈ ਭਰਾ ਗੁਰੂ ਕਲਗੀਧਰ ਪਾਤਸ਼ਾਹ ਨੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਦੀ ਦਾਤ ਬਖਸ਼ਣ ਤੋਂ ਪਹਿਲਾਂ ਇਹ ਫਰਮਾਇਆ ਅੱਜ ਤੋਂ ਤੁਹਾਡੀ ਕੁੱਲ ਨਾਸ ਕਰਮ ਨਾਸ ਕਿਰਤ ਨਾਸ ਵਰਣ ਨਾਸ ਭਰਮ ਨਾਸ ਤੁਸੀਂ ਖਾਲਸਾ ਹੋ ਤੁਸੀਂ ਭਾਈ ਹੋ ਭਰਾ ਹੋ ਭਾਈ ਦਇਆ ਸਿੰਘ ਜੀ ਭਾਈ ਧਰਮ ਸਿੰਘ ਜੀ ਭਾਈ ਹਿੰਮਤ ਸਿੰਘ ਜੀ ਭਾਈ ਮੋਕਮ ਸਿੰਘ ਜੀ ਭਾਈ ਸਾਹਿਬ ਸਿੰਘ ਜੀ ਜਿਹੜੇ ਵੀ ਇਤਿਹਾਸਕ ਕਰੈਕਟਰ ਨੇ ਭਾਈ ਮਨੀ ਸਿੰਘ ਜੀ ਭਾਈ ਗੁਰਦਾਸ ਜੀ ਭਾਈ ਮਰਦਾਨਾ ਜੀ ਔਰ ਈਵਨ 19ਵੀਂ ਸਦੀ 'ਚ ਵੀ ਜੇ ਅਸੀਂ ਭਾਈ ਸਾਹਿਬ ਭਾਈ ਰਣਧੀਰ ਸਿੰਘ ਭਾਈ ਵੀਰ ਸਿੰਘ ਭਾਈ ਜੋਧ ਸਿੰਘ ਇਹ ਸਾਰੇ ਸਤਿਕਾਰਤ ਸ਼ਬਦ ਰਹੇ ਨੇ ਪਰ ਅੱਜ ਔਰ ਕੋਈ ਵੱਖਰਾ ਸਮਾਜ ਨਹੀਂ ਸੀ ਭਰਾਵਾਂ ਦੇ ਵਿੱਚ ਤਾਂ ਭਰਾਵਾਂ ਦੀ ਸਾਂਝ ਹੁੰਦੀ ਹੈ ਪਿਤਾ ਗੁਰੂ ਗੋਬਿੰਦ ਸਿੰਘ ਮਾਤਾ ਮਾਤਾ ਸਾਹਿਬ ਕੌਰ ਵਾਸੀ ਅਨੰਦਪੁਰ ਦੇ ਇਹ ਸਾਡਾ ਕੁਨਬ ਹੈ ਇਹ ਸਾਡਾ ਫੈਮਿਲੀ ਟ੍ਰੀ ਹੈ ਬਾਕੀ ਹੋਰ ਕੋਈ ਟ੍ਰੀ ਨਹੀਂ ਹੈ ਸ੍ਰੀ ਚੰਦ ਲਖਮੀ ਦਾਸ ਨੂੰ ਤਾਂ ਜੇ ਅਸੀਂ ਗੁਰਬਾਣੀ ਪੜ੍ਹਦੇ ਹਾਂ ਤਾਂ ਸਪਸ਼ਟਤਾ ਦੇ ਨਾਲ ਹੈ ਕਿ ਪੁੱਤਰੀ ਕੌਲ ਨਾ ਪਾਲਿਓ ਅਤੇ ਉਹਨਾਂ ਨੇ ਤਾਂ ਪਿੱਠ ਕਰ ਦਿੱਤੀ ਹੈ ਅੰਸ਼ ਦੀ ਗੱਲ ਤਾਂ ਉਦੋਂ ਹੀ ਮੁਕਾ ਦਿੱਤੀ ਹੈ ਭਾਈ ਲਹਿਣਾ ਜੀ ਜਿਹੜੇ ਨੇ ਉਹ ਵਾਰਿਸ ਬਣਦੇ ਨੇ ਉਸ ਇਲਾਹੀ ਗੁਰੂ ਨਾਨਕ ਦੀ ਉਸ ਜੋਤ ਦੇ ਜਿਹੜਾ ਰਾਜ ਗੁਰੂ ਨਾਨਕ ਨੇ ਐਸਟੈਬਲਿਸ਼ ਕੀਤਾ ਨਾਨਕ ਰਾਜ ਚਲਾਇਆ ਸੱਚ ਕੋਟ ਸਤਾਣੀ ਨੀਮ ਦੇ ਇਹ ਗੁਰੂ ਨਾਨਕ ਦਾ ਰਾਜ ਸੱਚ ਦਾ ਕਿਲ੍ਹਾ ਔਰ ਪੁਖਤਾ ਨਹੀਂ ਇਸ ਦੇ ਉੱਤੇ ਖੜਾ ਸੀ ਪਰ ਹਾਲਾਤ ਬਦਲੇ ਕਿਸ ਕਦਰ 1919 ਦਾ ਜਲਿਆਂ ਵਾਲੇ ਬਾਗ ਦਾ ਸਾਕਾ ਹੁੰਦੇ ਅਤੇ ਉਸ ਡਾਇਰ ਨੂੰ ਬ੍ਰਿਗੇਡੀਅਰ ਡਾਇਰ ਇਸ ਗੱਲ ਦਾ ਧਿਆਨ ਰਹੇ ਮੌਕੇ ਦੇ ਉੱਤੇ ਜਿਹਨੇ ਗੋਲੀ ਦਾ ਆਰਡਰ ਦਿੱਤਾ ਬਾਅਦ 'ਚ ਮੇਜਰ ਜਨਰਲ ਬਣਿਆ ਬ੍ਰਿਗੇਡੀਅਰ ਡਾਇਰ ਉਹਨੂੰ ਸਰਬਰਾਹ ਅਰੂੜ ਸਿੰਘ ਅਕਾਲ ਤਖ਼ਤ 'ਤੇ ਸੱਦ ਕੇ ਅਗਲੇ ਦਿਨ ਓਨਰ ਕਰਦੇ ਕਿ ਤੂੰ ਬਹੁਤ ਵਧੀਆ ਕੰਮ ਕੀਤੇ ਹੁਣ ਜਿਹੜੀ ਕੌਨਸ਼ੀਅਸ 1849 ਤੋਂ 1919 ਤੱਕ ਸੁੱਤੀ ਹੋਈ ਸੀ ਬਾਈ ਐਂਡ ਲਾਰਜ ਕਿਉਂਕਿ ਅੰਗਰੇਜ਼ਾਂ ਨੇ ਕਾਨੂੰਨ ਦੇ ਤਹਿਤ ਇਹਨਾਂ ਮਹੰਤਾਂ ਨੂੰ ਜਦੀ ਪੁਸ਼ਤੀ ਜਿਹੜਾ ਉਹ ਕਾਨੂੰਨੀ ਹੱਕ ਦੇ ਦਿੱਤੇ ਸੀ ਪ੍ਰੋਪਰਟੀ 18ਵੀਂ ਸਦੀ 'ਚ ਸਿੱਖਾਂ ਨੇ ਸਿੱਖ ਮਿਸਲਾਂ ਦਾ ਰਾਜ ਆਇਆ ਮਹਾਰਾਜਾ ਰਣਜੀਤ ਸਿੰਘ ਦਾ ਆਇਆ ਸਿੱਖਾਂ ਨੇ ਗੁਰਦੁਆਰੇ ਲਏ ਨਹੀਂ ਇਹਨਾਂ ਤੋਂ ਕਿ ਭਾਈ ਚਲੋ ਜਦੋਂ ਮੁਗਲਾਂ ਦਾ ਵੇਲਾ ਸੀ ਔਖਾ ਸਮਾਂ ਸੀ ਇਹਨਾਂ ਨੇ ਦਰਵਾਜ਼ਾ ਖੁੱਲ੍ਹਾ ਰੱਖਿਆ ਘੱਟੋ ਘੱਟ ਦੀਵਾ 'ਤੇ ਬਲਦਾ ਰੱਖਿਆ ਉਹਨਾਂ ਨੂੰ ਵੀ ਪਤਾ ਸੀ ਕਿ ਮਨ ਮੱਤ ਹੈ ਉਹਨਾਂ ਨੂੰ ਵੀ ਪਤਾ ਸੀ ਕਿ ਬਹੁਤ ਕੁਛ ਐਵੇਂ ਰਲਗੜ ਕੀਤਾ ਹੋਇਆ ਲੇਕਿਨ ਅੰਗਰੇਜ਼ਾਂ ਨੇ ਉਹਨਾਂ ਨੂੰ ਜਦਾਦਾਂ ਦੇ ਹੱਕਦਾਰ ਬਣਾ ਦਿੱਤੇ ਅਤੇ 1919 ਨੇ ਦੇ ਇਸ ਡਾਇਰ ਵਾਲੇ ਵਾਕਿਆ ਤੋਂ ਬਾਅਦ ਸਿੱਖਾਂ ਦੇ ਵਿੱਚ ਇਹ ਗੱਲ ਆਈ ਕਿ ਭਾਈ ਸਾਡਾ ਇਹ ਹਾਲ ਹੈ ਅੱਜ ਅਤੇ 1920ਵਿਆਂ ਦੀ ਸ਼ੁਰੂਆਤ ਬੇਸ਼ੱਕ ਉਹ ਦਲਿਤ ਸਿੱਖਾਂ ਨੂੰ ਅੰਮ੍ਰਿਤ ਛਕਾ ਕੇ ਹਰਿਮੰਦਰ ਸਾਹਿਬ ਲਿਆਉਣ ਦੀ ਗੱਲ ਹੈ ਪੁਜਾਰੀ ਨਾ ਕਰ ਦਿੰਦੇ ਨੇ ਉਹਨਾਂ ਦਾ ਤਾਂ ਪ੍ਰਸ਼ਾਦ ਇਸ਼ਨਾਨ ਨਹੀਂ ਸੀ ਕਰਨ ਦਿੰਦੇ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਬੁੱਢਾ ਦਲੀਆਂ ਦੇ ਉਹ ਪਿੱਛੋਂ ਦੀ ਭੱਜ ਜਾਂਦੇ ਨੇ ਕਿੰਨੀ ਦੇਰ ਇਹ ਉਹ ਪੀਰੀਅਡ ਹੈ ਕਿ ਜਥੇਦਾਰ ਕਰਤਾਰ ਸਿੰਘ ਝੱਬਰ ਬੇਸ਼ੱਕ ਸਾਕਾ ਨਨਕਾਣਾ ਸਾਹਿਬ ਨਾਲ ਸੰਬੰਧਿਤ ਹੋਣ ਇੱਧਰ ਜਥੇਦਾਰ ਤੇਜਾ ਸਿੰਘ ਪੁੱਚਰ ਜਿਨ੍ਹਾਂ ਨੇ ਇਸ ਸਾਰੀ ਲਹਿਰ ਨੂੰ ਖੜਾ ਕੀਤਾ ਹੈ ਸਾਕਾ ਨਨਕਾਣਾ ਸਾਹਿਬ ਉਸ ਦੌਰ ਦੇ ਵਿੱਚ ਵਾਪਰਦਾ 1921 ਦੇ ਵਿੱਚ ਜਦੋਂ ਆਲਰੇਡੀ ਛੇਤਰੇ 150 ਦੇ ਕਰੀਬ ਸਿੱਖ ਜਥੇਦਾਰ ਲਛਮਣ ਸਿੰਘ ਧਾਰੋਂ ਵਾਲੀ ਜਿਹੜੇ ਕਿ ਉਸ ਜਥੇ ਦੇ ਲੀਡਰ ਨੇ ਉਹਨਾਂ ਦੇ ਨਾਲ ਜਿਹੜੇ ਨੇ ਸ਼ਹੀਦੀ ਜਾਮ ਪੀਂਦੇ ਨੇ ਕਿਉਂ ਜਿਹਾ ਅੰਦਰਲਾ ਉਹ ਪਾਠ ਸੀ ਅਸੀਂ ਪੜ੍ਹਦੇ ਹਾਂ ਕਿ ਜਿਉਂਦੇ ਜੰਡਾ ਨਾਲ ਬੰਨ ਕੇ ਸਾੜੇ ਗਏ ਹਰਿਮੰਦਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬੈਠਿਆ ਗੋਲੀਆਂ ਦਾ ਸ਼ਿਕਾਰ ਹੋਏ ਔਰ ਬੇਸ਼ੱਕ ਇਹ ਸਾਕਾ 20 ਫਰਵਰੀ ਨੂੰ ਵਾਪਰਿਆ ਪਰ ਸਮਹੋ 21 ਫਰਵਰੀ ਦਾ ਦਿਨ ਮਿੱਥਿਆ ਗਿਆ ਅਗਲੇ ਦਿਨ ਪੰਥ ਇਕੱਠਾ ਹੁੰਦੇ ਜਿਹੜੇ ਮਾਸ ਚਾਰਜ ਫੇਰੇ ਖਿਲਰਿਆ ਹੋਏ
ਉਸ ਨੂੰ ਇਕੱਠਾ ਕਰਦੇ ਨੇ, ਸਾਂਝਾ ਅੰਗੀਠਾ ਬਣਦਾ ਦੋ ਦਿਨ ਬਾਅਦ ਔਰ ਉਸ ਇਕੱਠ ਨੂੰ ਸੰਬੋਧਨ ਕਰਦੇ ਹੈ। ਭਾਈ ਜੋਤ ਸਿੰਘ ਕਹਿੰਦੇ ਨੇ ਕਿ ਵੀ ਇਹਨਾਂ ਅੰਗਰੇਜ਼ੀ 'ਚ ਉਹਨਾਂ ਨੇ ਲਿਖਿਆ, ਪ੍ਰੋਫੈਸਰ ਤੇਜਾ ਸਿੰਘ ਨੇ ਆਪਣੀ ਕਿਤਾਬ 'ਚ ਵੀ ਮੈਨਸ਼ਨ ਕੀਤੇ ਕਿ ਇਹਨਾਂ ਮਹੰਤਾਂ ਦੇ ਗੁਨਾਹ ਇਸ ਕਦਰ ਕਾਲੇ ਸਨ, ਕਾਲਖ ਨਾਲ ਭਰੇ ਸਨ ਕਿ ਉਹਨਾਂ ਨੂੰ ਧੋਣ ਦੇ ਲਈ ਪਵਿੱਤਰ ਸਿੱਖਾਂ ਦੇ ਖੂਨ ਦੀ ਲੋੜ ਸੀ, ਜਿਨ੍ਹਾਂ ਨੇ ਆਪਣੇ ਖੂਨ ਦੇ ਨਾਲ ਇਸ ਨੂੰ ਧੋ ਦਿੱਤੇ। ਹੁਣ ਇਹ ਇੱਕ ਟਰਨਿੰਗ ਪੁਆਇੰਟ ਹੈ ਔਰ ਦੋ ਪਾਰਟ ਇਹਦੇ 'ਚ ਜਿਹੜੇ ਕਿ ਪੋਲੀਟੀਕਲੀ ਮੈਂ ਸਮਝਦਾ ਵੀ ਇੰਪੋਰਟੈਂਟ ਨੇ। ਜੇ ਸਾਕਾ ਨਨਕਾਣਾ ਸਾਹਿਬ ਹੁੰਦਾ, ਚਾਰ ਦਿਨ ਬਾਅਦ ਗਾਂਧੀ ਉੱਥੇ ਪਹੁੰਚ ਜਾਂਦੇ। ਹੁਣ ਇਹਨਾਂ ਕਿਵੇਂ ਸਾਡੀ ਸਿੱਖ ਨੈਸ਼ਨਲਿਸਟ ਮੂਵਮੈਂਟ ਜਿਹੜੀ ਕਿ 1849 ਤੋਂ ਬਾਅਦ ਪਹਿਲੀ ਵਾਰ ਧਰਮ ਦੇ ਦੁਆਲੇ ਕੇਂਦਰਿਤ ਹੋਈ, ਕਿਵੇਂ ਸੋ ਕਾਲਡ ਨੈਸ਼ਨਲਿਜ਼ਮ ਦੇ ਏਜੰਡੇ ਨੇ ਹਾਈਜੈਕ ਕੀਤੇ ਔਰ ਲੇਟਰ ਔਨ ਹੁਣ ਲਾਲਾ ਲਾਜਪਤ ਰਾਏ ਜਿਹਨੂੰ ਪੰਜਾਬ ਕੇਸਰੀ ਬਰਾਬਰ ਬਣਾ ਦਿੱਤਾ, ਮਹਾਰਾਜਾ ਰਣਜੀਤ ਸਿੰਘ ਦੇ ਜਿਹਨੂੰ ਵੱਡਾ ਸ਼ਹੀਦ ਬਣਾ ਦਿੱਤਾ, ਢੁੱਡੀ ਕੇ 'ਚ ਵੱਡਾ ਕਾਲਜ ਉਹਦੇ ਨਾਂ 'ਤੇ ਬਣਾ ਦਿੱਤੇ, ਉਹ ਜਿਹੜਾ ਮਹੰਤ ਨਰੈਣੂ ਦਾ ਵਕੀਲ ਬਣਦੇ। ਅਤੇ ਜੇ ਤੁਸੀਂ ਗਾਂਧੀ ਦੇ ਰਾਈਟਅਪ ਦੇਖੋ, ਆਇਆ ਜ਼ਰੂਰ ਨਨਕਾਣਾ ਸਾਹਿਬ ਸਿੱਖਾਂ ਦੀਆਂ ਉਹਨਾਂ ਇਮੋਸ਼ਨਸ ਦਾ ਫਾਇਦਾ ਲੈਣ, ਪਰ ਉਹ ਇਹ ਕਹਿੰਦਾ ਕਿ ਜੀ ਇਹ ਜਿਹੜੇ ਮਹੰਤ ਨੇ ਇਹ ਵੀ ਤਾਂ ਧਾਰਮਿਕ ਲੋਕ ਨੇ, ਸਿੱਖਾਂ ਨੂੰ ਕਾਹਲੀ ਨਹੀਂ ਕਰਨੀ ਚਾਹੀਦੀ, ਗੁਰਦੁਆਰੇ ਇਹਨਾਂ ਕੋਲ ਹੀ ਰਹਿਣ ਦੇਣੇ ਚਾਹੀਦੇ ਨੇ। ਇਹ ਗਾਂਧੀ ਦੀ ਥਿੰਕਿੰਗ ਹੈ। ਜੇ 21 ਫਰਵਰੀ 1924 ਨੂੰ ਜੈਤੋ ਦੇ ਮੁਕਾਮ ਦੇ ਉੱਤੇ ਸੈਂਕੜਿਆਂ ਸਿੰਘ ਸਿੰਘਣੀਆਂ ਬੱਚੇ ਉਹਨਾਂ ਮਸ਼ੀਨ ਗੰਨਾਂ ਦੇ ਸਾਹਮਣੇ ਖਲੋਂਦੇ ਨੇ ਅਤੇ ਕੁਛ ਹਫ਼ਤਿਆਂ ਬਾਅਦ ਨਹਿਰੂ ਆ ਜਾਂਦਾ ਉੱਥੇ, ਨਹਿਰੂ ਦੀ ਹਿਸਟਰੀ ਪੜੋਗੇ, ਉਹਨੇ ਜੈਤੋ ਦੇ ਮੋਰਚੇ 'ਚ ਗ੍ਰਿਫਤਾਰੀ ਵੀ ਦਿੱਤੀ, ਗ੍ਰਿਫਤਾਰੀ ਤਾਂ ਨਹੀਂ, ਅਰੈਸਟ ਰਿਹਾ ਉੱਥੇ, ਜੇਲ੍ਹ 'ਚ ਰਿਹਾ। ਹੁਣ ਇਹ ਉਹ ਜਿਹੜੀ ਟਰਨਿੰਗ ਪੁਆਇੰਟ ਸੀ ਸਾਡੀ ਹਿਸਟਰੀ ਦਾ, ਉਸ ਨੂੰ ਹਾਈਜੈਕ ਕੀਤਾ ਇਹਨਾਂ ਸੋ ਕਾਲਡ ਨੈਸ਼ਨਲਿਸਟਸ ਨੇ ਔਰ ਧਾਰਮਿਕ ਤੌਰ 'ਤੇ ਅਸੀਂ ਕਿੱਥੇ ਐਰ ਕੀਤੇ। ਪਹਿਲਾਂ ਮੈਨਸ਼ਨ ਹੋਏ ਤੇਜਾ ਸਿੰਘ ਸਮੁੰਦਰੀ, ਤੁਸੀਂ ਕਦੇ ਜਾਓ, ਸ਼੍ਰੋਮਣੀ ਕਮੇਟੀ ਦੇ ਦਫ਼ਤਰ ਦਾ ਨਾਂ ਤੇਜਾ ਸਿੰਘ ਸਮੁੰਦਰੀ ਹਾਲ ਹੈ। ਪਰ ਕਈ ਵਾਰ ਕੌਮਾਂ ਕਿਵੇਂ ਜੋਕ ਕਰਦੀਆਂ ਆਪਣੇ ਨਾਇਕਾਂ ਦੇ ਨਾਲ, ਜੈਤੋ ਦਾ ਮੋਰਚਾ ਹੈ ਕਿਉਂਕਿ ਪੋਲੀਟੀਕਲ ਟਰਨ ਅਪ ਸੀ, ਨਤੀਜਾ ਕੁਛ ਨਹੀਂ ਸੀ, 3-4 ਸਾਲ ਅਕਾਲੀਆਂ ਨੂੰ ਮੋਰਚੇ ਲਾਉਂਦਿਆਂ ਹੋ ਗਏ ਸੀ, ਵੀਅਰੀ ਸੀ, ਥੱਕੇ ਹੋਏ ਸੀ, ਨਵੇਂ ਵਲੰਟੀਅਰ ਵੀ ਨਹੀਂ ਸੀ ਮਿਲ ਰਹੇ, ਔਰ ਇੱਕ ਦਾ ਇਫੈਕਟ ਇਹ ਸੀ ਕਿ ਜਿਨ੍ਹਾਂ ਇਲਾਕਿਆਂ 'ਚੋਂ ਮਾਝਾ ਹੋਏ, ਬਾਰ ਹੋਏ ਜਾਂ ਦੁਆਬਾ ਮਾਲਵਾ ਹੋਏ ਸਿੱਖ ਜਥਿਆਂ ਦੇ ਵਿੱਚ ਆਉਂਦੇ ਸੀ, ਉਹਨਾਂ ਇਲਾਕਿਆਂ 'ਚੋਂ ਅੰਗਰੇਜ਼ਾਂ ਨੇ ਭਰਤੀ ਬੰਦ ਕਰ ਦਿੱਤੀ ਸੀ ਫੌਜ ਦੀ, ਔਰ ਸਿੱਖਾਂ ਦੇ ਲਈ ਰੁਜ਼ਗਾਰ ਦਾ ਇੱਕ ਵੱਡਾ ਸਾਧਨ ਫੌਜ ਸੀ। ਸੋ ਇਹਨਾਂ ਸਾਰੇ ਫੈਕਟਰਸ ਦੇ ਥੱਲੇ 1923 ਦੇ ਐਂਡ 'ਚ ਅੰਗਰੇਜ਼ਾਂ ਨੇ ਗੁਰਦੁਆਰਾ ਐਕਟ ਦਾ ਡਰਾਫਟ ਬਣਾਇਆ, ਸਰਦਾਰ ਬਹਾਦਰ ਮਹਤਾਬ ਸਿੰਘ ਇਸ ਕਿਸਮ ਦੇ ਲੋਕ, ਔਰ ਅੰਦਰ ਜੇਲ੍ਹਾਂ 'ਚ ਸਰਕੂਲੇਟ ਕਰ ਦਿੱਤੇ, ਜਿਹੜੇ ਅਕਾਲੀ ਜੇਲ੍ਹਾਂ 'ਚ ਨੇ ਸਾਰੀ ਟੌਪ ਲੀਡਰਸ਼ਿਪ ਅੰਦਰ ਹੈ, ਹਜ਼ਾਰਾਂ ਅਕਾਲੀ ਨੇ, ਉਹਨਾਂ ਨੇ ਕਿਹਾ ਜੀ ਜਿਹੜਾ ਜਿਹੜਾ ਗੁਰਦੁਆਰਾ ਐਕਟ ਦੇ ਉੱਤੇ ਦਸਤਖਤ ਕਰਦਾ ਜਾਏਗਾ ਉਹਦੀ ਰਿਹਾਈ, ਬਾਕੀ ਅੰਦਰ ਬੈਠੋ। ਹੁਣ ਤੇਜਾ ਸਿੰਘ ਸਮੁੰਦਰੀ ਜਿਹੜੇ ਆਲਾ ਲੀਡਰ ਸਨ, ਉਹਨਾਂ ਨੇ ਕਿਹਾ ਕਿ ਭਾਈ ਅਸੀਂ ਮੋਰਚੇ ਇਸ ਲਈ ਲਾਏ ਕਿ ਮਹੰਤ ਇਹਨਾਂ ਦੀ ਮਦਦ ਅੰਗਰੇਜ਼ ਕਰਦੇ ਨੇ, ਇਨਡਾਇਰੈਕਟ ਇਹਨਾਂ ਤੋਂ ਗੁਰਦੁਆਰੇ ਲੈਣੇ ਨੇ, ਪਰ ਅਸੀਂ ਅੱਜ ਉਹ ਗੁਰਦੁਆਰਾ ਐਕਟ ਮੰਨਣ ਜਾ ਰਹੇ ਹਾਂ ਜਿਹਦੇ ਥੱਲੇ ਸਰਕਾਰ ਚੋਣਾਂ ਕਰਵਾਏਗੀ, ਕਦੋਂ ਕਰਵਾਉਣੀ ਹੈ ਸਰਕਾਰ ਨੇ ਦੇਖਣੀ ਹੈ, ਵੀ ਇਹ ਐਕਸੈਪਟੇਬਲ ਨਹੀਂ ਹੈ। ਉਹ ਜੇਲ੍ਹ 'ਚ ਰਹੇ ਔਰ ਉਹਨਾਂ ਦੀ ਜੇਲ੍ਹ 'ਚ ਮੌਤ ਹੋਈ, ਉਹਨਾਂ ਨੇ ਇਨਕਾਰ ਕਰ ਦਿੱਤਾ ਵੀ ਮੈਂ ਬਾਹਰ ਨਹੀਂ ਆਉਣਾ, ਇਹ ਅਕਾਲੀ ਕਾਲੇ ਸਨ ਗੁਰਦੁਆਰਿਆਂ 'ਤੇ ਕਬਜ਼ੇ ਕਰਨ ਦੇ ਲਈ, ਇਹਨਾਂ 'ਚੋਂ ਬੇਸ਼ੱਕ ਮਾਸਟਰ ਤਾਰਾ ਸਿੰਘ ਨੇ ਜਾਂ ਦੂਸਰਾ ਨੋਮੀਨਲ ਲੋ ਕੀਤੀ, ਪਰ ਅਲਟੀਮੇਟਲੀ ਉਹੀ ਗੁਰਦੁਆਰਾ ਐਕਟ ਜਿਹੜਾ 1925 ਦੇ ਵਿੱਚ ਫਾਈਨਲੀ ਗਵਰਨਰ ਦੇ ਦਸਤਖਤਾਂ ਤੋਂ ਬਾਅਦ ਸਰਕੂਲੇਟ ਹੋਇਆ, ਉਸ ਦੀਆਂ ਚੋਣਾਂ ਹੋਈਆਂ, ਔਰ ਇਹ ਇੱਕ ਲੰਬਾ ਇਤਿਹਾਸ ਹੈ ਨਰੈਣੂ ਤੋਂ ਬਾਦਲ ਤੱਕ ਕਿ ਅੱਜ ਉਸ ਚੋਣਾਂ ਦੇ ਆਲਮ 'ਚ ਸਿੱਖ ਨੂੰ ਡਿਫਾਈਨ ਪਾਰਲੀਮੈਂਟ ਕਰਦੀ ਹੈ, ਚੋਣਾਂ ਕਦੋਂ ਕਰਵਾਉਣੀਆਂ ਨੇ ਇਹ ਵੀ ਸਰਕਾਰ ਫੈਸਲਾ ਕਰਦੀ ਹੈ। ਹੁਣ 1979 ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਹੁੰਦੀ ਹੈ ਅਤੇ ਉਸ ਤੋਂ ਬਾਅਦ 1996 'ਚ ਹੁੰਦੀ ਹੈ, 19 ਸਾਲ ਬਾਅਦ। ਹੁਣ ਸਰਕਾਰ ਨੂੰ ਪਤਾ ਹੈ ਕਿ 84 ਤੋਂ ਬਾਅਦ ਦੇ ਦੌਰ 'ਚ ਜਦੋਂ ਸਿੱਖਾਂ 'ਚ ਧਾਰਮਿਕ ਔਰ ਰਾਜਸੀ ਜਾਗ੍ਰਿਤੀ ਸੀ ਕਿ ਕੋਈ ਵੀ ਤਬਦੀਲੀ ਜਿਹਦੇ ਥੱਲੇ ਸਿੱਖਾਂ ਦੇ ਕੋਲ ਸ਼੍ਰੋਮਣੀ ਕਮੇਟੀ ਆ ਜਾਏ, ਇਹ ਇਹਨਾਂ ਨੂੰ ਐਮਬੋਲਡਨ ਕਰੇਗੀ। ਇਹ ਚੋਣਾਂ ਉਦੋਂ ਹੀ ਕਰਵਾਉਂਦੇ ਨੇ ਜਦੋਂ ਇਹਨਾਂ ਨੂੰ ਪਤਾ ਹੁੰਦਾ ਕਿ ਇਹਨਾਂ ਦੇ ਜਮੂਰੇ ਜਿਹੜੇ ਨੇ ਉਹਨਾਂ ਨੂੰ ਇਹਨਾਂ ਨੇ ਪਾਵਰ ਦੇਣੀ ਹੈ। ਉਹ 19 ਸਾਲ ਇਹਨਾਂ ਨੇ ਇਲੈਕਸ਼ਨ ਨਹੀਂ ਹੋਣ ਦਿੱਤੀ
ਔਰ ਅੱਜ ਜਿਸ ਮੁਕਾਮ ਦੇ ਉੱਤੇ ਪੰਥ ਖੜ੍ਹੇ 20ਵੀਂ ਸਦੀ ਦੇ ਮਹਾਨ ਸਿੱਖ ਸੰਤ ਜਰਨੈਲ ਸਿੰਘ ਜੀ ਖਾਲਸਾ ਪਿੰਡਰਾਂ ਵਾਲੇ, ਮੈਂ ਸਮਝਦਾ ਵੀ ਅਸੀਂ ਇਤਿਹਾਸ 'ਚ ਆਪਣੇ ਨਾਇਕਾਂ ਨਾਲ ਇਨਸਾਫ ਨਹੀਂ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਨੂੰ ਵੀ ਅਸੀਂ ਰੋਲਿਆ, ਗੁਰਦਾਸ ਜੰਗਲ ਦੀ ਗੜੀ 7-8 ਮਹੀਨੇ ਦਾ ਘੇਰਾ, ਸੋ ਕੌੜ ਕੋ ਤਤ ਖਾਲਸਾ ਖੜ੍ਹਾ ਹੋ ਗਿਆ ਮੁੜ ਕੇ ਜਗੀਰਾਂ ਲੈਣ ਦੇ ਲਈ, ਔਰ ਉਹ ਬਾਬਾ ਬੰਦਾ ਸਿੰਘ ਹੋਏ, ਉਹਨਾਂ ਦਾ 3.5-4 ਸਾਲ ਦਾ ਪੁੱਤਰ ਅਜੈ ਸਿੰਘ ਹੋਏ, ਉਹਨਾਂ ਦੇ ਸਾਥੀ 700 ਦੇ ਕਰੀਬ ਸਿੱਖ ਹੋਣ, ਜਿਹੜੇ ਭੁੱਖ ਨੰਗ ਨਾਲ ਲੜਦੇ ਰਹੇ, ਜਿਹੜੇ ਹੱਡੀਆਂ ਦਾ ਪਿੰਜਰ ਬਣੇ, ਜਿਹੜਾ 100-100 ਰੋਜ਼ਾਨਾ ਦਿੱਲੀ ਦੇ ਵਿੱਚ ਚੌਂਕ ਦੇ ਵਿੱਚ ਲਿਆਂਦੇ ਗਏ, ਪੁੱਛਿਆ ਗਿਆ ਕਿ ਭਾਈ ਤੁਸੀਂ ਇਸਲਾਮ ਕਬੂਲ ਕਰੋਗੇ ਕਿ ਮਰਨ ਨੂੰ ਤਿਆਰ ਹੋਵੋਗੇ, ਉਹ ਜਲਾਦ ਨੂੰ ਮੁਕਤੀਦਾਤਾ ਕਹਿ ਕੇ ਆਵਾਜ਼ਾਂ ਮਾਰਦੇ ਰਹੇ, ਇਤਿਹਾਸ ਸਿਰਜੇ। ਲਗਭਗ 7 ਸਾਲ ਦਾ ਸਮਾਂ ਉਹਨਾਂ ਦਾ 10ਵੇਂ ਪਾਤਸ਼ਾਹ ਨਾਲ 2 ਮਹੀਨੇ ਤੋਂ ਜ਼ਿਆਦਾ ਦਾ ਸੰਪਰਕ ਨਹੀਂ ਹੈ। 1708 ਦੇ ਵਿੱਚ ਉਹ ਆਉਂਦੇ ਨੇ ਪੰਜਾਬ ਵੱਲ, 1710 ਦੇ ਵਿੱਚ ਸਰਹੰਦ ਫਤਿਹ ਹੁੰਦੀ ਹੈ, 1715 ਦਸੰਬਰ ਦੇ ਨੇੜੇ ਤੇੜੇ ਉਹ ਗ੍ਰਿਫਤਾਰ ਹੁੰਦੇ ਨੇ, 1716 'ਚ ਸ਼ਹੀਦ ਹੁੰਦੇ ਨੇ। ਸੋ 1710 ਤੋਂ ਲੈ ਕੇ 1708 ਤੋਂ 15 ਤੱਕ ਲਗਭਗ 7 ਸਾਲ ਦਾ ਸਮੇਂ, ਪਰ ਉਹ ਕੁਝ ਬਦਲ ਦਿੰਦੇ ਨੇ ਧਰਤੀ ਦੇ ਖਮੀਰ ਨੂੰ। 10ਵੇਂ ਪਾਤਸ਼ਾਹ ਦਾ ਥਾਪੜਾ, 5 ਤੀਰਾਂ ਦੀ ਬਖਸ਼ਿਸ਼, ਨਗਾਰਾ, ਨਿਸ਼ਾਨ ਸਾਹਿਬ, ਸਾਡੀ ਸੋਵਰਨਿਟੀ, ਬਾਦਸ਼ਾਹਤ ਦੇ ਚਿੰਨ ਸੰਤ ਜਰਨੈਲ ਸਿੰਘ ਖਾਲਸਾ ਪਿੰਡਰਾਂ ਵਾਲੇ। 1977 'ਚ ਸੰਤ ਕਰਤਾਰ ਸਿੰਘ ਜੀ ਖਾਲਸਾ ਪਿੰਡਰਾਂ ਵਾਲਿਆਂ ਤੋਂ ਬਾਅਦ ਦਮਦਮੀ ਟਕਸਾਲ ਦੀ ਸੇਵਾ ਸੰਭਾਲ ਇਹਨਾਂ ਨੂੰ ਮਿਲਦੀ ਹੈ। ਅੱਜ ਜਦੋਂ ਅਸੀਂ ਕਿਸੇ ਵੀ ਵਾਰ ਨੂੰ ਦੇਖਦੇ ਹਾਂ, ਲੜਾਈ ਨੂੰ ਦੇਖਦੇ ਹਾਂ, ਇੱਕ ਘਟਨਾ ਜਿਸ ਨੂੰ ਸ਼ਾਇਦ ਬਹੁਤ ਘੱਟ ਲਿਖਿਆ ਗਿਆ ਹੈ ਜਾਂ ਜਿਸ ਬਾਰੇ ਚਰਚਾ ਹੁੰਦੀ ਹੈ, ਸੰਤਾਂ ਦੀ ਸੇਵਾ ਸੰਭਾਲ ਦਾ ਸਮਾਗਮ ਗੁਰਦੁਆਰਾ ਗੁਰਦਰਸ਼ਨ ਪ੍ਰਕਾਸ਼ ਚੌਂਕ ਮਹਿਤਾ ਵਿਖੇ ਹੁੰਦੇ। ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਹੈ ਪੰਜਾਬ ਦੇ ਵਿੱਚ। ਸੰਤ ਕਰਤਾਰ ਸਿੰਘ ਖਾਲਸਾ ਪਿੰਡਰਾਂ ਵਾਲਿਆਂ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਸੀ ਐਮਰਜੈਂਸੀ ਦੇ ਖਿਲਾਫ਼। ਉਹਨਾਂ ਨੇ ਲਗਭਗ 40 ਤੋਂ ਜ਼ਿਆਦਾ ਜਲੂਸ ਪੰਜਾਬ ਦੇ ਵਿੱਚ ਕੱਢੇ ਸਨ, ਇੰਦਰਾ ਗਾਂਧੀ ਨੂੰ ਵੀ ਵੰਗਾਰਿਆ ਸੀ। 1975 'ਚ ਗੁਰੂ ਤੇਗ ਬਹਾਦਰ ਸਾਹਿਬ ਦੀ 300 ਸਾਲਾ ਸ਼ਤਾਬਦੀ ਮੌਕੇ 'ਤੇ ਜਦੋਂ ਗਿਆਨੀ ਜ਼ੈਲ ਸਿੰਘ ਅਨੰਦਪੁਰ ਸਾਹਿਬ ਤੋਂ ਸੀਸਗੰਜ ਸਾਹਿਬ ਤੱਕ ਜਿਹੜਾ ਉਹ ਮਾਰਚ ਕੱਢ ਕੇ ਲਗਿਆ ਸੀ, ਹੁਣ ਉਸ ਸਮਾਗਮ 'ਚ ਪ੍ਰਕਾਸ਼ ਸਿੰਘ ਬਾਦਲ ਸਟੇਜ ਤੋਂ ਸੰਤਾਂ ਨੂੰ ਮੁਖਾਤਬ ਹੁੰਦਿਆਂ, ਸਾਰੀਆਂ ਸੰਪਰਦਾਵਾਂ ਦੂਸਰੇ ਆਏ ਨੇ ਦਸਤਾਰ ਭੇਟ ਕਰਨ, ਕਹਿੰਦੇ ਕਿ ਜੀ ਅੱਜ ਪੰਜਾਬ ਦੀ ਸਰਕਾਰ ਆਈ ਹੋਈ ਹੈ, ਮੰਗ ਲਓ ਜੋ ਤੁਸੀਂ ਮੰਗਦੇ ਹੋ। ਸੰਤ ਕਰਤਾਰ ਸਿੰਘ ਜੀ ਦੇ ਨਾਂ 'ਤੇ ਯੂਨੀਵਰਸਿਟੀ, ਕਾਲਜ, ਹਸਪਤਾਲ ਮੌਕੇ 'ਤੇ ਹੀ ਫੈਸਲਾ ਕਰਨ। ਹੁਣ ਇਹ ਉਹ ਟਾਈਮ ਸੀ ਸੰਤ ਜਰਨੈਲ ਸਿੰਘ ਪਿੰਡਰਾਂ ਵਾਲਿਆਂ ਨੂੰ ਵਿਦਿਨ ਟਕਸਾਲ ਤਾਂ ਸਾਰੇ ਉਹਨਾਂ ਦੇ ਗੁਰਬਾਣੀ ਪ੍ਰੇਮ, ਉਹਨਾਂ ਦਾ ਬਾਣੀ ਅਭਿਆਸ, ਉਹਨਾਂ ਦਾ ਪ੍ਰੈਕਟੀਕਲ ਜੀਵਨ, ਉਹਨਾਂ ਦਾ ਹਰ ਇੱਕ ਨੂੰ ਭਰਾਵਾਂ ਵਾਲਾ ਪਾਠ ਉਸ ਤੋਂ ਜਾਣੂ ਸਨ, ਪਰ ਕਦੇ ਕਿਸੇ ਨੇ ਉਹਨਾਂ ਨੂੰ ਬੋਲਦਿਆਂ ਨਹੀਂ ਸੀ ਸੁਣਿਆ ਹੋਇਆ। ਉਹ ਜਦੋਂ ਉੱਠੇ, ਉਹਨਾਂ ਨੇ ਸਭ ਦਾ ਧੰਨਵਾਦ ਕੀਤਾ, ਆਪਣੇ ਨਿਮਾਣੇ ਹੋਣ ਦਾ ਜ਼ਿਕਰ ਕੀਤਾ ਜਿਵੇਂ ਉਹ ਕਰਦੇ ਸਨ, ਅਤੇ ਫਿਰ ਪ੍ਰਕਾਸ਼ ਸਿੰਘ ਬਾਦਲ ਵੱਲ ਸੰਬੋਧਿਤ ਹੁੰਦਿਆਂ ਉਹਨਾਂ ਨੇ ਕਿਹਾ, ਸਤਿਕਾਰ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਇਸ ਗੱਲ ਦਾ ਧਿਆਨ ਰੱਖੋ ਕਿ ਇਹ ਟਕਸਾਲ ਮੰਗਤਿਆਂ ਦੀ ਟਕਸਾਲ ਨਹੀਂ ਹੈ, ਇਹ 10ਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸਾਜੀ ਹੋਈ ਹੈ, ਤੁਸੀਂ ਦੱਸੋ ਤੁਹਾਨੂੰ ਕੀ ਚਾਹੀਦਾ, ਅਸੀਂ ਆਪਣੇ ਗੁਰੂ ਤੋਂ ਤੁਹਾਨੂੰ ਲੈ ਕੇ ਦਿਆਂਗੇ। ਇਹ ਲਾਈਨ ਡਰਾ ਕਰਨੀ ਹੁੰਦੀ। ਅੱਜ ਜੇ ਉਹ ਪ੍ਰਾਈਡ ਜਾਂਦਾ ਲੱਗੇ ਤਾਂ ਇਹ ਦੇਖਣਾ ਪਏਗਾ, ਮੈਂ ਨੇਮ ਗੇਮ 'ਚ ਯਕੀਨ ਨਹੀਂ ਰੱਖਦਾ, ਪਰ ਇਹ ਆਈਡੈਂਟੀਫਾਈ ਕਰਨਾ ਪਏਗਾ ਕਿ ਉਹ ਸਟਰੈਂਥ ਜਿਹੜੀ ਕਿ ਉਸ ਚੈਲੇਂਜ 'ਚੋਂ ਨਿਕਲੀ, ਜਿਹਨਾਂ ਸੰਤ ਪਿੰਡਰਾਂ ਵਾਲਿਆਂ ਨੇ ਬੁਲੰਦ ਆਵਾਜ਼ 'ਚ ਕਿਹਾ, ਸ਼ਹੀਦਾਂ ਦਾ ਖੂਨ ਪੀ ਕੇ ਨਰਕ ਤਾਰੀਆਂ ਨੂੰ ਬਾਪੂ ਕਹਿ ਕੇ ਕੇਸਰੀ ਨਿਸ਼ਾਨ ਦੀ ਦੁਰਵਰਤੋਂ ਕਰਕੇ ਜੋ ਆਪਣੀ ਕੁਰਸੀ ਕਾਇਮ ਰੱਖਣਾ ਚਾਹੁੰਦੇ ਖਾਲਸਾ ਜੀ, ਉਸ ਨੂੰ ਤੁਸੀਂ ਪਛਾਣਨ। ਹੁਣ ਜਿਹੜਾ 5 ਵਾਰ ਮੁੱਖ ਮੰਤਰੀ ਹੋਣ ਦਾ ਦਾਅਵਾ ਕਰਦੇ, ਇਹ ਸ਼ਹੀਦਾਂ ਦਾ ਖੂਨ ਪੀ ਕੇ ਨਹੀਂ ਹੈ, ਇਹ ਕੇਸਰੀ ਨਿਸ਼ਾਨ ਦੀ ਦੁਰਵਰਤੋਂ ਕਰਕੇ ਨਹੀਂ ਹੈ। ਇੱਕ ਨਰਕ ਧਾਰੀਆਂ ਨੂੰ ਰੋਂਦੇ ਸੀ, ਆ ਸੋਦਾ ਸਾਧ, ਇਹ ਆਸ਼ੂਤੋਸ਼ ਕਿਹਨੇ ਖੜ੍ਹੇ ਕੀਤੇ ਨੇ ਸਾਰੇ, ਅਤੇ ਜੇ ਇਸ ਗੱਲ ਦੀ ਸਮਝ ਨਹੀਂ ਹੈ ਤਾਂ ਬੀਟ ਅਰਾਊਂਡ ਦਾ ਬੁਸ਼ ਹੀ ਕਰਨਾ, ਅਤੇ ਫਿਰ ਕਬੀਰ ਸਤਿਗੁਰ ਸਾਚਾ ਕਿਆ ਕਰੇ ਜਾਂ ਸਿੱਖਾਂ ਮੈਂ ਝੂ ਫੈਕਟਸ ਬੋਲਦੇ ਨੇ, ਕੰਧ ਦੇ ਉੱਤੇ ਲਿਖੇ ਹੋਏ ਨੇ। ਤੁਹਾਡੇ ਇਸ ਦੀਵਾਨ 'ਚ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਸਪੁੱਤਰੀ
ਬੀਬੀ ਪਰਮਜੀਤ ਕੌਰ ਜਦੋਂ ਮੈਂ ਕੱਲ੍ਹ ਆਇਆ, ਕੱਲ੍ਹ ਹੀ ਮੈਨੂੰ ਪਤਾ ਲੱਗਾ ਇੱਥੇ ਨੇ, ਮੌਜੂਦ ਨੇ ਬਾਹਰ, ਕੱਲ੍ਹ ਸ਼ਾਮ ਦੋ ਚਾਰ ਮਿੰਟ ਹੀ ਗੱਲਬਾਤ ਦਾ ਮੌਕਾ ਮਿਲਿਆ, ਮੇਰਾ ਮਨ ਵੀ ਭਾਵਕ ਸੀ। ਮੈਂ ਕਿਹਾ ਉਹ ਵੀ ਨੇ ਜਿਹੜੇ ਕੇਸਰੀ ਨਿਸ਼ਾਨ ਦੇ ਰੂਬਰੂ ਉਸ ਝੰਡੇ ਪੁੰਗੇ ਦੇ ਮੁਕਾਮ ਦੇ ਉੱਤੇ ਸ਼ਹੀਦੀ ਜਾਮ ਪੀਂਦੇ ਨੇ। ਇਹ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ, ਔਰ ਜਿਹੜੀ ਵਹੀਕਲ ਹੈ ਜਦੋਂ ਅਸੀਂ ਕਿਸੇ ਓਬਜੈਕਟਿਵ ਨੂੰ ਹਾਸਲ ਕਰਨ ਦੀ ਗੱਲ ਕਰਦੇ ਹਾਂ, ਜੇ ਔਰਗਨਾਈਜੇਸ਼ਨ ਨਹੀਂ ਹੈ, ਨੈੱਟਵਰਕਿੰਗ ਨਹੀਂ ਹੈ, ਜੇ ਉਸਨੂੰ ਇੰਪਲੀਮੈਂਟ ਕਰਨ ਵਾਲੀ ਮਸ਼ੀਨਰੀ ਨਹੀਂ ਹੈ, ਆਈਡੀਅਲ ਆਪਣੇ ਆਪ 'ਚ ਜਿੰਨੇ ਮਰਜ਼ੀ ਉੱਚੇ ਹੋਣ, ਜਿੰਨੇ ਮਰਜ਼ੀ ਵੱਡੇ ਹੋਣ, ਜਿੰਨੇ ਮਰਜ਼ੇ ਜਿਹੜੇ ਹੈ ਉੱਚੇ ਹੋਣ, ਉਹਨਾਂ ਨੂੰ ਇੰਪਲੀਮੈਂਟ ਤਾਂ ਕਿਸੇ ਨੇ ਕਰਨਾ। ਜੇ ਸਿੱਖ ਸਟੂਡੈਂਟ ਫੈਡਰੇਸ਼ਨ ਨੂੰ ਸੰਤਾਂ ਨੇ ਧੜਕਾਇਆ, ਭਾਈ ਅਮਰੀਕ ਸਿੰਘ ਉਹ ਰੂਹੇ ਰਵਾਂ, ਅਤੇ ਫਿਰ ਉਹਨਾਂ ਦੇ ਪਰਿਵਾਰਾਂ ਵਾਲੀ ਜ਼ਰਾ ਨਜ਼ਰ ਮਾਰ ਲਈਏ ਕਿ ਕਿਹਨਾਂ ਨੇ ਸ਼ਹੀਦਾਂ ਦੇ ਖੂਨ ਦਾ ਮੁੱਲ ਵੱਟਿਆ, ਅਤੇ ਕਿਹਨਾਂ ਦੇ ਬੱਚੇ ਬੱਚੀਆਂ ਕਿਹਨਾਂ ਹਾਲਤਾਂ ਦੇ ਵਿੱਚ ਪਲੇ, ਔਰ ਅੱਜ ਦੇ ਦੌਰ ਦੇ ਵਿੱਚ ਵੀ ਕਿਸ ਕਿਸਮ ਦਾ ਮਾਹੌਲ ਜਿਹੜਾ ਉਹ ਸਿਰਜਿਆ ਹੋਇਆ। ਅਤੇ ਇਸ ਗੱਲ ਨੂੰ ਜਦੋਂ ਅਸੀਂ ਸਮਝਾਂਗੇ, ਐਨਮੀ ਵੀ ਆਈਡੈਂਟੀਫਾਈ ਹੋਏਗਾ, ਦੁਸ਼ਮਣ ਦੀ ਵੀ ਸਮਝ ਆਏਗੀ, ਸੱਜਣ ਦੀ ਵੀ ਸਮਝ ਆਏਗੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸਰ ਸਿਮਰਨਜੀਤ ਸਿੰਘ ਮਾਨ, ਮੈਂ ਕਦੇ ਵੀ ਕਿਸੇ ਸ਼ਖਸੀ ਐਡਮੀਰੇਸ਼ਨ ਨੂੰ ਬੇਮਤਲਬ ਉਸ ਦੇ ਹੱਕ 'ਚ ਨਹੀਂ ਹੁੰਦਾ, ਪਰ ਮੈਂ ਸਮਝਦਾ ਕਿ ਜਿਨ੍ਹਾਂ ਨੇ ਆਵਾਜ਼ ਨੂੰ ਬੁਲੰਦ ਰੱਖੇ, ਹੁਣ ਇੱਕ ਨਵਾਂ ਰੁਝਾਨ ਸਿੱਖਾਂ 'ਚ ਆਇਆ ਕਿ 84 ਤੋਂ 94-95 ਤੱਕ ਦੀ ਜਿਹੜੀ ਸਾਡੀ ਜੁਝਾਰੂ ਲਹਿਰ ਹੈ, ਜਿਹੜੀ ਸਾਡੀ ਅਣਖ ਇੱਜ਼ਤ ਦੀ ਲਹਿਰ ਹੈ, ਉਹਨੂੰ ਮਾਈਨਸ ਕਰ ਦਿਉ। ਉਸ ਨੂੰ ਇਹ ਜੀ ਕਿ ਇਹ ਜਿਵੇਂ ਇਹਦੇ ਨਾਲ ਸਾਡਾ ਕੋਈ ਸੰਬੰਧ ਹੀ ਨਹੀਂ ਹੈ, ਉਸ ਨੂੰ ਕੋਈ ਕਾਲਾ ਦੌਰ ਕਹਿੰਦੇ, ਜੋ ਸਰਕਾਰੀ ਏਜੰਸੀਆਂ ਨੇ ਨਾਂ ਦਿੱਤੇ ਨੇ, ਅਸੀਂ ਲਾਈਕ ਪੈਰਟ ਤੋਤੇ ਦੀ ਤਰ੍ਹਾਂ ਉਹ ਰਿਪੀਟ ਕਰਨ ਲੱਗ ਜਾਂਦੇ ਹਾਂ। ਜੇ ਇਹ ਸਾਡੇ ਬੇਅੰਤ ਸਿੰਘ, ਸਤਵੰਤ ਸਿੰਘ, ਕੇਰ ਸਿੰਘ ਨਾ ਹੁੰਦੇ, ਜੇ ਸਾਡੇ ਇਹ ਸੁੱਖੇ ਜਿੰਦੇ ਦਿਲਾਵਰ ਸਿੰਘ ਨਾ ਹੁੰਦੇ, ਜੇ ਅੱਜ ਵੀ ਸਾਡੇ ਇਹ ਹਵਾਰੇ ਰਾਜੂਆਣੇ ਤਾਰੇ ਨਾ ਹੋਣ, ਤੇ ਤੁਹਾਡਾ ਹਾਲ ਉਹੀ ਕੀਤਾ ਹੁੰਦਾ ਜੋ ਬੁੱਧ ਧਰਮ ਦਾ ਕੀਤਾ। ਉਹਨਾਂ ਨੇ ਹਜ਼ਾਰ ਸਾਲ ਦੇ ਉਹਦੀ ਰਾਈਜ਼ਿੰਗ ਸਟਾਰ ਹੋਣ ਦੇ ਬਾਵਜੂਦ ਉਹਨਾਂ ਨੂੰ ਕੋਈ ਡਰ ਨਹੀਂ ਹੈ, ਇਹ ਨੀਲੀ ਪੱਗ ਬੰਨ ਲਈ, ਉੱਥੇ ਵੱਡੇ ਜਲੂਸ ਕੱਢ ਲਏ, ਉਹਨਾਂ ਨੂੰ ਡਰ ਉਸ ਸਿੱਖ ਤੋਂ ਹੈ ਜਿਹੜਾ ਇਹਨਾਂ ਨੂੰ ਨਾਇਕ ਦੇ ਦੌਰ 'ਤੇ ਦੇਖਦੇ, ਜਿਹੜਾ ਸੰਤ ਪਿੰਡਰਾਂ ਵਾਲਿਆਂ ਨੂੰ 20ਵੀਂ ਸਦੀ ਦਾ ਉਹ ਮਹਾਨ ਸਿੱਖ ਦੇਖਦੇ, ਜਿਨ੍ਹਾਂ ਨੇ ਸਪਸ਼ਟ ਤੌਰ ਦੇ ਉੱਤੇ ਇਹ ਗੱਲ ਸਮਝਾਈ ਕਿ ਗੁਲਾਮੀ ਕੀ ਹੈ, ਸਿੱਖ ਦਾ ਮਤਲਬ ਕੀ ਹੈ, ਸਿੱਖ ਦੀ ਸਟਰੈਂਥ ਕਿੱਥੋਂ ਨਿਕਲਦੀ ਹੈ, ਕਿਵੇਂ 40-50 ਸਿੰਘਾਂ ਨੇ ਗੁਰੂ ਦੇ ਆਸਰੇ ਪਰਨੇ ਜੂਨ 84 ਦੇ ਪਹਿਲੇ ਹਫ਼ਤੇ ਲਗਭਗ 1 ਲੱਖ ਤੋਂ ਜ਼ਿਆਦਾ ਫੌਜ ਨੂੰ 72 ਘੰਟੇ ਹਰਿਮੰਦਰ ਸਾਹਿਬ ਦੀਆਂ ਬਰੂਹਾਂ ਤੋਂ ਬਾਹਰ ਰੱਖਿਆ, ਟੈਂਕਾਂ ਤੋਪਾਂ ਦੀ ਗੜਗੜਾਹਟ ਜਿਨ੍ਹਾਂ ਦੇ ਇਰਾਦਿਆਂ ਨੂੰ ਡੁਲਾ ਨਹੀਂ ਸਕੀ, ਜ਼ਹਿਰੀਲੀ ਗੈਸ, ਸਟਨ ਬੌਮਬਸ, ਨੇਵੀ, ਏਅਰਫੋਰਸ, ਹਰ ਇੱਕ ਦੀ ਵਰਤੋਂ ਜਿਨ੍ਹਾਂ ਨੂੰ ਆਪਣੇ ਨਿਸ਼ਾਨੇ ਤੋਂ ਡੁਲਾ ਨਹੀਂ ਸਕੀ। ਦੁਸ਼ਮਣ ਦਾ ਜਰਨੈਲ ਇਹ ਕਹਿਣ 'ਤੇ ਮਜਬੂਰ ਹੋਇਆ, ਗਿਵਿੰਗ ਦਾ ਐਡਵਰਸਰੀ ਹਿਜ਼ ਡਿਊ, ਦੇ ਫੌਟ ਟੂ ਦਾ ਲਾਸਟ ਬ੍ਰੈਥ ਐਂਡ ਬੁਲੇਟ, ਕਿ ਜੇ ਦੁਸ਼ਮਣ ਨੂੰ ਵੀ ਉਹਦਾ ਬਣਦਾ ਹੱਕ ਦੇਣੇ, ਅਤੇ ਉਹ ਅਖੀਰਲੇ ਸਹਿ ਅਤੇ ਅਖੀਰਲੀ ਗੋਲੀ ਤੱਕ ਲੜੇ। ਇੱਕ ਪਾਸੇ ਸਾਡਾ ਇਹ ਨਾਇਕਾਂ ਦਾ ਇਤਿਹਾਸ ਹੈ, ਦੂਸਰੇ ਪਾਸੇ ਇਹ ਨਰੈਣੂ ਦੀ ਵਿਰਾਸਤ ਨੂੰ ਸਾਂਭੀ ਬੈਠਾ ਬਾਦਲ, ਜਿਹੜਾ ਅਕਾਲ ਤਖ਼ਤ ਦਾ ਜਥੇਦਾਰ ਵੀ ਹੈ, ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਹੈ, ਜਿਹੜਾ ਪੰਜਾਬ ਸਰਕਾਰ ਦਾ ਮਾਲਕ ਵੀ ਹੈ, ਅਤੇ ਜਿਹੜਾ ਨਾਗਪੁਰ ਵਾਲਿਆਂ ਦਾ, ਜਿਹੜਾ ਕਿ RSS ਦਾ ਹੈੱਡਕੁਆਰਟਰ ਹੈ। ਅੱਜ ਮੋਦੀ ਦੀ ਕਮਾਂਡ RSS ਦੀ ਕਮਾਂਡ ਹੈ, ਔਰ ਸਾਨੂੰ ਇਸ ਗੱਲ ਦਾ ਵੀ ਫਖਰ ਹੋਣਾ ਚਾਹੀਦਾ। ਜੇ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਉਸ ਧਰਤੀ ਦੇ ਉੱਤੇ ਖਾਲਿਸਤਾਨ ਜ਼ਿੰਦਾਬਾਦ ਦੀ ਗੱਲ ਨੂੰ ਜਾਰੀ ਰੱਖੇ, ਬੇਸ਼ੱਕ ਜਨਮਦਿਨ ਮਨਾਉਣ ਦੀ ਗੱਲ ਉਸ ਪੀਰੀਅਡ 'ਚ ਉਹਨਾਂ ਨੇ ਸ਼ੁਰੂ ਕੀਤੀ, ਜਦੋਂ ਕਿ ਅਜੇ ਸ਼ਹੀਦੀ ਦੀ ਗੱਲ ਨੂੰ, ਜਿਹੜੀ ਉਹ ਸੰਸਥਾ ਹੀ ਹੈ ਜਿਸ 'ਚੋਂ ਸੰਤ ਸਨ, ਉਹ ਕਬੂਲਣ ਲਈ ਤਿਆਰ ਨਹੀਂ ਸੀ। ਪਰ ਪਹਿਲੇ ਸਮਾਗਮ ਵੇਲੇ ਕੁਛ 100 ਲੋਕ, ਔਰ ਇਹਦੇ ਬਾਵਜੂਦ ਕਿ ਮੀਡੀਏ ਨੂੰ ਪੈਸੇ ਦਿੱਤੇ ਗਏ ਕਿ ਭਾਈ ਐਡਵਰਟਾਈਜ਼ ਲਾਓ, ਉਹ ਐਡਵਰਟੀਜ਼ਮੈਂਟ ਤੋਂ ਇਨਕਾਰੀ ਸਨ। ਪਰ ਅੱਜ ਜੇ ਫਤਿਹਗੜ੍ਹ ਸਾਹਿਬ ਦੇ ਮੁਕਾਮ 'ਤੇ 12 ਫਰਵਰੀ ਦਾ ਦਿਨ ਮਨਾਇਆ ਜਾਂਦਾ ਹੈ, ਹਜ਼ਾਰਾਂ ਦੀ ਗਿਣਤੀ 'ਚ ਲੋਕ, ਜਦੋਂ ਤੁਸੀਂ ਉਹ ਪਿਕਚਰਸ ਵੀ ਦੇਖਦੇ ਹੋ, ਇਸ ਗੱਲ ਦਾ ਸਬੂਤ ਹੈ ਕਿ ਜਿਹੜੇ ਕੰਸਿਸਟੈਂਟਲੀ ਤੁਰੇ ਹੁੰਦੇ ਨੇ, ਹਰ ਇੱਕ ਦੀ ਹਰ ਗੱਲ ਨਾਲ ਸਹਿਮਤ ਹੋਣਾ ਜ਼ਰੂਰੀ ਨਹੀਂ ਹੁੰਦਾ। ਅਮਰੀਕਨਾਂ ਦੀ ਬਿਊਟੀ ਹੈ, ਵੀ ਐਗਰੀ ਟੂ ਡਿਸਐਗਰੀ, ਅਸੀਂ ਇਸ ਗੱਲ ਨਾਲ ਸਹਿਮਤ ਹੁੰਦੇ ਹਾਂ ਕਿ ਅਸੀਂ ਅਸਹਿਮਤ ਹੋ ਸਕਦੇ,
ਪਰ ਮੈਂ ਸਮਝਦਾ ਕਿ ਖਾਲਿਸਤਾਨ ਦੀ ਆਵਾਜ਼ ਨੂੰ ਉਹਨਾਂ ਨੇ ਬੁਲੰਦ ਰੱਖਿਆ, ਜਾਰੀ ਰੱਖਿਆ। ਔਰ ਬਾਹਰਲੇ ਕੰਟੈਕਸਟ, ਜੇ ਅਸੀਂ ਸਿੱਖ ਯੂਥ ਆਫ ਅਮੈਰੀਕਾ ਜਿਹੜੀ ਇੱਕ ਲੰਬਾ ਵਕਤ ਇੱਥੋਂ ਦੀ ਝੰਡਾ ਬਰਦਾਰ ਨੌਜਵਾਨਾਂ ਦੀ ਔਰਗੇਨਾਈਜੇਸ਼ਨ ਰਹੀ, ਉਹਨਾਂ ਦੇ ਉਹ ਬਾਅਦ ਅੱਜ ਅਸੀਂ ਇਹ ਦੇਖੀਏ ਕਿ ਕਿਸ ਤਰੀਕੇ ਨਾਲ ਸਿੱਖ ਫੋਰ ਜਸਟਿਸ ਉਹਨਾਂ ਨੇ ਇੱਥੇ ਉਹ ਬਾਦਲਾਂ ਨੂੰ ਚੈਲੇਂਜ ਹੋਏ, ਪ੍ਰੈਜ਼ੀਡੈਂਟ ਓਬਾਮਾ ਨੂੰ 1.25 ਲੱਖ ਸਿੱਖਾਂ ਦੇ ਦਸਤਾਂ ਵਾਲੀ ਪੈਟੀਸ਼ਨ ਹੋਏ, ਜਿਸ ਨੂੰ ਤੁਸੀਂ ਦੇਖਿਆ ਹੋਏਗਾ ਕਿ ਪਿਛਲੇ ਕੱਲ੍ਹ ਹੀ ਵਾਈਟ ਹਾਊਸ ਨੇ ਰਿਸਪੋਂਡ ਕੀਤਾ ਕਿ ਜੀ ਤੁਹਾਡੀ ਇਸ ਪੈਟੀਸ਼ਨ ਦੇ ਜਵਾਬ 'ਚ ਅਸੀਂ ਕਹਿੰਦੇ ਹਾਂ ਕਿ ਪ੍ਰੈਜ਼ੀਡੈਂਟ ਓਬਾਮਾ ਜਦੋਂ ਦਿੱਲੀ ਗਏ ਉਹਨਾਂ ਨੇ ਉਸ ਫੋਰਟ ਦੇ ਵਿੱਚ ਦਿੱਲੀ ਦੇ ਵਿੱਚ ਆਪਣੀ ਸਪੀਚ ਆਰਟੀਕਲ 25 ਦੀ ਗੱਲ ਕੀਤੀ। ਉਹਨਾਂ ਨੇ ਮੋਦੀ ਨੇ ਜਿਹੜਾ ਹੁਣ ਬਿਆਨ ਦਿੱਤਾ ਕਿ ਜੀ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ, ਇਸ ਦਾ ਹਵਾਲਾ ਦਿੱਤਾ। ਮੈਂ ਸਮਝਦਾ ਕਿ ਇਹ ਡਾਇਸਪੋਰਾ ਸਿੱਖ ਇੱਕ ਤਾਕਤ ਹੈ। 4 ਮਿਲੀਅਨ ਦੇ ਲਗਭਗ ਸਿੱਖ ਭਾਰਤ ਦੇ ਨਕਸ਼ੇ ਦੀ ਕੈਦ ਤੋਂ ਬਾਹਰ ਨੇ, ਜਿਨ੍ਹਾਂ ਨੇ ਨਾ ਬਾਦਲ ਕਿਆ ਵਾਂਗ ਆਪਣੀ ਜ਼ਮੀਰ ਦਿੱਲੀ ਦੇ ਹਾਕਮਾਂ ਕੋਲ ਵੇਚੀ ਹੋਈ ਹੈ, ਨਾ ਜਿਨ੍ਹਾਂ ਨੂੰ ਕੋਈ ਨਿੱਜੀ ਗਰਜ਼ਾ ਨੇ। ਠੀਕ ਹੈ, ਸਾਡੇ 'ਚ ਵੀ ਮਤਭੇਦ ਹੋਣਗੇ, ਪਰ ਅੱਜ ਇਹ ਸਮੇਂ ਕਿ ਅਸੀਂ ਜਿਵੇਂ ਵੱਡੇ ਘੱਲੂਘਾਰੇ ਦੀ ਤਬਾਹੀ ਨੂੰ ਦੇਖਦੇ ਹਾਂ, ਇਹ ਸਲੋਗਨ ਬੁਲੰਦ ਕੀਤਾ ਗਿਆ ਸੀ ਕਿ ਮਿਸਲ ਵੰਡ ਅਬ ਕਬਹੂ ਨਾ ਪਾਓ, ਰਲ ਮਿਲ ਕੇ ਇਹ ਪੰਥ ਬਚਾਓ। ਇਹ ਚੈਲੇਂਜ ਹੈ ਸਾਡੇ ਸਾਹਮਣੇ ਕਿ ਅਸੀਂ ਇਹ ਅੱਡ ਅੱਡ ਮਿਸਲਾਂ ਦੀ ਵੰਡ ਆਪਣੀ ਤਾਕਤ ਨੂੰ ਜ਼ਾਇਆ ਨਾ ਕਰੀਏ, ਝੰਡੇ ਆਪੋ ਆਪਣੇ ਰੱਖੀਏ ਮਿਸਲਾਂ ਦੇ, ਜਿਵੇਂ ਮਿਸਲਾਂ ਦਾ ਕਾਨਸੈਪਟ ਸਰਬੱਤ ਖਾਲਸਾ ਕੋਲੈਕਟਿਵ ਲੀਡਰਸ਼ਿਪ ਕੰਸੈਂਸਸ ਸੀ। ਇਸ ਤਰੀਕੇ ਨਾਲ ਕੰਸੈਂਸਸ ਬਿਲਡ ਕਰੀਏ, ਜਿਹੜਾ ਜਿੱਥੇ ਵੀ ਜੋ ਵੀ ਕਰਦੇ ਇੱਕ ਦੂਸਰੇ ਦੀਆਂ ਲੱਤਾਂ ਨਾ ਖਿੱਚੀਏ, ਨਾ ਕਿਸੇ ਦੇ ਪੈਰ ਵੱਢੀਏ, ਕੰਮ ਕਰਨ ਦੇਈਏ। ਜੇ ਮਦਦ ਕਰ ਸਕਦੇ ਹਾਂ ਕਰੀਏ, ਨਹੀਂ ਕਰ ਸਕਦੇ ਘੱਟੋ ਘੱਟ ਵਿਰੋਧ ਨਾ ਕਰੀਏ। ਜੇ ਇਸ ਲਾਈਨ ਨੂੰ ਲੈ ਕੇ ਅਸੀਂ ਚੱਲਾਂਗੇ, ਔਰ ਮੈਂ ਕੰਕਲੂਡ ਕਰਾਂ, ਭਾਈ ਸਾਹਿਬ ਖਲੋ ਗਏ ਨੇ, ਮੇਰਾ ਜਜ਼ਬਾਤੀ ਇਹ ਰੋਂ ਹੈ ਕਿ ਅੱਜ ਜਿਸ ਸ਼ਹਿਰ 'ਚ ਖਲੋ ਕੇ ਮੈਂ ਗੱਲਬਾਤ ਕਰ ਰਿਹਾ, ਤੁਹਾਡੇ ਸ਼ਹਿਰ ਤੋਂ ਹੀ ਭਾਈ ਸੂਰਤ ਸਿੰਘ ਖਾਲਸਾ, ਜਿਨ੍ਹਾਂ ਨੇ ਲਗਭਗ ਪਿਛਲੇ 35-36 ਦਿਨ ਤੋਂ ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦੀ ਰਿਹਾਈ ਲਈ ਭੁੱਖ ਹੜਤਾਲ ਸ਼ੁਰੂ ਕੀਤੀ ਹੋਈ ਹੈ ਇੱਥੇ। ਹਾਲਾਂਕਿ ਨਵੰਬਰ ਗੁਰੂ ਗ੍ਰੰਥ ਸਾਹਿਬ ਗੁਰਗੱਦੀ ਦਿਵਸ ਦੇ ਮੌਕੇ ਯੂਬਾ ਸਿਟੀ ਉਹ ਮਿਲੇ, ਉਹਨਾਂ ਨੇ ਆਪਣੀ ਇਹ ਖਾਹਿਸ਼ ਜ਼ਾਹਿਰ ਕੀਤੀ ਸੀ ਕਿ ਮੈਂ ਡਾਕਟਰ ਸਾਹਿਬ ਇਸ ਤਰ੍ਹਾਂ ਸੋਚਦਾ ਕਰਨ ਦਾ। ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਜੀ ਇਹ ਸ਼ੁਰੂ ਕਰ ਲਿਆ ਸੀ ਮਾਸਟਰ ਤਾਰਾ ਸਿੰਘ ਸੰਤ ਫਤਿਹ ਸਿੰਘ ਨੇ ਇਹ ਕੰਮ, ਪਰ ਸਰਦਾਰ ਦਰਸ਼ਨ ਸਿੰਘ ਫੇਰੂ ਮਾਨ ਨੇ 74 ਦਿਨ ਦੀ ਭੁੱਖ ਹੜਤਾਲ ਤੋਂ ਬਾਅਦ ਅਰਦਾਸ ਦੀ ਅਹਿਮੀਅਤ ਇਸਟੈਬਲਿਸ਼ ਕਰ ਦਿੱਤੀ ਹੈ। ਇਸ ਰਸਤੇ ਨੂੰ ਘੱਟੋ ਘੱਟ ਨਿੱਜੀ ਤੌਰ 'ਤੇ ਮੈਂ ਨਹੀਂ ਸਮਝਦਾ ਕਿ ਇਹ ਕੋਈ ਸਿੱਖ ਵੇ ਹੈ, ਪਰ ਤੁਸੀਂ ਦੇਖ ਲਓ। ਸੋ ਉਹਨਾਂ ਨੇ ਜੋ ਵੀ ਉਹਨਾਂ ਦਾ ਸਿਰੜ ਜਾਂ ਦ੍ਰਿੜਤਾ ਹੈ ਉਹਨਾਂ ਨੇ ਸ਼ੁਰੂਆਤ ਕੀਤੀ ਹੈ। ਮੈਂ ਸਮਝਦਾ ਵੀ ਅਸੀਂ ਸਾਰੇ ਗੁਨਾਹਗਾਰ ਹੈ, ਬਹੁਤ ਸਾਰੇ ਸਾਡੇ 'ਚ ਪਰਸਨਲ ਕਮਜ਼ੋਰੀਆਂ ਨੇ, ਕੋਈ ਉਸ ਤੋਂ ਸੱਖਣਾ ਨਹੀਂ ਹੈ, ਪਰ ਜਦੋਂ ਕੋਈ ਪੰਥ ਦੀ ਚੜ੍ਹਦੀ ਕਲਾ ਨੂੰ ਰੱਖ ਕੇ ਜਾਂ ਪੰਥ ਦੀ ਬਿਹਤਰੀ ਦੇ ਲਈ ਕਿਸੇ ਨਿਸ਼ਾਨੇ ਵੱਲ ਤੁਰਦੇ, ਫਿਰ ਸਾਡਾ ਫਰਜ਼ ਹੈ ਕਿ ਅਸੀਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰੀਏ ਕਿ ਸਤਿਗੁਰੂ ਉਹਨਾਂ ਨੂੰ ਬਲ ਦੇਣ, ਉਹਨਾਂ ਦੀ ਅਰਦਾਸ ਤੋੜ ਨਿਭੇ, ਉਹਨਾਂ ਦਾ ਸਿੱਖੀ ਸਿੱਧਕ ਤੋੜ ਨਿਭੇ। ਔਰ ਇਹਨਾਂ ਸ਼ਬਦਾਂ ਨਾਲ ਮੈਂ ਜਿੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਧੰਨਵਾਦੀ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ, ਉੱਥੇ ਆਸ ਵੀ ਕਰਦੇ ਕਿ ਇਸ ਕਾਫਲੇ ਨੂੰ, ਕੇਸਰੀ ਕਾਫਲਾ ਜਿਹੜਾ ਕਿ ਅੱਜ ਲਗਭਗ 1.5 ਲੱਖ ਸ਼ਹੀਦ ਜੁਝਾਰੂ ਸਿੰਘਾਂ ਸਿੰਘਣੀਆਂ ਦੇ ਵਿਰਸੇ ਦਾ ਵਾਰਸ ਹੈ, ਜਿਸ ਦੇ ਕੋਲ ਅੱਜ ਵੀ ਸਾਡੇ ਹਵਾਰੇ ਤਾਰੇ ਵਰਗੇ ਉਹ ਬਹਾਦਰ ਯੋਧੇ ਨੇ, ਜਿਨ੍ਹਾਂ ਦੇ ਬੇਸ਼ੱਕ ਪੈਰਾਂ ਦੇ ਵਿੱਚ ਬੇੜੀਆਂ ਨੇ, ਹੱਥਾਂ 'ਚ ਹੱਥ ਕੜੀਆਂ, ਪਰ ਕਦੇ ਤੁਸੀਂ ਜਗਤਾਰ ਸਿੰਘ ਹਵਾਰੇ ਨੂੰ ਅਦਾਲਤ 'ਚ ਲਿਆਉਂਦਿਆਂ ਦੇਖੋ ਕਿ ਜਿਹੜੇ ਆਲੇ ਦੁਆਲੇ ਪੁਲਸੀਏ ਹੁੰਦੇ ਨੇ ਉਹ ਗੁਲਾਮ ਲੱਗਦੇ ਨੇ, ਉਹਨਾਂ ਦੇ ਚਿਹਰੇ ਦੀ ਗਲੋ, ਉਹਨਾਂ ਦੇ ਚਿਹਰੇ ਦੀ ਮਸਤੀ, ਇਹ ਗੱਲ ਦੱਸਦੀ ਹੈ ਕਿ ਆਜ਼ਾਦੀ ਸਟੇਟ ਆਫ ਮਾਇੰਡ ਹੈ, ਆਜ਼ਾਦੀ ਤੁਹਾਡੇ ਮਾਨਸਿਕ ਅਵਸਥਾ ਹੈ। ਟੈਰੀਟਰੀ ਆਉਂਦੀ ਹੈ, ਚਲੇ ਜਾਂਦੀ ਹੈ, ਜੇ ਮਾਨਸਿਕ ਤੌਰ 'ਤੇ ਅਸੀਂ ਆਜ਼ਾਦ ਹੈ, ਗੁਲਾਮੀ ਕਬੂਲਣ ਤੋਂ ਇਨਕਾਰੀ ਹੈ, ਤਾਂ ਦੁਨੀਆ ਦੀ ਕੋਈ ਵੀ ਤਾਕਤ ਕਿਸੇ ਨੂੰ ਕਦੇ ਗੁਲਾਮ ਨਹੀਂ ਬਣਾ ਸਕਦੀ। ਇਹੀ ਸਲੋਗਨ ਯਹੂਦੀਆਂ ਨੇ ਦਿੱਤਾ ਸੀ 19ਵੀਂ ਸਦੀ ਦੇ ਅਖੀਰ 'ਚ, ਯੂ ਵਿਲ ਇਟ ਯੂ ਵਿਨ ਇਟ। ਅਤੇ ਸਾਡੇ ਗੁਰੂ ਨੇ 300 ਸਾਲ ਪਹਿਲਾਂ ਸਾਨੂੰ ਇਹ ਬੁਲੰਦ ਨਿਸ਼ਚੈ ਕਰ ਆਪਣੀ ਜੀਤ ਕਰੋ ਦਾ ਨਾਰਾ ਦਿੱਤਾ ਹੋਇਆ। ਇਸ ਗੱਲ 'ਤੇ ਵਿਸ਼ਵਾਸ ਰਹੇ, ਸਦਕ ਰਹੇ, ਭਰੋਸਾ ਰਹੇ
ਕਿ ਅਸੀਂ ਇਹ ਜੰਗ ਜਿੱਤਣਾ ਅਤੇ ਅਖੀਰ ਦਰਿਆਏ ਜਮਨਾ ਤੋਂ ਵਾਹਗਾ ਤੱਕ ਇੱਕ ਆਜ਼ਾਦ ਪ੍ਰਭੂ ਸਤਾ ਸੰਪੰਨ ਦੇਸ਼ ਖਾਲਿਸਤਾਨ ਜਿੱਥੇ ਖਾਲਸੇ ਦੀਆਂ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਹੋਣਗੇ ਇਹ ਸਿਰਜਣਾ। ਇਹਨਾਂ ਸ਼ਬਦਾਂ ਨਾਲ ਕਿਸੇ ਵੀ ਭੁੱਲ ਚੁੱਕ ਲਈ ਖਿਮਾ ਦੀ ਜਾਚਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਦਾ ਸਾਡੇ ਕੋਲੋਂ ਸ਼ਬਦ ਨਹੀਂ ਕਿ ਅਸੀਂ ਉਹਨਾਂ ਦਾ ਜੋ ਬਣਦਾ ਧੰਨਵਾਦ ਅਸੀਂ ਕਰ ਸਕੀਏ। ਜੋ ਸਿੱਖ ਇਤਿਹਾਸ ਬਾਰੇ, ਗੁਰਬਾਣੀ ਬਾਰੇ, ਸਿੱਖੀ ਬਾਰੇ, ਸਿਧਾਂਤਾਂ ਬਾਰੇ ਜਿਹੜੀ ਉਹਨਾਂ ਦੀ ਪਕੜ ਹੈ, ਇਹੋ ਜਿਹੇ ਵਿਦਵਾਨ ਵਿਰਲੇ ਹੀ ਕੌਮ ਨੂੰ ਮਿਲੇ ਨੇ। ਪਰ ਇੱਕ ਗੱਲ ਵੀ ਮੈਂ ਜ਼ਰੂਰ ਕਹਾਂਗਾ ਕਿ ਕੌਮ ਜਿਹੜੀ ਹੈ ਕਦੇ ਵੀ ਸਮੇਂ 'ਤੇ ਉਹਨਾਂ ਵਿਦਵਾਨਾਂ ਦੀ ਕਦਰਦਾਨ ਨਹੀਂ ਹੁੰਦੀ ਜਿਹਦੇ ਮੁੱਲ ਸਾਨੂੰ ਬਾਅਦ 'ਚ ਤਾਰਨੇ ਪੈਂਦੇ ਆ। ਮੈਂ ਸੰਗਤ ਨੂੰ ਜ਼ਰੂਰ ਬੇਨਤੀ ਕਰਨੀ ਚਾਹਾਂਗਾ ਕਿ ਅੱਜ ਅਸੀਂ ਉਹਨਾਂ ਮਹਾਨ ਸ਼ਹੀਦਾਂ ਦਾ ਦਿਨ ਮਨਾ ਰਹੇ ਹਾਂ, ਚਾਹੇ ਉਹ 1921 ਦੀ ਗੱਲ ਹੋਵੇ ਜਾਂ 1984 ਜਾਂ ਉਸ ਤੋਂ ਬਾਅਦ ਦੀ ਗੱਲ ਹੋਵੇ, ਜਿਨ੍ਹਾਂ ਨੇ ਸਿੱਖੀ ਦੀ ਆਨ ਸ਼ਾਨ ਦੀ ਖਾਤਰ ਆਪਣੀਆਂ ਸ਼ਹਾਦਤਾਂ ਦਿੱਤੀਆਂ। ਸੋ ਪਲੀਜ਼, 45 ਮਿੰਟ ਦਾ ਪ੍ਰੋਗਰਾਮ ਹੋਰ ਹੈ, ਜ਼ਰੂਰ ਇਹ ਸਾਰਾ ਪ੍ਰੋਗਰਾਮ ਜਿਹੜਾ ਸਰਵਣ ਕਰਕੇ ਜਾਓ। ਮੈਨੂੰ ਪਤਾ ਵੀ ਸਾਡੇ ਸਾਰਿਆਂ ਦੇ ਬਹੁਤ ਰੁਝੇਵੇਂ ਨੇ, ਪਰ ਇਹ ਜਿਹੜੇ ਇਤਿਹਾਸਿਕ ਦਿਹਾੜੇ ਨੇ ਇਹ ਇੱਕ ਖਾਸ ਤਵੱਜੋ ਮੰਗਦੇ ਨੇ, ਇੱਕ ਖਾਸ ਸੁਨੇਹਾ ਸਾਨੂੰ ਮਿਲਦਾ ਹੈ। ਸੋ ਇਹਦੇ ਨਾਲ ਹੀ ਮੈਂ ਬੇਨਤੀ ਕਰਾਂਗਾ ਭਾਈ ਗੁਰਸੇਵਕ ਸਿੰਘ ਜੀ, ਭਾਈ ਸੁਜਾਨ ਸਿੰਘ ਜੀ, ਉਹ ਡਾਕਟਰ ਸਾਹਿਬ ਦਾ ਸਨਮਾਨ ਕਰਨਗੇ। ਸੋ ਉਸੇ ਨਾਲ ਹੀ ਮੈਂ ਹੋਰ ਜਾਣਕਾਰੀ ਸੰਗਤ ਦੇ ਸਾਹਮਣੇ ਰੱਖਾਂ ਕਿ 3-4 ਬੁਲਾਰੇ ਸਾਡੇ ਕੋਲ ਹੋਰ ਨੇ, ਉਹਨਾਂ ਨੇ ਵੀ ਆਪਣੇ ਵਿਚਾਰ ਸੰਗਤ ਨਾਲ ਸਾਂਝੇ ਕਰਨੇ ਨੇ। ਔਰ ਉਸ ਤੋਂ ਪਹਿਲਾਂ ਸਾਡੇ ਕੋਲ ਕਵੀਸ਼ਰੀ ਜਥਾ ਭਾਈ ਸੁਖਜੈਨ ਸਿੰਘ ਜੀ, ਭਾਈ ਮਨਜੀਤ ਸਿੰਘ ਜੀ ਅਤੇ ਭਾਈ ਗੁਰਪ੍ਰੀਤ ਸਿੰਘ ਜੀ, ਉਹਨਾਂ ਨੇ ਵੀ ਹਾਜ਼ਰੀ ਲਾਉਣੀ ਹੈ। ਭਾਈ ਸਤਨਾਮ ਸਿੰਘ ਜੀ, ਉਹਨਾਂ ਨੇ ਇੱਕ ਕਵਿਤਾ ਰਾਹੀਂ ਸੰਤ ਜਰਨੈਲ ਸਿੰਘ ਜੀ ਖਾਲਸਾ ਉਹਨਾਂ ਨੂੰ ਆਪਣੀ ਸ਼ਰਧਾ ਭੇਟ ਕਰਨੀ ਹੈ। ਸੋ ਬਹੁਤ ਹੀ ਵਧੀਆ ਪ੍ਰੋਗਰਾਮ ਹੈ, 45 ਮਿੰਟ ਪਲੀਜ਼ ਇਸੇ ਤਰ੍ਹਾਂ ਹੋ ਟਿਕੇ ਰਹੋ ਅਤੇ ਅਸੀਂ ਜਿਹੜੇ ਸਾਡੇ ਸ਼ਹੀਦਾਂ ਦੇ ਪਰਿਵਾਰ ਨੇ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਨਾ ਹੈ। ਅਤੇ ਇਸ ਤੋਂ ਬਾਅਦ ਇਹਦੇ ਨਾਲ ਹੀ ਮੈਂ ਬੇਨਤੀ ਕਰਾਂਗਾ ਕਿ ਬੀਬੀ ਪਰਮਜੀਤ ਕੌਰ ਜੀ, ਬੇਟੀ ਸਪੁੱਤਰੀ ਭਾਈ ਅਮਰੀਕ ਸਿੰਘ, ਸ਼ਹੀਦ ਭਾਈ ਅਮਰੀਕ ਸਿੰਘ ਜੀ, ਉਹ ਵੀ ਆ ਜਾਣ। ਅਤੇ ਨਾਲ ਬੇਨਤੀ ਕਰਦਾ ਕੁਲਜੀਤ ਸਿੰਘ ਜੀ ਨਿੱਜਰ ਅਤੇ ਨਾਲ ਬਲਵਿੰਦਰ ਸਿੰਘ ਜੀ ਮਿੱਠੂ ਅਤੇ ਪਰਮਜੀਤ ਸਿੰਘ ਜੀ ਸਿਆਟਲ, ਪਰਮਜੀਤ ਸਿੰਘ ਜੀ ਐਲ ਏ, ਇਹ ਵੀ ਆ ਜਾਣ ਕਿ ਅਸੀਂ ਆਪਣੀ ਪਾਰਟੀ ਵੱਲੋਂ, ਕੌਮ ਵੱਲੋਂ ਜਿਹੜਾ ਬਣਦਾ ਉਹਨਾਂ ਦਾ ਸਤਿਕਾਰ ਕਰ ਸਕੀਏ। ਬੀਬੀ ਪਰਮਜੀਤ ਕੌਰ ਜੀ ਜੇ ਕਿਤੇ ਸੁਣਦੇ ਹੋਣ, ਜ਼ਰੂਰ ਸਟੇਜ 'ਤੇ ਆ ਕੇ ਆਪਣਾ ਸਨਮਾਨ ਜਿਹੜਾ ਉਹ ਲੈਣ। ਅਤੇ ਇਹਨਾਂ ਦੇ ਨਾਲ ਹੀ ਮੈਂ ਇਹ ਵੀ ਬੇਨਤੀ ਕਰਨਾ, ਬੋਲ ਸੋਨਿਆਲ ਖਾਲਿਸਤਾਨ, ਖਾਲਿਸਤਾਨ, ਖਾਲਿਸਤਾਨ। ਬਹੁਤ ਬਹੁਤ ਧੰਨਵਾਦ ਜੀ। ਅਤੇ ਇਹਦੇ ਨਾਲ ਮੈਂ ਬੇਨਤੀ ਕਰਦਾ ਬੀਬੀ ਪਰਮਜੀਤ ਕੌਰ ਜੀ, ਇਸ ਪਰਿਵਾਰ ਦੀ ਜਿਹੜੀ ਕੁਰਬਾਨੀ ਹੈ, ਇੱਕ ਥੋੜ੍ਹਾ ਜਿਹਾ ਇਸ਼ਾਰਾ ਮਾਤਰ ਡਾਕਟਰ ਸਾਹਿਬ ਨੇ ਤੁਹਾਡੇ ਨਾਲ ਸਾਂਝੀ ਕੀਤੀ ਹੈ ਸੰਤ ਕਰਤਾਰ ਸਿੰਘ ਜੀ ਦੀ, ਅਤੇ ਉਹਨਾਂ ਤੋਂ ਬਾਅਦ ਭਾਈ ਅਮਰੀਕ ਸਿੰਘ ਜੀ ਦੀ। ਸਤਿ ਸ੍ਰੀ ਅਕਾਲ। ਅਸੀਂ ਬੇਨਤੀ ਕੀਤੀ ਸੀ ਜਿਹੜੇ ਸ਼ਹੀਦਾਂ ਦੇ ਪਰਿਵਾਰ, ਬੋਲੇ ਸੋਨਿਹਾਲ, ਅਤੇ ਉਹਨਾਂ ਪਰਿਵਾਰਾਂ 'ਚ ਸਤਿ ਸ੍ਰੀ ਅਕਾਲ। ਜੇ ਪਰਿਵਾਰ ਜਿਹੜੇ ਕੁਛ ਬੇਰੀਏ ਤੋਂ ਪਹੁੰਚਣੇ ਸੀ, ਜੇ ਉਹਨਾਂ 'ਚੋਂ ਕੋਈ ਵੀ ਵੀਰ ਭੈਣ ਜੀ ਇੱਥੇ ਪਹੁੰਚੇ ਹੋਣ, ਤਾਂ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਜ਼ਰੂਰ ਆ ਕੇ ਜਿਹੜਾ ਸਿਰੋਂ ਪਾਓ ਹੈ ਉਹ ਕਬੂਲ ਕਰਨ। ਇੱਕ ਭਾਈ ਬਲਵਿੰਦਰ ਸਿੰਘ ਜੀ, ਉਹ ਸ਼ਹੀਦ ਭਾਈ ਸੁਖਦੇਵ ਸਿੰਘ ਚੱਬਾ ਉਹਨਾਂ ਦੇ ਬੇਟੇ ਨੇ, ਜੇ ਉਹ ਪਹੁੰਚੇ ਹੋਣ ਤਾਂ ਉਹਨਾਂ ਨੂੰ ਬੇਨਤੀ ਹੈ ਕਿ ਉਹ ਆ ਕੇ ਆਪਣਾ ਸਨਮਾਨ ਲੈਣ। ਅਤੇ ਉਹਨਾਂ ਦੇ ਨਾਲ ਹੀ ਸ਼ਹੀਦ ਭਾਈ ਬਲਜੀਤ ਸਿੰਘ ਜੀ ਦੇ ਉਹਨਾਂ ਦੇ ਭੈਣ ਜੀ ਬੀਬੀ ਜਸਵਿੰਦਰ ਕੌਰ ਜੀ, ਜੇ ਉਹ ਇੱਥੇ ਹੋਣ ਜਾਂ ਉਹਨਾਂ ਦੇ
ਭਾਈ ਬਲਵਿੰਦਰ ਸਿੰਘ ਜੀ, ਉਹਨਾਂ ਦੇ ਜੇ ਉਹਨਾਂ 'ਚੋਂ ਕੋਈ ਇੱਥੇ ਪਹੁੰਚਿਆ ਹੋਵੇ ਤਾਂ ਜ਼ਰੂਰ ਉਹ ਆਪਣਾ ਸਨਮਾਨ ਲੈਣ। ਸ਼ਹੀਦ ਭਾਈ ਭੁਪਿੰਦਰ ਸਿੰਘ ਜੀ, ਉਹਨਾਂ ਦੇ ਬ੍ਰਦਰ ਭਾਈ ਕਮਲਜੀਤ ਸਿੰਘ ਜੀ, ਉਹਨਾਂ ਨਾਲ ਵੀ ਦਾਸ ਦੀ ਗੱਲਬਾਤ ਹੋਈ ਸੀ, ਉਹਨਾਂ ਨੇ ਪ੍ਰੋਮਿਸ ਕੀਤਾ ਸੀ, ਪਤਾ ਨਹੀਂ ਕਿਸ ਵਜ੍ਹਾ ਕਰਕੇ ਉਹ ਨਹੀਂ ਪਹੁੰਚ ਸਕੇ। ਉਸ ਤੋਂ ਬਾਅਦ ਸ਼ਹੀਦ ਭਾਈ ਇਕਬਾਲ ਸਿੰਘ ਜੀ, ਉਹਨਾਂ ਦੇ ਬ੍ਰਦਰ ਸਰਦਾਰ ਕਿਰਪਾਲ ਸਿੰਘ ਜੀ, ਉਹਨਾਂ ਨੇ ਪਹੁੰਚਣਾ ਸੀ। ਸੋ ਇੱਕ ਥੋੜ੍ਹਾ ਜਿਹਾ ਵਾਟ ਜਿਹੜੀ ਆ 3-4 ਘੰਟੇ ਦੀ ਪੈ ਜਾਂਦੀ ਹੈ, ਅਤੇ ਕੰਮਾਂ ਕਾਰਾਂ ਕਰਕੇ ਕਈ ਵਾਰ। ਇੱਕ ਜ਼ਰੂਰ ਮੈਂ ਇੱਥੇ ਗੱਲ ਮੈਨਸ਼ਨ ਕਰਨੀ ਚਾਹੁੰਦਾ ਕਿ ਜਦੋਂ ਪ੍ਰਕਾਸ਼ ਸਿੰਘ ਬਾਦਲ, ਉਹਨਾਂ ਦਾ ਜੋ ਸਾਰਾ ਮੰਤਰੀ ਮੰਡਲ ਰੋਜ਼ ਜਹਾਜ਼ 'ਚ 2-2, 3-3 ਮੰਤਰੀ ਬੈਠ ਕੇ ਅਮਰੀਕਾ ਇੱਥੇ ਚੱਕਰ ਲਾਉਣ ਆਉਂਦੇ ਸੀ, ਤਾਂ ਉਸ ਵੇਲੇ ਸਿੱਖਸ ਫਾਰ ਜਸਟਿਸ ਵੱਲੋਂ ਇਹ ਉਪਰਾਲਾ ਕੀਤਾ ਗਿਆ। ਉਹਨਾਂ ਨੇ 3 ਐਫੀਡੈਵਿਟ ਜਿਹੜੇ ਮੰਗੇ ਸੀ, ਬਹੁਤ ਸਾਰੇ ਵੀਰਾਂ ਨੂੰ ਉਹਨਾਂ ਨੇ ਬੇਨਤੀ ਕੀਤੀ, ਪਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਹ ਯੋਧੇ ਜਿਨ੍ਹਾਂ ਨੇ ਪਿੱਛੇ ਸੰਘਰਸ਼ ਦੇ ਵਿੱਚ ਵੀ ਬਹੁਤ ਵੱਡਾ ਯੋਗਦਾਨ ਪਾਇਆ ਸੀ, ਭਾਈ ਜੀਤ ਸਿੰਘ ਜੀ ਆਲੋਆਰਖ ਜਿਹੜੇ ਸਾਡੀ ਪਾਰਟੀ ਦੇ ਕੌਮੀ ਸਕੱਤਰ ਵੀ ਨੇ, ਉਹਨਾਂ ਦੇ ਸਿੰਘਣੀ ਬੀਬੀ ਗੁਰਦੀਪ ਕੌਰ ਜੀ, ਉਹਨਾਂ ਦਾ ਜੋ ਕੁਰਬਾਨੀ ਹੈ ਉਹ ਵੀ ਬੇਮਿਸਾਲ ਹੈ, ਕਿ ਉਸ ਵੇਲੇ ਜਦੋਂ ਕੋਈ ਘਰੋਂ ਮੂੰਹ ਨਹੀਂ ਸੀ ਬਾਹਰ ਕੱਢਦਾ, ਉਹ ਸ਼ਹੀਦਾਂ ਦੇ ਪਰਿਵਾਰਾਂ ਦੇ ਜਾਂ ਸ਼ਹੀਦਾਂ ਦੇ ਸਿੰਘਾਂ ਦੇ ਭੋਗ 'ਤੇ ਜਾ ਕੇ ਕਈ ਵਾਰੀ ਪੁਲਿਸ ਦਾ ਸਾਹਮਣਾ ਵੀ ਕਰਨਾ ਪਿਆ, 6 ਮਹੀਨੇ ਦੀ ਬੱਚੀ ਲੈ ਕੇ 6-7 ਮਹੀਨੇ ਜੇਲ੍ਹ ਵੀ ਕੱਟੀ, ਪਰ ਉਹ ਬਿਲਕੁਲ ਜਿਹੜੇ ਆਪਣੇ ਜਿਹੜਾ ਨਿਸ਼ਾਨਾ ਸੀ ਉਹ ਤੋਂ ਪਿਛਾ ਨਹੀਂ ਹਟੇ। ਸੋ ਉਹਨਾਂ ਸਾਰਿਆਂ ਦਾ ਧੰਨਵਾਦ ਕਰਨਾ ਸਾਡਾ ਫਰਜ਼ ਬਣਦਾ, ਉਹ ਕਿਸੇ ਵਜ੍ਹਾ ਕਰਕੇ ਸਰੀਰਕ ਬਿਮਾਰੀ ਕਰਕੇ ਉਹ ਨਹੀਂ ਪਹੁੰਚ ਸਕੇ। ਸੋ ਮੈਂ ਬੇਨਤੀ ਕਰਦਾ ਭਾਈ ਜਗਤਾਰ ਸਿੰਘ ਜੀ ਫਰੀਜ਼ ਨੂੰ, ਜਿਨ੍ਹਾਂ ਦਾ ਉਸ ਸਾਰੇ ਕੰਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਆਪਣਾ ਸਨਮਾਨ ਜਿਹੜਾ ਉਹ ਆ ਕੇ ਲੈਣ। ਅਤੇ ਭਾਈ ਇਕਬਾਲ ਸਿੰਘ ਜੀ ਸਾਡੇ ਬੇਕਰਸਫੀਲਡ ਤੋਂ, ਇਹ ਵੀ ਸਾਡੇ ਪਾਰਟੀ ਦੇ ਵਾਈਸ ਪ੍ਰਧਾਨ ਨੇ, ਇਹਨਾਂ ਨੂੰ ਬੇਨਤੀ ਕਰਦਾ ਕਿ ਆ ਜਾਣ, ਅਤੇ ਇੱਕ ਜਥੇਬੰਦੀ ਵੱਲੋਂ ਇੱਕ ਸਾਂਝੀ ਫੋਟੋ ਵੀ ਲੈਣੀ ਚਾਹੁੰਦੇ ਹਾਂ। ਅਤੇ ਇੱਕ ਇਹ ਵੀ ਦੱਸਣਾ ਚਾਹੁੰਦਾ ਕਿ ਭਾਈ ਜਗਤਾਰ ਸਿੰਘ ਜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਿੱਚ ਅਹੁਦੇਦਾਰ ਵੀ ਨੇ ਔਰ ਬੜੀ ਚੜ੍ਹਦੀ ਕਲਾ ਦੇ ਵਿੱਚ ਕੰਮ ਕਰ ਰਹੇ ਨੇ। ਅਤੇ ਜਿਵੇਂ ਡਾਕਟਰ ਸਾਹਿਬ ਨੇ ਇਸ਼ਾਰੇ ਮਾਤਕ ਜਿਹੜਾ ਇਹ ਗੱਲ ਕਹੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਨ੍ਹਾਂ ਦੇ ਪ੍ਰਧਾਨ ਸਰਦਾਰ ਸਿਮਰ ਸਿੰਘ ਮਾਨ, ਪਿਛਲੇ ਲੰਮੇ ਸਮੇਂ ਤੋਂ ਉਹਨਾਂ ਨੇ ਇਹ ਸੰਘਰਸ਼ ਨੂੰ ਜਿਹੜਾ ਉਹ ਜਾਰੀ ਰੱਖਿਆ ਹੋਇਆ ਹੈ। ਉਸ ਤੋਂ ਪਹਿਲਾਂ ਜਿਹੜਾ ਸਾਡਾ ਹਥਿਆਰਬੰਦ ਸੰਘਰਸ਼ ਸੀ, ਉਹਦੇ 'ਚ ਬਹੁਤ ਉਤਰਾਅ ਚੜ੍ਹਾਅ ਆਏ, ਕਿਸੇ ਬਹੁਤ ਸਾਰੇ ਕਾਰਨ ਨੇ। ਇੱਕ ਸਤਿ ਸ੍ਰੀ ਅਕਾਲ। ਸੋ ਉਹਦੇ 'ਚ ਉਤਰਾਅ ਚੜ੍ਹਾਅ ਦੇ ਵਿੱਚ ਵੀ ਇਹ ਜਿਹੜੀ ਪਾਰਟੀ ਹੈ ਡੋਲੀ ਨਹੀਂ, ਹਾਲਾਂਕਿ ਬਹੁਤ ਸਾਰੇ ਹੋਰ ਵੀ ਅਕਾਲੀ ਦਲ ਹੋਣ 'ਚ ਆਏ, ਅਤੇ ਜਿਹੜੇ ਆਪਣੇ ਜੁਝਾਰੂ ਸਿੰਘ ਸੀ ਉਹਨਾਂ ਨੇ ਵੀ ਪੋਲੀਟੀਕਲ ਫੀਲਡ ਆਪਣਾ ਜਿਹੜਾ ਚੁਣਿਆ। ਅਤੇ ਅਜੇ ਤੱਕ ਸਾਡੀ ਕੋਸ਼ਿਸ਼ ਇਹੀ ਹੈ ਕਿ ਅਸੀਂ ਕਿਸੇ ਤਰ੍ਹਾਂ ਫਿਰ ਇਕੱਠੇ ਹੋ ਕੇ ਉਹ ਸੰਘਰਸ਼ ਨੂੰ ਪੂਰੇ ਜ਼ੋਰ ਨਾਲ ਆਪਣੀ ਮੰਜ਼ਿਲ ਖਾਲਿਸਤਾਨ ਤੱਕ ਪਹੁੰਚਾ ਸਕੀਏ। ਅਤੇ ਇਹਦੇ ਨਾਲ ਹੀ ਮੈਂ ਬੇਨਤੀ ਕਰਾਂਗਾ, ਬਾਕੀ ਸਾਡੇ ਇੱਥੋਂ ਜੋ ਲੰਗਰ ਦੇ ਸੇਵਾਦਾਰ ਨੇ ਉਹਨਾਂ 'ਚ ਭਾਈ ਹਰਜਿੰਦਰ ਸਿੰਘ ਜੀ ਲਾਡੀ, ਉਹ ਆਪਣੀ ਪੂਰੀ ਟੀਮ ਵੱਲੋਂ ਜਿਨ੍ਹਾਂ ਨੇ ਲੰਗਰ ਦੀ ਸੇਵਾ ਕੀਤੀ ਹੈ, ਜਿਨ੍ਹਾਂ 'ਚ ਭਾਈ ਜਗਤਾਰ ਸਿੰਘ ਜੀ, ਭਾਈ ਇੰਦਰਜੀਤ ਸਿੰਘ ਜੀ ਰਾਜੂ, ਭਾਈ ਬਲਵਿੰਦਰ ਸਿੰਘ ਜੀ, ਇਹਨਾਂ ਨੇ ਸਾਰੇ ਲੰਗਰ ਦੀ ਸੇਵਾ 3 ਦਿਨ ਤੋਂ ਨਿਭਾ ਰਹੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਹਰਜਿੰਦਰ ਸਿੰਘ ਜੀ ਲਾਡੀ, ਇਹ ਪੂਰੀ ਟੀਮ ਵੱਲੋਂ ਆਪਣਾ ਸਰੋਪਾਓ ਜਿਹੜਾ ਸਨਮਾਨ ਲੈਣਗੇ। ਸਤਿ ਸ੍ਰੀ ਅਕਾਲ। ਸੋ ਬੇਨਤੀ ਕਰਦਾ ਕਿ ਅਜੇ ਸਾਡੇ ਕੋਲ ਕੁਛ ਬੁਲਾਰੇ ਵੀ ਨੇ, ਅਤੇ ਸਾਡੇ ਕੋਲ ਕਵੀਸ਼ਰੀ ਜਥਾ ਵੀ ਹੈ, ਇਸ ਤੋਂ ਪਹਿਲਾਂ ਕਿ ਸਾਡੇ ਕਵੀਸ਼ਰੀ ਜਥਾ ਸਟੇਜ 'ਤੇ ਆਵੇ, ਮੈਂ ਇੱਥੋਂ ਸਾਡੇ ਜਿਹੜੇ ਬੁਲਾਰੇ ਨੇ ਅਤੇ ਸਾਡੇ ਕੈਲੀਫੋਰਨੀਆ ਦੇ ਯੂਨਿਟ ਦੇ ਪ੍ਰਧਾਨ ਵੀ ਨੇ ਕੁਲਜੀਤ ਸਿੰਘ ਜੀ ਨਿੱਜਰ, ਉਹਨਾਂ ਨੂੰ ਬੇਨਤੀ ਕਰਦੇ ਹਾਂ, ਉਹਨਾਂ ਤੋਂ ਬਾਅਦ ਕਵੀਸ਼ਰੀ ਜਥਾ ਜਿਹੜਾ ਆਪਣੀ ਸੇਵਾ ਕਰਨਗੇ। ਉਹਦੇ ਨਾਲ ਭਾਈ ਦਵਿੰਦਰ ਸਿੰਘ ਜੀ, ਉਹ ਬਹੁਤ ਲੰਮੇ ਸਮੇਂ ਤੋਂ ਪਿੱਛੇ ਵੀ ਸੰਘਰਸ਼ ਦੇ ਵਿੱਚ ਬੜਾ ਯੋਗਦਾਨ ਉਹਨਾਂ ਨੇ ਪਾਇਆ, ਇੱਥੇ ਵੀ ਬੜਾ ਤੱਤਪਰ ਨੇ ਸੇਵਾ ਲਈ। ਅਤੇ ਭਾਈ ਸਰਦਾਰ ਮਨਜੀਤ ਸਿੰਘ ਜੀ ਉੱਪਰ, ਜਿਹੜੇ ਸਾਬਕਾ ਪ੍ਰਧਾਨ ਨੇ ਇੰਸਟ੍ਰਕਟਨ ਗੁਰੂ ਘਰ ਦੇ, ਅਤੇ ਮੈਂ ਇੱਥੇ ਇਹ ਵੀ ਜ਼ਰੂਰ ਦੱਸਣਾ ਚਾਹੁੰਦਾ ਕਿ ਉਹਨਾਂ ਦੇ ਨਾਲ ਸਾਬਕਾ ਪ੍ਰਧਾਨ ਇੰਸਟ੍ਰਕਟਨ ਗੁਰੂ ਘਰ ਸਰਦਾਰ ਹਰਨੇਕ ਸਿੰਘ ਜੀ ਅਟਵਾਲ, ਉਹ ਵੀ ਆਏ ਨੇ, ਗੁਰਵਿੰਦਰ ਸਿੰਘ ਜੀ ਭਿੰਜਾ, ਜਿਹੜੇ ਪਿਛਲੇ 30 ਸਾਲ ਤੋਂ ਲਗਭਗ ਜਿਹੜੇ ਉਹ ਇਸ ਫੀਲਡ ਦੇ ਵਿੱਚ ਸੇਵਾ ਕਰ ਰਹੇ ਨੇ।
ਸੋ ਇੰਨੇ ਕੁ ਸਿੰਘ ਨੇ ਜਿਨ੍ਹਾਂ ਨੇ ਇਸ ਸੰਘਰਸ਼ ਦੇ ਵਿੱਚ ਯੋਗਦਾਨ ਪਾਇਆ। ਸੋ ਇਹ ਬਹੁਤ ਵੱਡੀ ਲਿਸਟ ਹੈ, ਪਰ ਅਸੀਂ ਸਾਰਿਆਂ ਦਾ ਜਿਹੜੇ ਵੀ ਤੁਸੀਂ ਲੋਕਲ ਵੀ ਇੱਥੋਂ ਪਰਿਵਾਰ ਚੱਲ ਕੇ ਆਏ ਹੋ ਜਾਂ ਦੂਰੋਂ ਨੇੜੋਂ ਜਿਹੜਾ ਵੀ ਕੋਈ ਸਿੰਘ ਜਾਂ ਪਰਿਵਾਰ ਇੱਥੇ ਆਇਆ, ਉਹਨਾਂ ਦੇ ਸਾਡੇ ਅਸੀਂ ਦਿਲੋਂ ਉਹਨਾਂ ਦੇ ਰਿਣੀ ਹਾਂ ਔਰ ਦਿਲੋਂ ਧੰਨਵਾਦੀ ਹਾਂ। ਅਸੀਂ ਇਹ ਕਹਿੰਦੇ ਕਿ ਇਹ ਜ਼ਰੂਰੀ ਨਹੀਂ ਹੈ ਕਿ ਹਰ ਇੱਕ ਜਿਹੜਾ ਪੰਥ ਦਾ ਜਿਹੜਾ ਮੈਂਬਰ ਹੈ ਉਹ ਉਨਾ ਯੋਗਦਾਨ ਪਾਵੇ ਜਿੰਨਾ ਦੂਸਰਾ ਪਾ ਰਿਹਾ ਹੈ। ਜਿੰਨਾ ਵੀ ਤਿਲ ਫੁੱਲ ਅਸੀਂ ਕਰ ਸਕਦੇ ਹਾਂ, ਜੋ ਵੀ ਕਰ ਸਕਦੇ ਹਾਂ, ਜਿਹੜੀ ਵੀ ਜਥੇਬੰਦੀ ਨਾਲ ਰਹਿ ਕੇ ਕਰ ਸਕਦੇ ਹਾਂ, ਸਾਨੂੰ ਇਹ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ, ਕਿਉਂਕਿ ਰਾਜ ਤੋਂ ਬਿਨਾਂ ਧਰਮ ਜਿਹੜਾ ਉਹ ਨਹੀਂ ਚੱਲ ਸਕਦਾ, ਇਹ ਸਾਡੇ ਗੁਰੂ ਦਾ ਉਪਦੇਸ਼ ਹੈ। ਸੋ ਹੁਣ ਬੇਨਤੀ ਕਰਾਂਗਾ ਇਹ ਬਾਕੀ ਸਿੰਘ ਜਿਹੜੇ ਆ ਉਹ ਆਪਣੇ ਉਹਨਾਂ ਨੂੰ ਭਾਈ ਕੁਲਜੀਤ ਸਿੰਘ ਜੀ ਉਹ ਥੋੜ੍ਹੇ ਜਿਹੇ ਮਿੰਟਾਂ ਦੇ ਵਾਸਤੇ ਆਪ ਜੀ ਨੂੰ ਆਪ ਜੀ ਧੰਨਵਾਦ ਵੀ ਕਰਨਗੇ ਅਤੇ ਅੱਜ ਦੇ ਇਸ ਜਿਹੜਾ ਦਿਹਾੜਾ ਇਹਦੇ ਬਾਰੇ ਵਿਚਾਰ ਵੀ ਆਪਣੇ ਸਾਂਝੇ ਕਰਨਗੇ। ਉਹਨਾਂ ਤੋਂ ਬਾਅਦ ਭਾਈ ਦਵਿੰਦਰ ਸਿੰਘ ਜੀ, ਉਸ ਤੋਂ ਬਾਅਦ ਕਮਿਸ਼ਨਰੀ ਜਥਾ ਹੈ, ਅਤੇ ਉਹਨਾਂ ਤੋਂ ਬਾਅਦ ਡਾਕਟਰ ਪ੍ਰਿਤਪਾਲ ਸਿੰਘ ਜੀ ਅਤੇ ਇੱਕ ਸਰਦਾਰ ਮਨਜੀਤ ਸਿੰਘ ਜੀ ਉੱਪਰ। ਇਹਨਾਂ ਨੂੰ ਬੇਨਤੀ ਹੈ ਕਿ ਇਹ ਵੀ ਥੋੜ੍ਹੇ ਥੋੜ੍ਹੇ ਮਿੰਟ ਜਿਹੜੇ ਆਪਣੇ ਵਿਚਾਰ ਜਿਹੜੇ ਸੰਗਤ ਨਾਲ ਸਾਂਝੇ ਕਰਨ। ਇੱਕ ਵਾਰ ਫਿਰ ਅਖੀਰ 'ਚ ਬੇਨਤੀ ਹੈ ਸੰਗਤ ਦੇ ਅੱਗੇ ਕਿ ਉਹ ਇਸੇ ਤਰ੍ਹਾਂ ਤਕਰੀਬਨ 40 ਕੁ ਮਿੰਟ ਹੋਰ ਜਿਹੜਾ ਇਸੇ ਤਰ੍ਹਾਂ ਅਸੀਂ ਬੈਠੇ ਰਹੀਏ ਤਾਂ ਕਿ ਅਸੀਂ ਉਹਨਾਂ ਜਿਹੜੇ ਮਹਾਨ ਸ਼ਹੀਦਾਂ ਦਾ ਜਿਹੜਾ ਬਣਦਾ ਸਤਿਕਾਰ ਉਹ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਕੁਲਜੀਤ ਸਿੰਘ ਜੀ ਨਿਜਰ ਅੱਜ ਦੇ ਇਤਿਹਾਸਿਕ ਦਿਨ 71 ਗੁਰੂ ਰੂਪ ਖਾਲਸਾ ਸਾਹਿਬ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਡਾਕਟਰ ਅਮਰਜੀਤ ਸਿੰਘ ਬੋਲਦੇ ਨੇ ਅਤੇ ਉਹਨਾਂ ਤੋਂ ਉਪਰੰਤ ਕੁਝ ਬੋਲਣ ਨੂੰ ਦੂਸਰੇ ਬੁਲਾਰਿਆਂ ਕੁਝ ਕੁਝ ਬਚਦਾ ਵੀ ਨਹੀਂ ਹੈ। ਡਾਕਟਰ ਸਾਹਿਬ ਨੇ ਇਤਿਹਾਸਿਕ ਤੱਥ ਆਪ ਜੀ ਨਾਲ ਸਾਂਝੇ ਕੀਤੇ ਨੇ ਅਤੇ ਅੱਜ ਲੋੜ ਹੈ ਸੇਧ ਲੈਣ ਦੀ। ਜੇ ਲਕਸ਼ਮਣ ਸਿੰਘ ਧੀਰੋਵਾਲ ਜਿਨ੍ਹਾਂ ਨੇ ਗੁਰੂ ਦੇ ਸਨਮੁਖ ਅਰਦਾਸ ਕੀਤੀ, ਹਾਲਾਂਕਿ ਸ਼੍ਰੋਮਣੀ ਕਮੇਟੀ ਵੱਲੋਂ ਹੁਕਮ ਹੋਇਆ, ਉਹਨਾਂ ਨੂੰ ਸੁਨੇਹਾ ਆਇਆ ਸੀ ਕਿ ਵੀ ਅੱਜ ਉੱਥੇ ਦਰਸ਼ਨਾਂ ਨੂੰ ਨਹੀਂ ਜਾਣਾ, ਪਰ ਫਿਰ ਵੀ ਉਹ ਗਏ। ਜੰਡ ਦੇ ਨਾਲ ਉਹਨਾਂ ਨੂੰ ਬੰਨ ਕੇ ਸਾੜਿਆ ਗਿਆ ਅਤੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਦੇ ਵਿੱਚ ਬੈਠਿਆਂ ਨੂੰ ਉਹਨਾਂ ਨੂੰ ਗੋਲੀਆਂ ਨਾਲ ਭੁੰਨਿਆ ਗਿਆ। ਖਾਲਸਾ ਜੀ, ਜੇ ਅੱਜ ਅਸੀਂ ਇਹ ਦਿਨ ਮਨਾਉਂਦੇ ਹਾਂ ਤਾਂ ਦੂਸਰਾ ਸਾਕਾ ਜੈਤੋਂ ਦੇ ਮੋਰਚੇ ਦਾ ਹੈ। ਜੇ ਉਹ ਸ੍ਰੀ ਸਿੰਘ ਗੁਰੂ ਅੱਗੇ ਕੀਤੀ ਅਰਦਾਸ ਤੋਂ ਮੁੱਕਰ ਜਾਂਦੇ ਤਾਂ ਸ਼ਾਇਦ ਸਿੱਖ ਕੌਮ ਦਾ ਇਤਿਹਾਸ ਕੁਝ ਹੋਰ ਹੁੰਦਾ। ਅਸੀਂ ਇਹਨਾਂ ਮਨਾਏ ਹੋਏ ਦਿਨਾਂ ਤੋਂ ਕੌਮ ਪ੍ਰਤੀ ਆਪਣਾ ਫਰਜ਼ ਪਛਾਣੀਏ ਅਤੇ ਜੇ ਗੁਰੂ ਦੇ ਸਾਹਮਣੇ ਖੜ੍ਹੇ ਹੋ ਕੇ ਗੁਰੂ ਦੇ ਸਨਮੁੱਖ ਅਰਦਾਸ ਕੀਤੀ ਹੈ ਅਤੇ ਸਰੀਰ ਦਾ ਜਿਹੜਾ ਇਹ ਠੀਕ ਰੱਖ ਕੇ ਤਾਂ ਵੀ ਭੱਜ ਸਕਦਾ ਹੈ ਅਤੇ ਕਿਉਂ ਨਾ ਕੌਮ ਦੇ ਕੰਮ ਆਵੇ, ਕੌਮ ਨੂੰ ਸਮਰਪਿਤ ਹੋਈਏ। ਖਾਲਸਾ ਜੀ, ਅੱਜ ਜੇ ਉਹਨਾਂ ਨੇ 1721 ਦੇ ਵਿੱਚ ਜੇ ਉਹ ਜੋ ਕੁਛ ਹੋਇਆ ਅਤੇ ਉਹ ਮਸੰਦ ਅੱਜ ਵੀ ਉੱਥੇ ਬਿਰਾਜਮਾਨ ਨੇ, ਕੀ ਹਾਲਾਤ ਨੇ ਸਾਡੇ ਗੁਰੂ ਘਰਾਂ ਦੇ। ਅੱਜ ਸਾਨੂੰ ਬਾਹਰ ਬੈਠੇ ਸਿੱਖ ਜਿਹੜੇ ਆ ਉਹਨਾਂ ਨੂੰ ਸੁਚੇਤ ਹੋਣ ਦੀ ਲੋੜ ਹੈ। ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੀ ਚੋਣ ਆਪਣੀ ਮਰਜ਼ੀ ਨਾਲ ਕੀਤੀ ਜਾਂਦੀ ਹੈ। ਜੇ ਜਾਗਦੀ ਜ਼ਮੀਰ ਵਾਲੇ ਜਥੇਦਾਰ ਸਰਦਾਰ ਬਲਵੰਤ ਸਿੰਘ ਨੰਦਗੜ੍ਹ ਜੇ ਕਿਸੇ ਫੈਸਲੇ ਦੇ ਅੱਗੇ ਖੜ੍ਹਦੇ ਨੇ, ਸਿੱਖ ਕੌਮ ਦੀ ਆਵਾਜ਼ ਬਣਦੇ ਨੇ ਤਾਂ ਉਹਨਾਂ ਨੂੰ ਪਰੇ ਕਰ ਦਿੱਤਾ ਜਾਂਦਾ ਹੈ। ਜੇ ਭਾਈ ਰਣਜੀਤ ਸਿੰਘ ਹੋਰੀ ਸਿੱਖ ਕੌਮ ਦੇ ਹੱਕ ਵਿੱਚ ਕੋਈ ਫੈਸਲੇ ਲੈਂਦੇ ਨੇ ਤਾਂ ਉਹਨਾਂ ਨੂੰ ਲਾਂਭੇ ਕਰ ਦਿੱਤਾ ਜਾਂਦਾ ਹੈ। ਸਾਨੂੰ ਆਪਣੇ ਵੱਲ ਦੇਖਣਾ ਚਾਹੀਦਾ, ਅਸੀਂ ਉਹਨਾਂ ਦੀ ਖਾਤਰ ਕੀ ਕੀਤਾ। ਜੇ ਸਿੱਖ ਦੇ ਜਥੇਦਾਰ ਤਾਂ ਹੀ ਕੋਈ ਫੈਸਲਾ ਲੈ ਸਕਣਗੇ ਜੇ ਅਸੀਂ ਉਹਨਾਂ ਨੂੰ ਉਹਨਾਂ ਦਾ ਬਣਦਾ ਸਨਮਾਨ, ਉਹਨਾਂ ਦੀ ਬੈਕਬੋਨ ਬਣ ਕੇ ਉਹਨਾਂ ਦੇ ਨਾਲ ਖੜ੍ਹੇ ਹੋਈਏ, ਉਹਨਾਂ ਦੇ ਹੱਕ ਵਿੱਚ ਅਸੀਂ ਇੱਥੇ ਅੱਜ ਪ੍ਰਣ ਕਰੀਏ। ਸਾਰੇ ਜਥੇਬੰਦੀਆਂ ਰਲ ਕੇ ਘੱਟੋ ਘੱਟ 15 ਸਿੰਘਾਂ ਦਾ ਇੱਕ ਜਥਾ ਹੋਵੇ। ਕੋਈ ਵੀ ਅਕਾਲੀ ਇੰਡੀਆ ਤੋਂ ਆਵੇ, ਕੋਈ ਜਥੇਦਾਰ ਆਵੇ, ਉਹਨੂੰ ਇੱਕ ਕੁਐਸਚਨ ਅੱਜ ਪਬਲਿਕ ਵਿੱਚ ਕੀਤਾ ਜਾਵੇ, ਉਹਨਾਂ ਨੂੰ ਉਸ ਪੁੱਛਿਆ ਜਾਵੇ ਤੁਹਾਨੂੰ ਕਿਹਨ ਹੱਕ ਦਿੱਤਾ ਹੈ, ਕਿਹਨੇ ਇਹ ਜਥੇਦਾਰ ਬਣਾਇਆ ਹੈ, ਅਤੇ ਸ਼੍ਰੋਮਣੀ ਕਮੇਟੀ ਦੇ ਤੁਸੀਂ ਮੈਂਬਰ ਹੋ ਅਤੇ ਤੁਹਾਡੇ ਜਿਹੜੇ ਕੰਮ ਨੇ ਤੁਸੀਂ ਕਿੰਨੇ ਕੰਮ ਕੀਤੇ ਆ, ਕਿਹੜਾ ਕੌਮ ਦੀ ਚੜ੍ਹਦੀ ਕਲਾ ਵਾਸਤੇ ਕੀਤਾ ਹੈ। ਹਿੰਦੁਸਤਾਨ ਦੀਆਂ ਏਜੰਸੀਆਂ ਅੱਜ ਨਿਤਾ ਪ੍ਰਤੀ ਸਿੱਖੀ ਭੇਸ ਦੇ ਵਿੱਚ ਜੋ ਸਿੱਖ ਨੇ
ਉਹ ਤੁਹਾਡੇ ਵਿੱਚੋਂ ਤੁਹਾਡੇ ਅਗੇਂਸਟ ਖੜੇ ਕਰ ਰਹੇ ਨੇ। ਜੇ ਅੱਜ ਗੱਲ ਸਿਮਰਜੀਤ ਸਿੰਘ ਮਾਨ ਦੀ ਕਰੀਏ, ਸਰਦਾਰ ਮਾਨ ਇੱਕ ਉਹ ਸ਼ਖਸੀਅਤ ਨੇ ਜਿਹੜੇ ਪੜ੍ਹੇ ਲਿਖੇ ਸੂਝਵਾਨ ਸਨ ਹਨ, ਅਤੇ ਨਾਲ ਹੀ ਜੇ IPS ਦੇ ਵਿੱਚ ਫੋਰਥ ਪੁਜੀਸ਼ਨ ਹੈ ਉਹਨਾਂ ਦੀ, ਜਿਹੜੇ ਪਹਿਲੇ ਟੌਪ 10 ਕਰਦੇ ਨੇ ਕਿਸੇ ਦੇ ਵਿੱਚੋਂ ਵੀ, ਅਤੇ ਉਹਨਾਂ ਨੂੰ ਹੋਮ ਸਟੇਟ ਮਿਲਦੀ ਹੈ। ਅਤੇ ਉਹਨਾਂ ਨੇ ਹਿੰਦੁਸਤਾਨ ਦੇ ਉਸ ਸਿਸਟਮ ਵਿੱਚ ਇੰਨਾ ਚਿਰ ਜੌਬ ਕੀਤੀ, ਅਤੇ ਉਹ ਇਸ ਗੱਲ ਲਈ ਦ੍ਰਿੜ ਨੇ ਕਿ ਖਾਲਿਸਤਾਨ ਇੱਕ ਦਿਨ ਜ਼ਰੂਰ ਬਣੇਗਾ। ਜੋ ਅੱਜ ਦੇ ਹਾਲਾਤ ਨੇ, ਸਾਨੂੰ ਭੁੱਖ ਹੜਤਾਲਾਂ ਰੱਖ ਕੇ ਆਪਣੇ ਵੀਰਾਂ ਦੀ ਰਿਹਾਈ ਦੀ ਗੱਲ ਕਰਨੀ ਪੈ ਰਹੀ ਹੈ, ਦੂਸਰੇ ਪਾਸੇ ਸਾਨੂੰ ਭੀਖ ਮੰਗਿਆਂਗ ਮੌਤ ਦੀ ਸਜ਼ਾ ਨੂੰ ਤੁਸੀਂ ਉਮਰ ਕੈਦ ਵਿੱਚ ਬਦਲ ਦਿਓ, ਉਮਰ ਕੈਦ ਨੂੰ ਥੋੜ੍ਹੇ ਚਿਰ ਵਿੱਚ ਬਦਲ ਦਿਓ ਕਿ ਅਸੀਂ ਭਿਖਾਰੀ ਹਾਂ। ਖਾਲਸਾ ਜੀ, ਉਹ ਵੀਰ ਜਿਹੜੇ ਜੇਲ੍ਹਾਂ ਵਿੱਚ ਨਜ਼ਰਬੰਦ ਨੇ, ਉਹਨਾਂ ਦੇ ਚਰਨਾਂ ਵਿੱਚ ਸੀਸ ਝੁਕਦਾ ਹੈ। ਉਹ ਵੀਰ ਭੈਣ ਜਿਨ੍ਹਾਂ ਦੇ ਪਰਿਵਾਰਾਂ ਨੇ ਸ਼ਹਾਦਤਾਂ ਦਿੱਤੀਆਂ ਨੇ, ਉਹ ਬੜੇ ਸਤਿਕਾਰਯੋਗ ਨੇ। ਆਹ ਕੌਮ ਦੀ ਚੜ੍ਹਦੀ ਕਲਾ ਵਾਸਤੇ ਆਪਣੇ ਜਿੰਨੇ ਵੀ ਮਤਭੇਦ ਹੈ ਸਾਰਿਆਂ ਨੂੰ ਭੁਲਾ ਕੇ ਪਲੇਟਫਾਰਮ 'ਤੇ ਇਕੱਠੇ ਹੋ ਕੇ ਜਿਹੜਾ ਵੀ ਕੰਮ ਆਪਾਂ ਕਰ ਸਕਦੇ ਹਾਂ ਉਹਨੂੰ ਡੈਮੋਕਰੇਟਿਕ ਤਰੀਕੇ ਦੇ ਨਾਲ, ਉਹਨੂੰ ਕੌਮ ਦੀ ਚੜ੍ਹਦੀ ਕਲਾ ਦੇ ਲਈ ਆਪਣੇ ਸਾਰੇ ਸੋਰਸ ਨੂੰ ਯੂਟੀਲਾਈਜ਼ ਕਰੀਏ। ਅਤੇ ਮੈਂ ਆਈ ਹੋਈ ਸਮੂਹ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਤੇ ਜੋ ਵੀ ਅਗਲਾ ਪ੍ਰੋਗਰਾਮ ਆਪਾਂ ਰਲ ਮਿਲ ਕੇ ਕੌਮ ਦੀ ਚੜ੍ਹਦੀ ਕਲਾ ਦੀ ਖਾਤਰ ਅਲੀਕੀਏ, ਅਤੇ ਉਹ ਜੋ ਜਿੰਨੀਆਂ ਏਜੰਸੀਆਂ ਗੌਰਮੈਂਟ ਦੀਆਂ ਨੇ, ਉਹਨਾਂ ਦੇ ਜੋ ਹਰੇਕ ਥਾਂ ਡੇਰੇਦਾਰ ਨੇ, ਉਹਨਾਂ ਦੇ ਕੋਲ ਮੀਡੀਆ ਹੈ, ਉਹਨਾਂ ਦੇ ਕੋਲ ਸਾਰੇ ਸੋਰਸ ਨੇ, ਅਸੀਂ ਉਹਨਾਂ ਨੂੰ ਜਵਾਬ ਦੇਈਏ ਅਤੇ ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੀਏ। ਗੁਰੂ ਗ੍ਰੰਥ ਸਾਹਿਬ ਗੁਰਬਾਣੀ ਦਾ ਵੱਧ ਤੋਂ ਵੱਧ ਅਸੀਂ ਅਭਿਆਸੀ ਬਣੀਏ, ਤਾਂ ਹੀ ਅਸੀਂ ਇਸ ਲੰਬੀ ਲੜਾਈ ਦੇ ਵਿੱਚੋਂ ਅੱਗੇ ਨਿਕਲ ਸਕਦੇ ਹਾਂ। ਆਪ ਸਮੂਹ ਸੰਗਤਾਂ ਦਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਅਮੈਰੀਕਾ ਅਤੇ ਕੈਲੀਫੋਰਨੀਆ ਯੂਨਿਟ ਵੱਲੋਂ ਆਪ ਸਭ ਨੂੰ ਜੀ ਆਇਆਂ ਆਖਦਾ ਹੋਇਆਂ, ਅਸੀਂ ਸਟਾਕਟਨ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਤੇ ਸਟਾਕਟਨ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਦੇ ਨਾਲ 6 ਜੂਨ ਦੇ ਸ਼ਹੀਦਾਂ ਦਾ ਜੋ ਪ੍ਰੋਗਰਾਮ ਹਰ ਸਾਲ ਅਸੀਂ ਉੱਥੇ ਲਿਖਦੇ ਹਾਂ, ਉਹ ਇਸ ਵਾਰ ਵੀ 6, 7 ਤੇ 8 ਜੂਨ ਦਾ ਹੈ। ਇੱਕ ਹਫ਼ਤਾ ਉਹ ਪ੍ਰੋਗਰਾਮ ਚੱਲਣਗੇ, ਜਿਸ ਵਿੱਚ ਕਥਾਵਾਚਕ ਅਤੇ ਹੋਰ ਵਿਦਵਾਨ ਵੀ ਇੰਡੀਆ ਤੋਂ ਬੁਲਾਏ ਜਾਣਗੇ। ਅਤੇ ਆਪ ਸਮੂਹ ਸੰਗਤਾਂ ਦੇ ਅਤੇ ਸਮੂਹ ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਹੈ, ਆਓ ਰਲ ਮਿਲ ਆਪਾਂ ਆਪਣੇ ਸ਼ਹੀਦਾਂ ਦੇ ਜੋ ਪਾਏ ਪੂਰ ਨੇ ਉਹਨਾਂ 'ਤੇ ਚੱਲੀਏ, ਅਤੇ ਸਮੂਹ ਸੰਗਤ ਨੂੰ ਉੱਥੇ ਆਉਣ ਦੀ ਬੇਨਤੀ ਕਰਦਾ ਹੋਇਆ ਕਿਸੇ ਭੁੱਲ ਚੁੱਕ ਲਈ ਮਾਫ਼ੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਨ ਕੁਲਜੀਤ ਸਿੰਘ ਨਿੱਜਰ, ਅਤੇ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਦੀ ਅਸੀਂ ਵੇਟ ਕਰ ਰਹੇ ਸੀ, ਭਾਈ ਬਲਵਿੰਦਰ ਸਿੰਘ ਜੀ ਚੱਬਾ, ਸਪੁੱਤਰ ਸਰਦਾਰ ਸੁਖਦੇਵ ਸਿੰਘ ਚੱਬਾ, ਜਿਨ੍ਹਾਂ ਨੇ ਬੱਬਰ ਖਾਲਸਾ ਦੇ ਵਿੱਚ ਰਹਿ ਕੇ ਬਹੁਤ ਪੰਥ ਦੀ ਸੇਵਾ ਕੀਤੀ ਅਤੇ ਸ਼ਹੀਦੀ ਪ੍ਰਾਪਤ ਕੀਤੀ, ਉਹ ਵੀ ਪਹੁੰਚ ਗਏ ਨੇ। ਅਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਉਹ ਵੀ ਸਟੇਜ 'ਤੇ ਆ ਜਾਣ, ਅਤੇ ਨਾਲ ਆਪਣੇ ਮੈਂਬਰ ਜੋ ਪਾਰਟੀ ਦੇ ਸੀਨੀਅਰ ਆਗੂ ਨੇ ਉਹਨਾਂ ਨੂੰ ਬੇਨਤੀ ਕਰਦਾ, ਸਰਦਾਰ ਪਰਮਜੀਤ ਸਿੰਘ ਜੀ, ਕੁਲਜੀਤ ਸਿੰਘ ਨਿੱਜਰ ਅਤੇ ਜਗਤਾਰ ਸਿੰਘ ਜੀ, ਪਰਮਜੀਤ ਸਿੰਘ ਜੀ ਥੱਲੇ, ਬਲਵਿੰਦਰ ਸਿੰਘ ਜੀ, ਇਹ ਆ ਜਾਣ, ਕਿਉਂਕਿ ਇਹਨਾਂ ਸ਼ਹੀਦਾਂ ਦਾ ਜਿਹੜਾ ਸਨਮਾਨ ਕਰਨਾ ਇਹ ਸਾਡਾ ਨੈਤਿਕ ਫਰਜ਼ ਬਣਦਾ, ਜਿਹਨੂੰ ਅਸੀਂ ਹਰ ਹੀਲੇ 'ਚ ਜਿਹੜਾ ਨਿਭਾਉਣਾ ਸਾਨੂੰ ਚਾਹੀਦਾ। ਅਤੇ ਜਿਵੇਂ ਆਪ ਜੀ ਨੂੰ ਦੱਸਿਆ ਕਿ ਸਾਡੇ ਨਾਲ ਬੁਲਾਰੇ ਜਿਹੜੇ ਆ ਉਹਨਾਂ ਨੇ ਵੀ ਆਪਣਾ ਵਿਚਾਰ ਸਾਂਝੇ ਕਰਨੇ ਆ, ਕਮਿਸ਼ਨ ਜਥਾ ਵੀ ਹੈ। ਅਤੇ ਉਸ ਤੋਂ ਪਹਿਲਾਂ ਜਿਹੜਾ ਮੈਂ ਇੱਥੋਂ ਸਾਡੇ ਸੇਵਾਦਾਰ ਨੇ, ਸਭ ਤੋਂ ਪਹਿਲਾਂ ਮੈਂ ਬੇਨਤੀ ਕਰੂੰਗਾ, ਗੱਲ ਥੋੜ੍ਹੀ ਜਿਹੀ ਭਾਵੇਂ ਮੈਨੂੰ ਵੱਖਰੀ ਲੱਗਦੀ ਹੈ, ਡਾਕਟਰ ਰਮਜੀਤ ਸਿੰਘ ਜੀ ਉਹਨਾਂ ਨੇ ਕਦੀ ਇੱਦਾਂ ਦੇ ਹਿੱਸੇ ਦੇ ਨੇ ਕਦੇ ਹਿੱਸਾ ਨਹੀਂ ਲਿਆ, ਪਰ ਜਿਹੜੀ ਇੱਥੋਂ ਦੇ ਜਿਹੜੇ ਸੇਵਾਦਾਰ ਨੇ ਜਾਂ ਸਾਡੇ ਕੀਰਤਨੀ ਜਥੇ ਨੇ, ਉਹਨਾਂ ਦੀ ਹਾਰਦਿਕ ਇੱਛਾ ਹੈ ਕਿ ਸਨਮਾਨ ਜਿਹੜਾ ਉਹ ਡਾਕਟਰ ਰਮਜੀਤ ਸਿੰਘ ਜੀ ਦੇਣ। ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀਗੀ ਕਿ ਅਸੀਂ ਪਾਰਟੀ ਵੱਲੋਂ ਕਰ ਸਕਦੇ ਹਾਂ, ਪਰ ਉਹ ਡਾਕਟਰ ਅਮਰਜੀਤ ਸਿੰਘ ਪਾਸੋਂ ਉਹਨਾਂ ਦਾ ਸਨਮਾਨ ਲੈਣਾ ਚਾਹੁੰਦੇ ਆ, ਤਾਂ ਮੈਂ ਇਸ ਗੱਲ 'ਚ ਬੜੀ ਖੁਸ਼ੀ ਮਹਿਸੂਸ ਕਰੂੰਗਾ। ਡਾਕਟਰ ਸਾਹਿਬ ਤੁਸੀਂ ਵੀ ਆ ਜਾਓ, ਇੱਥੋਂ ਜਿਹੜੇ ਪਿਛਲੇ  3 ਦਿਨ ਤੋਂ ਜਿਹੜੇ ਨੇ ਪਾਠ ਦੀ ਸੇਵਾ ਕੀਤੀ ਹੈ, ਜਿਨ੍ਹਾਂ ਨੇ ਕੀਰਤਨ ਦੀ ਸੇਵਾ ਕੀਤੀ ਹੈ, ਜਿਹੜਾ ਉਹਨਾਂ ਦਾ ਬਣਦਾ ਸਤਿਕਾਰ ਆ ਉਹਨਾਂ ਦਾ ਅਸੀਂ ਕਰ ਸਕੀਏ। ਸੋ ਇੱਥੋਂ ਦੀ ਪ੍ਰਬੰਧਕ ਕਮੇਟੀ ਦੇ ਅਤੇ ਜਿਹੜੇ ਕੀਰਤਨੀ ਜਥਾ, ਭਾਈ ਕੁਲਵੰਤ ਸਿੰਘ ਜੀ, ਭਾਈ ਭਗਵੰਤ ਸਿੰਘ ਜੀ ਅਤੇ ਉਹਨਾਂ ਦੇ ਨਾਲ ਸਿੰਘ ਜਿਹੜੇ ਆ ਜਥੇਦਾਰ, ਉਹ ਵੀ ਆ ਜਾਣ,
ਭਾਈ ਸੁਜਾਨ ਸਿੰਘ ਜੀ ਉਹ ਵੀ ਇੱਥੇ ਆ ਜਾਣ ਅਤੇ ਇਹਨਾਂ ਦਾ ਸਨਮਾਨ ਕਰਨਗੇ ਡਾਕਟਰ ਅਮਰਜੀਤ ਸਿੰਘ ਜੀ। ਸੋ ਇਹਨਾਂ ਨੂੰ ਬੇਨਤੀ ਕਰਦਾ ਕਿ ਇਹ ਆਪਣਾ ਸਨਮਾਨ ਜਿਹੜਾ ਆ ਕੇ ਲੈਣ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਭਾਈ ਸੁਜਾਨ ਸਿੰਘ ਜੀ ਉਹਨਾਂ ਨੂੰ ਬੇਨਤੀ ਹੈ ਕਿ ਬੋਲੇ ਸੋ ਨਿਹਾਲ। ਭਾਈ ਗੁਰਸੇਵਕ ਸਿੰਘ ਜੀ ਇਹਨਾਂ ਨੇ ਬਹੁਤ ਪਾਠ ਦੀ, ਕੀਰਤਨ ਦੀ, ਹਰ ਤਰ੍ਹਾਂ ਦੀ ਸੇਵਾ ਜਿਹੜੀ ਹੈ ਗੁਰੂ ਸਾਹਿਬ ਦੀ ਵਜ਼ੀਰ ਦੇ ਤੌਰ 'ਤੇ ਕਰਦੇ ਨੇ। ਬੋਲੇ ਸੋ ਨਿਹਾਲ। ਜੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਜੇ ਉਹ ਇੱਥੇ ਹੋਣ, ਗੋਬਿੰਦਰ ਸਿੰਘ ਜੀ, ਅਤੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਵੀ ਕਮੇਟੀ ਵੱਲੋਂ ਆਪਣਾ ਬਣਦਾ ਸਨਮਾਨ ਜਿਹੜਾ ਉਹ ਸਤਿਗੁਰੂ ਜੀ ਦੇ ਸਿਰੋਂ ਪਾਓ ਜਿਹੜੇ ਉਹ ਹਾਸਲ ਕਰਨ। ਅਤੇ ਮੈਂ ਬੇਨਤੀ ਕਰਾਂਗਾ, ਜਿਵੇਂ ਅਸੀਂ ਪਹਿਲਾਂ ਬੇਨਤੀ ਕੀਤੀ ਸੀ ਕਿ ਉਹਨਾਂ ਪਰਿਵਾਰਾਂ ਨੂੰ ਜਿਨ੍ਹਾਂ ਦੀ ਇੱਕ ਬਹੁਤ ਵੱਡੀ ਦੇਣ ਹੈ ਇਸ ਕੌਮ ਦੇ ਵਾਸਤੇ, ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਜੀਅ ਜਿਹੜੇ ਆ ਇਸ ਕੌਮ ਦੇ ਲਈ ਸ਼ਹੀਦ ਕਰਵਾਏ ਨੇ, ਉਹਨਾਂ ਦਾ ਸਤਿਕਾਰ ਕਰਨ ਦਾ ਜਿਹੜਾ ਪ੍ਰੋਗਰਾਮ ਅਸੀਂ ਬਣਾਇਆ ਸੀ, ਉਹਨਾਂ 'ਚ ਭਾਈ ਬਲਵਿੰਦਰ ਸਿੰਘ ਜੀ ਪਹੁੰਚ ਚੁੱਕੇ ਨੇ, ਉਹਨਾਂ ਨੂੰ ਬੇਨਤੀ ਕਰਦਾ। ਹਾਂ ਭਾਈ ਗੋਬਿੰਦਰ ਸਿੰਘ ਜੀ ਘੁੰਮਣ ਪ੍ਰਧਾਨ ਸ਼ਹੀਦ ਬਾਬਾ ਗੁਰਦੁਆਰਾ। ਸੋ ਬੇਨਤੀ ਕਰਦਾ ਬੀਬੀ ਸੁਖਪ੍ਰੀਤ ਕੌਰ ਜੀ ਜਿਹੜੇ ਇੱਥੋਂ ਬੱਚਿਆਂ ਦਾ ਸਕੂਲ ਚਲਾਉਂਦੇ ਨੇ, ਉਹ ਵੀ ਆ ਜਾਣ ਅਤੇ ਉਹ ਵੀ ਆਪਣਾ ਸਨਮਾਨ ਜਿਹੜਾ ਲੈਣ। ਉਹਨਾਂ ਦੇ ਨਾਲ ਇੱਕ ਬੀਬੀ ਹੋਰ ਜਿਹੜੇ ਬੱਚਿਆਂ ਦੀ ਪੜ੍ਹਾਈ ਦੀ ਸੇਵਾ ਕਰਦੇ ਨੇ ਬੀਬੀ ਪਰਮਜੀਤ ਕੌਰ ਜੀ, ਉਹ ਵੀ ਜੇ ਆ ਜਾਣ ਅਤੇ ਆਪਣਾ ਸਨਮਾਨ ਜਿਹੜਾ ਉਹ ਲੈਣ। ਬੀਬੀ ਪਰਮਜੀਤ ਕੌਰ ਜੀ ਬੋਲੇ ਸੋ ਨਿਹਾਲ। ਸੋ ਇਹ ਗੱਲ ਕਹਿਣ 'ਚ ਮੈਨੂੰ ਬੜਾ ਫਖਰ ਮਹਿਸੂਸ ਹੋ ਰਿਹਾ ਹੈ ਕਿ ਸਾਡੇ ਵਿਚਕਾਰ ਭਾਈ ਬਲਵਿੰਦਰ ਸਿੰਘ ਜੀ ਜਿਹੜੇ ਸ਼ਹੀਦ ਭਾਈ ਸੁਖਦੇਵ ਸਿੰਘ ਜੀ ਚੱਬਾ ਮਾਝੇ ਦੇ ਵਿੱਚ ਜਿਹੜੇ ਉੱਭਰ ਖਾਲਸਾ ਦੇ ਬਹੁਤ ਚੜ੍ਹਦੀ ਕਲਾ ਵਾਲੇ ਜਰਨੈਲ ਨੇ ਰਹੇ ਨੇ, ਔਰ ਉਹਨਾਂ ਨੇ ਚੜ੍ਹਦੀ ਕਲਾ 'ਚ ਰਹਿ ਕੇ ਸ਼ਹਾਦਤ ਪ੍ਰਾਪਤ ਕੀਤੀ ਹੈ। ਅਤੇ 28 ਫਰਵਰੀ 1992 ਨੂੰ 46 ਸਾਲ ਦੀ ਉਮਰ 'ਚ ਉਹਨਾਂ ਨੇ ਕੌਮ ਦੀ ਖਾਤਰ ਆਪਣਾ ਸੀਸ ਜਿਹੜਾ ਕੁਰਬਾਨ ਕੀਤਾ। ਸੋ ਸਾਨੂੰ ਬੜਾ ਫਖਰ ਹੈ, ਬੜਾ ਮਾਣ ਹੈ ਉਹਨਾਂ ਪਰਿਵਾਰਾਂ 'ਤੇ ਅਤੇ ਉਹਨਾਂ ਦੇ ਸਪੁੱਤਰ ਭਾਈ ਬਲਵਿੰਦਰ ਸਿੰਘ ਜੀ, ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਸਤਿਗੁਰੂ ਵੱਲੋਂ ਬਖਸ਼ਿਆ ਹੋਇਆ ਸਿਰੋਂ ਪਾਓ ਸਨਮਾਨ ਜੋ ਹਾਸਲ ਕਰਨ। ਬੋਲੇ ਸੋ ਨਿਹਾਲ। ਇਹਨਾਂ ਦੇ ਨਾਲ ਅਸੀਂ ਬੇਨਤੀ ਕੀਤੀ ਸੀ ਹੋਰ ਪਰਿਵਾਰਾਂ ਨੂੰ ਜੇ ਉਹਨਾਂ 'ਚੋਂ ਉਹ ਭਾਈ ਸਾਹਿਬ ਕਹਿ ਰਹੇ ਨੇ ਕਿ ਉਹ ਨਹੀਂ ਪਹੁੰਚ ਸਕੇ, ਜਿਵੇਂ ਪਹਿਲਾਂ ਵੀ ਬੇਨਤੀ ਕੀਤੀ ਕਿ ਲੰਮਾ ਸਫ਼ਰ ਕਰਕੇ, ਕੰਮਾਂ ਕਾਰਾਂ ਦੀਆਂ ਕੁਛ ਮਜ਼ਬੂਰੀਆਂ ਕਰਕੇ ਨਹੀਂ ਪਰਿਵਾਰ ਪਹੁੰਚ ਸਕਦੇ। ਸੋ ਬਹੁਤ ਬਹੁਤ ਧੰਨਵਾਦ ਹੈ ਜੀ ਭਾਈ ਸਾਹਿਬ ਦਾ ਇੱਥੇ ਪਹੁੰਚਣ 'ਤੇ, ਅਤੇ ਹੋਰ ਜਿਹਨਾਂ ਪਰਿਵਾਰਾਂ ਨੇ ਇਹਦੇ 'ਚ ਆਪਣਾ ਯੋਗਦਾਨ ਪਾਇਆ, ਇੱਥੇ ਲੰਗਰ ਦੀ ਸੇਵਾ ਕੀਤੀ, ਹੋਰ ਸੇਵਾਵਾਂ ਕੀਤੀਆਂ। ਅਤੇ ਬਹੁਤ ਸਾਰੀਆਂ ਬੀਬੀਆਂ ਮੈਂ ਦੇਖਦੇ ਰਹੇ ਪਾਠ ਦੇ ਦੌਰਾਨ ਵੀ ਉਹ ਆਪਣੀ ਜਿਹੜੀ ਹੈ ਸੇਵਾ ਕਰਦੀਆਂ ਰਹੀਆਂ ਨੇ, ਪਾਠ ਵੀ ਕੀਤਾ, ਹੋਰ ਵੀ ਸੇਵਾਵਾਂ ਕੀਤੀਆਂ, ਉਹਨਾਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਅਤੇ ਹੁਣ ਮੈਂ ਸਭ ਤੋਂ ਪਹਿਲਾਂ ਬੇਨਤੀ ਕਰਾਂਗਾ ਆਪਣੇ ਇੱਕ ਵਿਸ਼ੇਸ਼ ਜਥੇ ਨੂੰ ਕਿ ਉਹ ਅੱਧੇ ਘੰਟੇ ਵਾਸਤੇ ਜਿਹੜਾ ਉਹ ਆਪਣਾ ਪ੍ਰੋਗਰਾਮ ਹੈ ਉਹ ਸੰਗਤ ਦੇ ਨਾਲ ਜਿਹੜਾ ਉਹ ਅੱਜ ਦੇ ਮਾਹੌਲ ਦੇ ਵਿੱਚ, ਅੱਜ ਦੇ ਹਾਲਾਤ ਦੇ ਉੱਤੇ ਜਿਹੜਾ ਸਾਂਝਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਸਭ ਦਾ ਧੰਨਵਾਦ ਆਪ ਜੀ ਨੇ ਹਾਜ਼ਰੀਆਂ ਭਰ ਕੇ ਜੋ ਸਾਡੇ ਪਾਸ ਵਿਸ਼ੇਸ਼ ਸੋ ਕੌਮ ਦੇ ਮਹਾਨ ਵਿਦਵਾਨ ਪਹੁੰਚੇ ਹੋਏ ਹਨ, ਆਪ ਜੀ ਨੇ ਗੁਰਮਤਿ ਵਿਚਾਰਾਂ ਸਰਵਣ ਕਰਕੇ ਸੋ ਆਪਣਾ ਇਹ ਸਮਾਂ ਸਫਲਿਆਂ ਬਣਾਇਆ ਹੈ, ਸਭ ਦਾ ਧੰਨਵਾਦ। ਸੋ ਡਾਕਟਰ ਅਮਰਜੀਤ ਸਿੰਘ ਜੀ ਜੋ ਸਾਡੇ ਵਿੱਚ ਇੱਥੇ ਪਹੁੰਚੇ ਹੋਏ ਹਨ, ਸੋ ਉਹਨਾਂ ਨੂੰ ਬੇਨਤੀ ਹੈ ਕਿ ਗੁਰੂ ਘਰ ਦੀ ਸਮੂਹ ਪ੍ਰਬੰਧਕ ਕਮੇਟੀ ਵੱਲੋਂ ਸੋ ਭਾਈ ਰੇਸ਼ਮ ਸਿੰਘ ਜੀ
ਔਰ ਹੋਰ ਵੀ ਉਹਨਾਂ ਦੇ ਜੋ ਸਾਰੇ ਸਿੰਘਾਂ ਨੇ ਰਲ ਮਿਲ ਕਰਕੇ ਵਿਸ਼ੇਸ਼ ਸਮਾਗਮ ਰੱਖੇ ਸਨ ਸ਼ਹੀਦਾਂ ਦੀ ਯਾਦ ਵਿੱਚ, ਸੋ ਉਹਨਾਂ ਨੂੰ ਸਿਰੋਂ ਪਾਓ ਬਖਸ਼ਿਸ਼ ਗੁਰੂ ਘਰ ਵੱਲੋਂ ਜੋ ਹੋਣੀ ਹੈ। ਡਾਕਟਰ ਅਮਰਜੀਤ ਸਿੰਘ ਜੀ ਇਹ ਸੇਵਾ ਨਿਭਾਉਣਗੇ, ਭਾਈ ਰੇਸ਼ਮ ਸਿੰਘ ਜੀ ਸਿਰੋਂ ਪਾਓ ਪ੍ਰਾਪਤ ਕਰਨਗੇ। ਬੋਲੇ ਸੋ ਨਿਹਾਲ ਸਤਿ ਸੰਗਤ ਜੀ। ਇੱਕ ਬੇਨਤੀ ਹੋਰ, ਜੋ ਗੁਰੂ ਘਰ ਵਿਖੇ ਛੋਟੇ ਬੱਚਿਆਂ ਦੀ ਅਕੈਡਮੀ ਚੱਲਦੀ ਹੈ, ਉਸ ਦੇ ਵਿੱਚ ਜੋ ਕਾਰਪੇਟ ਦੀ ਜ਼ਰੂਰਤ ਹੈ ਔਰ ਬੱਚਿਆਂ ਨੂੰ ਬੁੱਕਸ ਵਾਸਤੇ ਜੋ ਪੈਸੇ ਚਾਹੀਦੇ ਹਨ, ਬਾਹਰ ਬੱਚਿਆਂ ਨੇ ਆਪਣਾ ਉੱਥੇ ਬੈਂਚ ਲਗਾ ਕੇ ਉਹ ਡੋਨੇਸ਼ਨ ਵਾਸਤੇ, ਸੋ ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਆਪ ਜੀ ਜੋ ਬੱਚਿਆਂ ਨੂੰ ਬੁੱਕਸ ਚਾਹੀਦੀਆਂ ਹਨ ਜਾਂ ਗੁਰੂ ਘਰ ਵਿਖੇ ਅਕੈਡਮੀ ਚੱਲਦੀ ਹੈ ਉਹਨਾਂ ਲਈ ਕਾਰਪੇਟ ਦੀ ਜ਼ਰੂਰਤ ਹੈ ਅੰਦਰ, ਆਪ ਦੀ ਸੇਵਾ ਕਰਕੇ, ਕਿਉਂਕਿ ਵੱਧ ਤੋਂ ਵੱਧ ਜੋ ਅਸੀਂ ਸਹਿਯੋਗ ਦੇਣਾ ਹੈ ਤਾਂ ਕਿ ਜੋ ਸਾਡਾ ਭਵਿੱਖ ਆਉਣ ਵਾਲੀ ਪਨੀਰੀ ਬੱਚੇ ਜੋ ਹਨ ਉਹਨਾਂ ਨੂੰ ਅਸੀਂ ਸਾਂਭਣਾ ਹੈ, ਉਹ ਸਾਡੀ ਆਉਣ ਵਾਲੀ ਜਨਰੇਸ਼ਨ ਹੈ ਸਾਡੀ ਕੌਮ ਦੀ, ਉਹਨਾਂ ਨੇ ਸੇਵਾ ਕਰਨੀ ਹੈ, ਉਹ ਗੁਰੂ ਘਰ ਵਿਖੇ ਸਿੱਖਿਆ ਪ੍ਰਾਪਤ ਕਰਦੇ ਹਨ, ਆਪ ਸਭ ਦਾ ਧੰਨਵਾਦ। ਸੋ ਉਹਨਾਂ ਵਾਸਤੇ ਭਾਈ ਚਤਰ ਸਿੰਘ ਜੀ, ਜੋ ਕੱਲ੍ਹ ਹੀ ਭੈਣ ਸੁਖਪ੍ਰੀਤ ਕੌਰ ਜੀ ਉਹਨਾਂ ਨੇ ਦੱਸਿਆ ਕਿ ਉਹ ਗੱਤਕੇ ਦੀਆਂ ਕਲਾਸਾਂ ਵੀ ਸ਼ੁਰੂ ਕਰ ਰਹੇ ਹਨ, ਬੱਚੇ ਪੰਜਾਬੀ ਸਿੱਖਦੇ ਹਨ। ਭੈਣ ਬਰਮਜੀਤ ਕੌਰ ਜੀ ਜੋ ਸ਼ਹੀਦ ਭਾਈ ਅਮਰੀਕ ਸਿੰਘ ਜੀ ਉਹਨਾਂ ਦੇ ਭਜੰਗਣ ਹਨ, ਉਹ ਗੁਰਬਾਣੀ ਦੀ ਸੰਥਿਆ ਕਰਵਾਉਂਦੇ ਹਨ। ਭੈਣ ਸੁਖਪ੍ਰੀਤ ਕੌਰ ਜੀ ਇਹ ਗੁਰੂ ਘਰ ਵਿਖੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਂਦੇ ਹਨ।